ਰਹਿ ਨਿਰਾਲਮ ਤਾੜੀ। ਪਲਚ ਤਤ ਲੈ ਹਿਰਦੈ ਰਾਖੋ ਰਹਿ ਨਿਰਾਲਮ ਤਾੜੀ। ਕਹਿਤ ਕਬੀਰ ਸੁਨੋ ਰੇ ਸੰਤੋ ਧਰਮ ਦਇਆ ਕਰ ਬਾੜੀ। ਧਰਮ ਦਇਆ ਕਰ ਬਾੜੀ, ਧਰਮ ਦਇਆ ਕਰ ਬਾੜੀ। ਐਸਾ ਜੋਗ ਕਮਾਵੋ ਜੋਗੀ, ਐਸਾ ਜੋਗ ਕਮਾਵੋ ਜੋਗੀ। ਹਾਂ ਐਸਾ ਜੋਗ ਕਮਾਵੋ ਜੋਗੀ, ਐਸਾ ਜੋਗ ਕਮਾਵੋ ਜੋਗੀ। ਜਪ ਤਪ ਸੰਜਮ ਗੁਰਮੁਖ ਭੋਗੀ। ਜਪ ਤਪ ਸੰਜਮ ਗੁਰਮੁਖ ਭੋਗੀ। ਜਪ ਤਪ ਸੰਜਮ ਗੁਰਮੁਖ ਭੋਗੀ। ਐਸਾ ਜੋਗ ਕਮਾਵੋ ਜੋਗੀ, ਐਸਾ ਜੋਗ ਕਮਾਵੋ ਜੋਗੀ। ਐਸਾ ਜੋਗ ਕਮਾਵੋ ਜੋਗੀ, ਐਸਾ ਜੋਗ ਕਮਾਵੋ ਜੋਗੀ। ਐਸਾ ਜੋਗ ਕਮਾਵੋ ਜੋਗੀ, ਐਸਾ ਜੋਗ ਕਮਾਵੋ ਜੋਗੀ। ਜੋਗੀ ਐਸਾ ਜੋਗ ਕਮਾਵੋ ਜੋਗੀ। ਤੂੰ ਠਾਕੁਰ ਤੁਮ ਪਹਿ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ। तुम मात पिता हम बारक तेरे। तुमरी कृपा में है सुख कनेरे। तुमरी कृपा में है सुख कनेरे। तुम मात पिता हम बारक तेरे। तुमरी कृपा में है सुख कनेरे, मैं सुख कनेरे। तू ठाकुर तुम पह अरदास। जियो पिंड सब तेरी राह। तू ठाकुर तुम पह अरदास। जियो पिंड सब तेरी राह। कोई न जाने तुमरा अंत। ऊंचे ते ऊंचा भगवंत। ऊंचे ते ऊंचा भगवंत। कोई न जाने तुमरा अंत। ऊंचे ते ऊंचा भगवंत। ऊंचा भगवंत।
तेरी राह। तू ठाकुर तुम पह अरदास, जियो पिंड सब तेरी राह। सगल समग्री तुमरे सूत्र धारी, तुम ते होए सो आज्ञाकारी। सगल समग्री तुमरे सूत्र धारी, तुम ते होए सो आज्ञाकारी, सो आज्ञाकारी। तू ठाकुर तुम पह सारे गुरु कृपा जी। अरदास, जियो पिंड सब तेरी राह। तू ठाकुर तुम पह अरदास, जियो पिंड सब तेरी राह। तुमरी गत मित तुम ही जानी, नानक दास सदा कुर्बानी। तुम मात पिता हम बारक तेरे, हम बारक तेरे। तुम मात पिता हम बारक तेरे, हम बारक तेरे। तुम मात पिता हम बारक तेरे। जी तू मेरा पिता, तू है मेरा माता। तू मेरा पिता, तू है मेरा माता। तू मेरा बंधप, तू मेरा भ्राता। तू मेरा बंधप, तू मेरा भ्राता। तू है मेरा माता। तू मेरा पिता, तू है मेरा माँ। तुम मात पिता हम बारक तेरे। तुम मात पिता हम बारक तेरे, हम बारक तेरे। रामैया हो बारक तेरा, रामैया हो बारक तेरा। काहे न खलस अवगण मेरा, रामैया हो बारक तेरा, रामैया। तुम मात पिता हम बारक तेरे, तुमरी कृपा में है सुख कनेरे, में सुख कनेरे। तू ठाकुर
ਪਹਿ ਅਰਦਾਸ ਜਿਉ ਪਿੰਡ ਸਭ ਤੇਰੀ ਰਾਹ ਤੂੰ ਠਾਕੁਰ ਤੁਮ ਪਹਿ ਅਰਦਾਸ ਜਿਉ ਪਿੰਡ ਸਭ ਤੇਰੀ ਰਾਸ ਤੂੰ ਠਾਕੁਰ ਤੁਮ ਪਹਿ ਅਰਦਾਸ ਜਿਉ ਪਿੰਡ ਸਭ ਤੇਰੀ ਰਾਸ ਜਿਉ ਪਿੰਡ ਸਭ ਤੇਰੀ ਰਾਹ ਜਿਉ ਪਿੰਡ ਸਭ ਤੇਰੀ ਰਾਸ ਤੇਰੀ ਰਾਸ ਤੇਰੀ ਰਾਸ ਤੇਰੀ ਰਾਸ। ਵਾਹਿਗੁਰੂ ਆਓ ਗੁਰੂ ਪਿਆਰ ਵਾਲੋ ਇੱਕ ਸ਼ਬਦ ਦੀ ਹੋਰ ਹਾਜ਼ਰੀ ਗਾਇਨ ਕਰਾਂਗੇ। ਮੈਨੂੰ ਹੁਕਮ ਹੋਇਆ ਸੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਇਹ ਸ਼ਬਦ ਗਾਇਨ ਕਰਨ ਦਾ ਆਓ ਸਾਰੇ ਰਲ ਕੇ ਇਸ ਸ਼ਬਦ ਦੀ ਹਾਜ਼ਰੀ ਨਾਲ ਮਿਲ ਕੇ ਲਵਾਈਏ। ਬੜਾ ਸੁੰਦਰ ਉਪਰਾਲਾ ਹਰ ਸਾਲ ਯੂਬਾ ਸਿਟੀ ਦੇ ਸਮੂਹ ਪ੍ਰਬੰਧਕ ਸੱਜਣਾ ਵੱਲੋਂ ਆਪ ਸੰਗਤ ਨੂੰ ਜੋੜਨ ਵਾਸਤੇ ਇਹ ਕੀਤਾ ਜਾਂਦਾ ਹੈ ਔਰ ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਇਸ ਸਮਾਗਮ ਤੇ। ਆਲ ਓਵਰ ਵਰਲਡ ਦੇ ਵਿੱਚ ਇਸ ਸਮਾਗਮ ਦਾ ਨਾਮ ਹੈ, ਕਿਉਂਕਿ ਜਦੋਂ ਅਸੀਂ ਇੰਡੀਆ ਹੁੰਦੇ ਸੀ ਤੇ ਅਸੀਂ ਵੀ ਸੁਣਦੇ ਹੁੰਦੇ ਸੀ ਵੀ ਕਿ ਯੂਬਾ ਸਿਟੀ ਅਮਰੀਕਾ ਵਿਖੇ ਸਮਾਗਮ ਹੁੰਦਾ ਹੈ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਹੁੰਦਾ ਹੈ। ਪੰਥ ਦੇ ਬੜੇ ਮਹਾਨ ਕੀਰਤਨੀ ਪ੍ਰਚਾਰਕ ਆਪ ਸੰਗਤ ਦੀ ਸੇਵਾ ਵਾਸਤੇ ਪਹੁੰਚਦੇ ਹਨ। ਸਾਡੇ ਤੇ ਵੀ ਸਤਿਗੁਰੂ ਜੀ ਨੇ ਤਰਸ ਕੀਤਾ ਹੈ। ਇਸ ਵਾਰੀ ਸਾਨੂੰ ਵੀ ਆਪ ਜੀ ਦੇ ਚਰਨ ਪਰਸਨ ਦਾ ਸੁਭਾਗ ਮਿਲਿਆ ਹੈ। ਪ੍ਰਬੰਧਕ ਸੱਜਣਾ ਦਾ ਬੜਾ ਧੰਨਵਾਦ ਹੈ, ਇਹਨਾਂ ਨੇ ਇਸ ਲਾਇਕ ਸਮਝਿਆ ਕਿ ਆਪ ਸੰਗਤ ਦੇ ਜੋੜੇ ਝਾੜਨ ਦੀ ਸੇਵਾ ਅਸੀਂ ਕੀਰਤਨ ਵਿੱਚ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਜੀ। ਸਾਡੇ ਨਾਲ ਪੰਥ ਦੇ ਬੜੇ ਮਹਾਨ ਬੜੇ ਸੁਰੀਲੇ ਕੀਰਤਨੀ ਹੈ, ਜਿਨ੍ਹਾਂ ਨੂੰ ਇੰਡੀਆ ਵੇਖੇ ਸੰਗਤ ਵੇਖਣ ਵਾਸਤੇ ਦੂਰੋਂ ਦੂਰੋਂ ਆਉਂਦੀ ਹੈ। ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਭਾਈ ਕਰਨਜੀਤ ਸਿੰਘ ਜੀ UK ਵਾਲੇ, ਬੜੇ ਸੁਰੀਲੇ ਔਰ ਬੜੇ ਕਸਬੀ ਕੀਰਤਨੀ ਹਨ ਔਰ ਇਹਨਾਂ ਦੇ ਵਿੱਚ ਬੈਠ ਕੇ ਕੀਰਤਨ ਕਰਨਾ ਸਾਡੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਇਹ ਸਾਡੇ ਬੜੇ ਵੱਡੇ ਹਨ ਔਰ ਬੜੇ ਸਤਿਕਾਰਯੋਗ ਹਨ। ਆਓ ਇੱਕ ਸ਼ਬਦ ਦੀ ਹਾਜ਼ਰੀ ਹੋਰ ਗਾਇਨ ਕਰਾਂਗੇ, ਉਸ ਤੋਂ ਬਾਅਦ ਜਿਵੇਂ ਜਿਵੇਂ ਅਗਲਾ ਪ੍ਰੋਗਰਾਮ ਆਪ ਜੀ ਦੇ ਸਨਮੁਖ ਹੋਵੇਗਾ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਮੇਰੀ ਬੇਨਤੀ ਹੈ ਇੰਨੀ ਸੰਗਤ ਹੋਵੇ ਤੇ ਸਾਡੇ ਕੰਨਾਂ ਤੱਕ ਆਵਾਜ਼ ਨਾ ਪਹੁੰਚੇ ਤੇ ਗੱਲ ਨਹੀਂ ਬਣਦੀ। ਆਪ ਜੀ ਕਰੋ ਕਿਰਪਾ, ਇਹ ਨਾ ਹੋਵੇ ਵੀ ਕੀਰਤਨ ਸਿਰਫ ਇੱਥੇ ਸੁਣਿਆ ਤੇ ਬਾਹਰ ਜਾ ਕੇ ਭੁੱਲ ਗਏ ਵੀ ਭਾਈ ਸਾਹਿਬ ਨੇ ਕਿਹੜਾ ਸ਼ਬਦ ਗਾਇਨ ਕੀਤਾ ਸੀ। ਭਾਵੇਂ ਇੱਕ ਅੱਖਰ ਲੈ ਕੇ ਜਾਈਏ, ਪਰ ਲੈ ਕੇ ਜਾਈਏ ਫਿਰ ਗੱਲ ਬਣੇਗੀ ਜੀ। ਇਹ ਨਾ ਹੋਵੇ ਕਿ ਕੀਰਤਨੀ ਨੇ ਜ਼ੋਰ ਲਾ ਲਿਆ ਪਰ ਰਿਜ਼ਲਟ ਇਜ਼ ਜ਼ੀਰੋ। ਰਿਜ਼ਲਟ ਵੀ ਨਿਕਲਣਾ ਚਾਹੀਦਾ ਹੈ ਨਾ ਜੀ। ਸੋ ਆਓ, ਬੇਨਤੀ ਹੈ ਸਾਰੇ ਤੇ ਆਪ ਜੀ ਨੇ ਰਸਨਾ ਦੁਆਰਾ ਕਿਰਪਾ ਕਰਨੀ, ਕੋਈ ਰਸਨਾ ਵਾਂਝੀ ਨਾ ਰਹੇ, ਪਿਆਰ ਵਿੱਚ ਭਿੱਜ ਕੇ ਜੁੜ ਕੇ ਸ਼ਬਦ ਗਾਇਨ ਕਰਾਂਗੇ। ਆਓ ਸਾਰੇ ਪਿਆਰ ਨਾਲ ਜੁੜਨਾ ਕਰੀਏ ਜੀ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਮੇਹ ਚਲ ਚੌਰ ਛਤ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਨੇਹ ਚਲ ਚੌਰ ਛਤ। ਵੱਡਾ ਤੇਰਾ ਦਰਬਾਰ अति ऊंचा ताका दरबारा, अंत नहीं किछ पारा वारा। कोट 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 लगता वे, एक तिल ताका महल पावे। ਸੁਹਾਵੀ ਕੌਣ ਸੁਣੇਲਾ जित प्राप मेला बोले सोनेहा। ਸਤਿ ਸ੍ਰੀ ਅਕਾਲ बोले सोनेहा
दरबार सच्चा तुद तखत सिर शाह पातशाह नेह चल चौर छत। शिवा पर मोहे है शुभ कर्म ते कबहू न डरो न डरो और सो जब जाए निश्चय कर अपनी निश्चय कर अपनी जीत करो निश्चय कर अपनी जीत करो बोले सोनेहा श्री अकाल बोले सोनेहा श्री अकाल बड़ा तेरा दरबार सच्चा तुद तखत सिर शाह पातशाह नेह चल चौर छत। जो लरे दीन के हेत पुरजा पुरजा कट मरे कबहू ना छाड़े खेत कबहू ना छाड़े खेत कबहू ना छाड़े के बोले सोनेहाल श्री अकाल बोले सोनेहाल श्री अकाल बोलो जी वाहे गुरु बोलो जी वाहे गुरु बोलो जी वाहे गुरु बोलो जी वाहे गुरु। खालसा जी के बोल बाले बोलो जी वाहे गुरु खालसा जी के बोल बाले बोलो जी वाहे गुरु खालसा जी के बोल बाले बोलो जी वाहे गुरु बोलो जी वाहे गुरु बोलो जी वाहे गुरु बोलो जी वाहे गुरु बोलो जी वाहे गुरु। खालसा जी के बोल बाले बोलो जी वाहे करो कृपा सारे खालसा जी के बोल बाले बोलो जी वाहे गुरु खालसा जी के बोल बाले बोलो जी वाहे गुरु प्रथम पगाती सिमर के गुरु नानक नहीं ते आए फिर अंगद गुर ते अमरदास रामदास होई सहाय अर्जन हर गोबिंद नो सिमरो श्री हर राय श्री हर कृष्ण ते आई है जिस डिठे सब दुख जाए तेग बहादुर सिमरिए तेग बहादुर सिमरिए गुरु तेग बहादुर सिमरिए गुरु तेग बहादुर सिमरिए कर नौ नित आवे थाए कर नौ नित आवे थाए सब थाई होए सहाय तेग बहादुर सिमर करो कृपा तेग बहादुर सिमरिए दसम पिता श्री गुरु गोबिंद सिंह जी सब थाई होए सहाय दसम पिता गुरु गोबिंद सिंह जी सब थाई होए सहाय बोलो जी वाहे गुरु वाहे गुरु बोलो जी वाहे गुरु बोलो जी वाहे गुरु बोलो जी वाहे गुरु। खालसा जी के बोल बाले बोलो जी वाहे गुरु खालसा जी के बोल बाले बोलो जी वाहे गुरु
गगन तमामा बाजो पर्यो निशाने खाओ, खेत जो मांड्यो सूरमा, अब जूझन को दाओ, अब जूझन को दाओ, अब जूझन को दाओ, बोले सोनिहा श्री अकाल, बोले सोनिहा श्री अकाल। वड्डा तेरा दरबार, सच्चा तुद तख्त, सिर शाह पातशाह, नेह चल चौर छत। वड्डा तेरा दरबार, सच्चा तुद तख्त, सिर शाह पातशाह, नेह चल चौर छत। बोले सोनिहा श्री अकाल, बोले सोनिहा श्री अकाल, बोले सोनिहा श्री अकाल, बोले सोनिहा श्री अकाल। बोले सोनिहा श्री अकाल। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। फतेह। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਧੰਨ ਵਾਹਿਗੁਰੂ ਸਾਹਿਬ ਤੁਧ ਆਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ ਸੁਣੀ ਅਰਦਾਸ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ ਜੀ ਗੁਰੂ ਨਾਨਕ ਕੀ ਵਡਿਆਈ ਗੁਰੂ ਨਾਨਕ ਕੀ ਵਡਿਆਈ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਮਿਹਰਮਤ ਹੋਈ ਹੈ। ਸਾਧ ਸੰਗਤ ਜੀ ਬੜੇ ਹੀ ਵਜ਼ਬ ਵਿੱਚ ਸੁਰ ਵਿੱਚ ਤਾਲ ਵਿੱਚ ਆਪ ਜੀਆਂ ਨੂੰ ਭਾਈ ਸਾਹਿਬ ਭਾਈ ਤਨਵੀਰ ਸਿੰਘ ਜੀ ਚੰਡੀਗੜ੍ਹ ਵਾਲੇ ਕੀਰਤਨ ਸਰਵਣ ਕਰਾ ਰਹੇ ਸਨ। ਬੜੀ ਅਪਾਰ ਕਿਰਪਾ ਹੈ ਇਹਨਾਂ ਤੇ ਮਹਾਰਾਜ ਜੀ ਦੀ। ਗੁਰੂ ਸਾਹਿਬ ਜੀ ਨੇ ਸੁਰੀਲਾ ਕੰਠ ਨਾਲ ਨਾਲ ਬੁਲੰਦ ਆਵਾਜ਼ ਵੀ ਬਖਸ਼ੀ ਹੈ ਤਾਂ ਜੋ ਅੱਜ ਕੱਲ੍ਹ ਇਹ USA ਵਿਖੇ ਵਿਚਰ ਰਹੇ ਹਨ। ਸੈਕਰਾਮੈਂਟੋ ਗੁਰਦੁਆਰਾ ਸਾਹਿਬ ਬੜੀ ਕਿਰਪਾ ਹੈ ਇਹਨਾਂ ਤੇ। ਆਓ ਇਸ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਆਪ ਜੀ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੋ। ਸੋ ਸਾਡੇ ਤੋਂ ਉਪਰੰਤ ਬੜਾ ਹੀ ਸੁਰੀਲਾ ਬੜਾ ਹੀ ਮਹਾਨ ਜਥਾ ਭਾਈ ਹਰਬਲਜੀਤ ਸਿੰਘ ਜੀ ਉਹ ਆਪ ਜੀ ਨੂੰ ਕੀਰਤਨ ਰਾਈ ਸਹਿਸ਼ਾਰ ਕਰਾਉਣਗੇ। ਆਓ ਸਾਧ ਸੰਗਤ ਇਕਾਗਰਤਾ ਬਖਸ਼ਣੀ ਜੀ। बरस घना बरस घना बरस घना बरस घना बरस घना बरस घना बरस कहना मेरा पिर कर आया बरस कहना मेरा पिर कर आया बरस कहना मेरा पिर कर आया
बरस कहना बरस कहना बरस कहना बरस कहना बरस कहना बरस कहना मेरा पिर कर आया बरस कहना मेरा पिर कर आया बरस कहना मेरा पिर कर आया बरस कहना बल जा गुर अपने प्रीतम बल जा गुर अपने प्रीतम जिन हर प्रभान मिला बरस कहना बरस कहना बरस कहना मेरा पिर घर आया बरस कहना मेरा पिर घर आया बरस कहना मेरा पिर कर आया बरस कहना जिन धन पिर का साध न जानिया साबिलख बदन तुम लाने जिन धन पिर का साध न जानिया साबिलख बदन कुमलानी पैने राशि कर्म की फांसी बिन गुर परम पुरानी पैने राशि कर्म की फांसी बिन गुर परम पुलानी बिन गुर परम पुलानी बिन गुर परम पुलानी बरस कना बरस कना बरस कहना बरस कहना बरस कहना मेरा पिर कर आया बरस कहना मेरा पिर कर आया बरस कहना मेरा पिर कर आया बरस कहना बरस कहना बरस कहना बरस कहना मेरा पिर कर आया बरस कहना मेरा पिर कर आया बरस कहना मेरा पिर कर आया बरस कहना नौ तन प्रीत सदा ठाकुर श्याम अन दिन भगत सुहावी नौ तन प्रीत सदा ठाकुर श्याम अन दिन भगत सुहावी मुक्त भय गोर दर्श दिखाया जुग जुग भगत सुहावी
हम थारे त्रिभुवन जग तुमरा, तू मेरा हाँ तेरा। हम थारे त्रिभुवन जग तुमरा, तू मेरा हाँ तेरा। हम थारे त्रिभुवन जुग तुमरा, हम थारे त्रिभुवन जग तुमरा, तू मेरा हाँ तेरा। सतगुर मिलिया निरंजन पाया, बहर न भव जल फेरा। सतगुर मिलिया निरंजन पाया, बहर न भव जल फेरा। बहर न भव जल फेरा, बहर न भव जल फेरा। बरस कना बरस कना बरस कना बरस कना बरस कना मेरा पेर घर आया। बरस कना मेरा पेर घर आया। बरस कना मेरा पेर घर आया। बरस कना बरस कना बरस कना बरस कना मेरा पेर घर आया। बरस कना मेरा पेर घर आया। बरस कना मेरा पेर घर आया। बरस कना अपने पेर हर देख वेगासी तो तन साच से गारो। अपने पेर हर देख वेगासी तो तन साच से गारो। अकुल निरंजन स्यों सच साची गुरमत नाम आधारो। अकुल निरंजन स्यों सच साची गुरमत नाम आधारो। मुक्त भई बंधन गुर खोले। मुक्त बंधन गुर खोले। मुक्त पाए बंधन गुर खोले। बंधन बंधन गुर खोले। मुक्त भई बंधन गुर खोले। शब्द सुरत पत पाय।
ਨਾਨਕ ਰਾਮ ਨਾਮ ਰਿਦ ਅੰਤਰ ਗੁਰਮੁਖ ਮੇਲ ਮਿਲਾਏ। ਨਾਨਕ ਰਾਮ ਨਾਮ ਰਿਦ ਅੰਤਰ ਗੁਰਮੁਖ ਮੇਲ ਮਿਲਾਏ। ਗੁਰਮੁਖ ਮੇਲ ਮਿਲਾਏ। ਗੁਰਮੁਖ ਮੇਲ ਮਿਲਾਏ। बरस खाना बरस खाना बरस खाना बरस खाना बरस खाना मेरा पेर घर आ। बरस खाना मेरा पेर घर आ। बरस खाना मेरा पेर घर आया। बरस खाना बरस खाना बरस खाना बरस खाना मेरा पेर घर आया। बरस खाना मेरा पेर घर आया। बरस खाना मेरा पेर घर आया। बरस खाना बरस खाना बरस खाना वाहे गुरु वाहे गुरु वाहे गुरु वाहे सतगुर सबनां दा भला मनाएंदा। तिस दा बुरा क्यों हो। आओ जी सारे इस शब्द का गायन करिए। गुरु साहब सबना दे घर में सुख शांतियाँ खुशियाँ खेड़े बख्शन। आओ कोई भी रसना वांझी ना रवे। सारे ही अपने मुखारबिंद तो उच्चारण करना है। गज वज के बोलो जी। सतगुर सबनां दा भला मनाएंदा। तिस दा बुरा क्यों हो। सतगुर सबनां दा भला मनाएंदा। तिस दा बुरा क्यों हो। सबनां दा भला मनाएंदा। सबनां दा भला मनाएंदा। सबनां दा भला मनाएंदा। तिस दा बुरा क्यों हो। सबनां दा भला मनाएंदा। तिस दा बुरा क्यों हो। सतगुर दाता दयाल है। सतगुर दाता दयाल है। सतगुर दाता
दयाल है सतगुर दाता दयाल है जिसनों दया सदा है जिसनों दया सदा सतगुर अंदरों निर्वैर है सतगुर अंदरों निर्वैर सतगुर अंदरों निर्वैर है सतगुर अंदरों निर्वैर है सतगुर अंदरों निर्वैर है सतगुर अंदरों सब देखे ब्रह्म एक सोए सब देखे ब्रह्म एक सोए सतगुर सबना दा भला मनाएंदा किसदा बुरा सबना दा भला मनाएंदा किसदा बुरा सतगुर अंदरों निर्वैर है सतगुर अंदर हो निर्वैर सतगुर निर्वैरा निर्वैरा नाल जवैर चलाएंदे दिन विच हों तिश्तियां ना निर्वैरा नाल जवैर चलाएंदे निर्वैरा नाल जवैर चलाएंदे दिन विच हो तिश्तियां ना दिन विच हो तिश्तियां ना दिन विच हो तिश्तियां ना
ਤਿੰਨ ਵਿੱਚ ਹੋਂ ਤਿਸਟਿਆ ਨਾ ਕੋਏ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ। ਕਰੋ ਕਿਰਪਾ ਜੀ। ਤਿਸ ਦਾ ਬੁਰਾ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ। ਵਾਹ ਵਾਹ। ਤਿਸ ਦਾ ਬੁਰਾ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਵਾਹਿਗੁਰੂ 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 ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ। ਸਤਿਗੁਰ ਨੂੰ ਜੇਹਾ ਕੋ ਇਛਦਾ। ਸਤਿਗੁਰ ਨੂੰ ਜੇਹਾ ਕੋ ਇਛਦਾ। ਤੇਹਾ ਫਲ ਪਾਏ ਕੋਇ। ਨਾਨਕ ਕਰਤਾ ਸਭ ਕਿਛ ਜਾਣਦਾ। ਨਾਨਕ ਕਰਤਾ ਸਭ ਕਿਛ ਜਾਣਦਾ। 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 ਜੇ ਸਭ ਕਿਛ ਜਾਣਦਾ। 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 ਨਾਨਕ ਕਰਤਾ ਸਭ ਕਿਛ ਜਾਣਦਾ। ਨਾਨਕ ਕਰਤਾ ਸਭ ਕਿਛ ਜਾਣਦਾ। कट कट के अंतर की जानत, भले बुरे की पीर पछानत। नानक करता सब किछ जानदा, सब किछ जानदा। जी नानक करता सब किछ जानदा। जदों किछ गुझा ना होए,
ਜਦੋਂ ਕਿਛ ਗੁੱਜਾ ਨਾ ਹੋਏ, ਜਦੋਂ ਕਿਛ ਗੁੱਜਾ ਨਾ ਹੋਏ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਵਾਵਾ ਤਿਸ ਦਾ ਬੁਰਾ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਸਭਨਾਂ ਦਾ ਭਲਾ ਮਨਾਏਂਦਾ, ਸਭਨਾਂ ਦਾ ਭਲਾ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਸਭਨਾਂ ਦਾ ਭਲਾ ਮਨਾਏਂਦਾ, ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਤਿਸ ਦਾ ਬੁਰਾ ਹੋਏ। ਵਾਹਿਗੁਰੂ। ਗੁਰੂ ਰੂਪ ਗੁਰੂ ਪਿਆਰੀ ਸੰਗਤ, ਆਓ ਹੁਣ ਪੰਥ ਦੇ ਮਹਾਨ ਕੀਰਤਨੀਏ ਭਾਈ ਹਰਬਲਜੀਤ ਸਿੰਘ ਜੀ ਆਪ ਜੀ ਨੂੰ ਕੀਰਤਨ ਰਾਹੀਂ ਸਰਸ਼ਾਰ ਕਰਨਗੇ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਘਰ ਵਿੱਚ ਸੁਖ ਸ਼ਾਂਤੀਆਂ ਖੁਸ਼ੀਆਂ ਖੇੜੇ ਬਖਸ਼ਣ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ
ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਵਡੈ ਭਾਗ ਪੇਟੇ ਗੁਰਦੇਵਾ ਕੋਟ ਪਰਾਗ ਮਿਟੇ ਹਰ ਸੇਵਾ ਜੀ ਵਡੈ ਭਾਗ ਪੇਟੇ ਗੁਰਦੇਵਾ ਕੋਟ ਪਰਾਗ ਮਿਟੇ ਹਰ ਸੇਵਾ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਗੁਣ ਗਾਵੋ ਗੋਪਾਲ ਰਾਏ ਗੁਣ ਗਾਵੋ ਗੋਪਾਲ ਰਾਏ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ चरण कमल जाका मन रापै सो गया गन तिस जन न व्यापै जी चरण कमल जन न मन रापै सो गया गन तिस जन न व्यापै बंदना हर बंदना गुण गावो गोपाल राय बंदना हर बंदना गुण गावो गोपाल राय गुण गावो गोपाल राय गुण गावा गोपाल राय बंदना हर बंदना गुण गावो गोपाल राय बंदना हर बंदना गुण गावो गोपाल राय सागर तरिया साधु संगे निर्भव नाम जपो हर रंग
पार धन दोख किस पाप न पेड़े जम जंदार न आवे नेड़े। पार धन दोख किस पाप न पेड़े जम जंदार न आवे नेड़े। बंदना हार बंदना गुण गावो गोपाल राय। बंदना हार बंदना गुण गावो गोपाल राय। गुण गावा गोपाल राय। गुण गावा गोपाल राय। बंदना हार बंदना गुण गावो गोपाल राय। बंदना हार बंदना गुण गावो गोपाल राय। तृष्णा अगन प्रभ आप बुझाई। नानक उधरे प्रभ शरणाई। तृष्णा अगन प्रभ आप बुझाई। प्रभ आप बुझाई। प्रभु आप बुझाई। प्रभु आप बुझाई। प्रभु आप बुझाई। तृष्णा अगन प्रभ आप बुझाई। नानक उधरे प्रभ शरणा। बंदना हार बंदना गुण गावो गोपाल राय। बंदना हार बंदना गुण गावो गुण गावा गोपाल राय। गुण गावा गोपाल राय। बंदना हार बंदना गुण गावो गोपाल राय। बंदना हार बंदना गुण गावो गोपाल राय। गुण गावो हे गुण गावो गुण गावो गोपाल राय। गुण गावो जी गुण गावो गुण गावो गोपाल राय। गुण गावो गुण गावो गुण गावो
बंदना हरि बंदना गुण गावो गोपाल राय ये गुण गावो गोपाल राय गुण गावो गोपाल राय राय बंदना हर बंदना गुण गावो गोपाल राय। ਸਾਧ ਸੰਗਤ ਜੀ, ਦੁਪਹਿਰ ਦੇ ਦੀਵਾਨ ਦੇ ਵਿੱਚ ਸ਼ਬਦ ਗਾਇਨ ਕੀਤਾ ਸੀ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਦਾ ਦਿਹਾੜਾ ਵੀ ਮਨਾ ਰਹੇ ਆਪਾਂ। ਸੋ ਆਓ ਬੜੇ ਪਿਆਰ ਸਤਿਕਾਰ ਨਾਲ ਆਪਾਂ ਇਹ ਰੀਤ ਸ਼ਰਵਣ ਕਰੀਏ ਤੇ ਸਾਰਿਆਂ ਨੇ ਰਲ ਕੇ ਨਾਲ ਗਾਇਨ ਜ਼ਰੂਰ ਕਰਨਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈ। आओ सारे राजन के राजा महाराजन के महाराजा राजन के राजा महाराजन के महाराजा राजन के राजा महाराजन के महाराजा ऐसो राज छोड़े और दूजा कौन ध्याई और दूजा कौन ध्याई। ऐसो राज छोड़े और दूजा कौन चाहिए कौन चाहिए। राजन के राजा महाराजन के महाराजा राजन के राजा महाराजन के महाराजा। छत्रधारी छत्रीपति शैल रूप शेतनाथ शौनिकार छाया बारी छत्रीपति गाये। छत्रधारी छत्रीपति शौनिकार छाया बारी राजा महाराजा महाराजा राजा राजन के राजा महाराजन के महाराजा राजन के राजा महाराजन के महाराजा। विश्वनाथ विशंभुर वेदनाथ बालाकर बाजीगर बार धारी बंदन बताए। विश्वनाथ विशंभर वेदनाथ बालाकर बाजीगर बार धारी बंदन बताए। राजा
राजन के राजन के महाराजा न्योली कर्म दूधा थारी ध्यानधारी ब्रह्मचारी ध्यान ध्यान को लगावे न ध्यान हो न पाए न्योली कर्म दूधा थारी ध्यानधारी ब्रह्मचारी ध्यान ध्यान को लगावे न ध्यान न पाए राजा महाराजा महाराजा राजा महाराजा महाराजा राजन के राजा महाराजन के महाराजा राजन के राजा के महाराजा जिया सोरा छोड़ और दूजा कौन जाए और दूजा कौन जाए ऐ सोरा छोड़ दूजा कौन जाए और दूजा कौन जाए राजन के राजा महाराजन के महाराजा राजन के राजा राजन के महाराजा जी महाराजा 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 एक बार सारे एक बार सारी संगत कृपा करो नाल जरूर गायो सारे राजन के राजा महाराजन के महाराजा करो कृपा जी राजन के राजा महाराजन के महाराजा ऐसोरा छोड़ और दूजा कौन चाहिए और दूजा कौन चाहिए ऐसोरा छोड़ और दूजा राजन के राजा महाराजन के महाराजा राजन के राजा राजन के महाराजा जी राजन के राजा राजन के महाराजा जी महाराजा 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 इतनी कुछ सेवा प्रमाण करनी जी सारे ही गुरु घर दे कीर्तनीय गुरु की संगत इथों दे प्रबंधक सूझवान जिन्हां ने ਉਪਰਾਲਾ ਕਰਕੇ ਹਰ ਸਾਲ ਉਪਰਾਲਾ ਕਰਦੇ ਹਨ ਇੱਥੋਂ ਦੀਆਂ ਸੰਗਤਾਂ ਔਰ ਪ੍ਰਬੰਧਕ ਜਨਾਂ ਨਾਲ ਮਿਲ ਕੇ ਉਪਰਾਲੇ ਕਰਦੇ ਹਨ ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਨਾਲ ਆਪਾਂ
ਸੁੱਖ ਦੀਆਂ ਘੜੀਆਂ, ਆਨੰਦ ਦੀਆਂ ਘੜੀਆਂ ਮਾਣੀਆਂ ਹਨ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ UK ਵਾਲੇ, ਭਾਈ ਸਾਹਿਬ ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਤਿੰਨੇ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਵਾਹਿਗੁਰੂ ਸਦਾ ਇਹਨਾਂ ਜਥਿਆਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਤੇ ਇਸੇ ਤਰ੍ਹਾਂ ਬਣਾਈ ਰੱਖਣ। ਇਸੇ ਤਰ੍ਹਾਂ ਇਹ ਗੁਰੂ ਦੀ ਬਾਣੀ ਨੂੰ ਕੀਰਤਨ ਰੂਪ ਦੇ ਵਿੱਚ ਸੰਗਤਾਂ ਨੂੰ ਸਰਵਣ ਕਰਾਉਂਦੇ ਰਹਿਣ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਕਰਨੀ ਸੀ। ਇਹ ਜਿੰਨੇ ਵੀ ਜਥੇ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਤੱਗ ਦੀ ਸਮਰਪਿਤ ਜੋ ਆਪ ਸਾਰੀਆਂ ਸੰਗਤਾਂ 46ਵਾਂ ਮਹਾਨਗਰ ਕੀਰਤਨ ਸਜਾਉਣ ਜਾ ਰਹੇ ਹੋ, ਉਸ ਦੇ ਸੰਬੰਧ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਲਈ ਪਹੁੰਚੇ ਨੇ। ਸੋ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦਾ ਮਾਣ ਤਾਣ ਕਰੀਏ। ਗੁਰੂ ਦੀ ਬਾਣੀ ਜੋ ਕੀਰਤਨ ਰੂਪ ਦੇ ਵਿੱਚ ਸਾਨੂੰ ਸਰਵਣ ਕਰਾਉਂਦੇ ਨੇ, ਗੁਰੂ ਦੀ ਬਾਣੀ ਜੋ ਕਥਾ ਰੂਪ ਦੇ ਵਿੱਚ ਸਾਨੂੰ ਸਰਵਣ ਕਰਾਉਂਦੇ ਨੇ, ਗੁਰ ਇਤਿਹਾਸ ਜੋ ਢਾਡੀ 12 ਦੇ ਰੂਪ ਦੇ ਵਿੱਚ ਸਾਨੂੰ ਸਰਵਣ ਕਰਾਉਂਦੇ ਨੇ, ਉਹਨਾਂ ਦਾ ਮੁੱਲ ਅਸੀਂ ਕਦੇ ਨਹੀਂ ਪਾ ਸਕਦੇ। ਉਹ ਦਾਤਾਂ ਅਮੁੱਲਕ ਨੇ। ਅਸੀਂ ਸਿਰਫ ਕੀਰਤਨ ਦੀ ਭੇਟਾ ਦੇ ਸਕਦੇ ਹਾਂ। ਮੈਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਜਥੇ ਆਪਾਂ ਸਾਰਿਆਂ ਨੂੰ ਗੁਰਬਾਣੀ ਦਾ ਰਸ ਸਰਵਣ ਕਰਾਉਂਦੇ ਨੇ, ਸੋ ਆਪਣਾ ਫਰਜ਼ ਬਣਦਾ ਕਿ ਅਸੀਂ ਵੱਧ ਚੜ੍ਹ ਕੇ ਕੀਰਤਨ ਭੇਟਾ ਨਾਲ ਜਥੇ ਨਾਲ ਮਾਨਤਾ ਜ਼ਰੂਰ ਕਰੀਏ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਇਹ ਜਿੰਨੇ ਵੀ ਜਥੇ ਗੁਰਬਾਣੀ ਦਾ ਕੀਰਤਨ ਸਰਵਣ ਕਰਾਉਂਦੇ ਨੇ, ਵਾਹਿਗੁਰੂ ਦੀ ਬੜੀ ਕਿਰਪਾ ਹੈ ਇਹਨਾਂ ਦੇ ਉੱਤੇ। ਇਹਨਾਂ ਨੇ ਸਾਡੇ ਕੋਲ ਕਦੀ ਮਾਇਆ ਦੇ ਬਾਰੇ ਗੱਲ ਨਹੀਂ ਕਰਨੀ, ਪਰ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦਾ ਮਾਣ ਤਾਣ ਕਰਨਾ ਹੈ। ਇਹਨਾਂ ਦੇ ਪਰਿਵਾਰ ਹਨ, ਇਹਨਾਂ ਨੇ ਇੱਥੇ ਆਉਣਾ ਹੈ, ਆਪ ਸਾਡੇ ਨੂੰ ਗੁਰਬਾਣੀ ਦੇ ਅਰਥ ਸਮਝਾਉਣੇ ਨੇ। ਸੋ ਮੈਂ ਦੇਖਦਾ ਕਿ ਆਪਾਂ ਅੱਜ ਤੱਕ $1 ਤੋਂ ਉੱਪਰ ਹੀ ਨਹੀਂ ਉੱਠ ਸਕੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਹੋਰ 7-8 ਦਿਨ ਹਨ, 5 ਜਥੇ ਨੇ। ਜੇ ਅਸੀਂ $20 ਵੀ ਰੋਜ਼ ਦੇ ਜਥਿਆਂ ਨੂੰ ਕੀਰਤਨ ਭੇਟਾ ਦੇ ਸਕੀਏ ਤਾਂ ਮੇਰਾ ਖਿਆਲ ਨਹੀਂ $100 $150 ਉੱਪਰ ਬਣਨਾ। ਪਰ ਆਪਾਂ ਇੱਕ ਵਾਰੀ $1 ਲੈ ਕੇ ਰੱਖ ਕੇ ਬੈਠ ਜਾਂਦੇ ਹਾਂ, ਮੁੜ ਕੇ ਅਸੀਂ ਕਦੀ ਇਹਨਾਂ ਕੀਰਤਨ ਜਥਿਆਂ ਦਾ ਸਤਿਕਾਰ ਨਹੀਂ ਕਰਦੇ। ਮੈਂ ਜੁਬਾ ਸਿਟੀ ਦੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹਨਾਂ ਜਥਿਆਂ ਦਾ ਸਤਿਕਾਰ ਕਰਨਾ। ਇਹ ਸਾਡੇ ਮਹਿਮਾਨ ਨੇ, ਸਾਨੂੰ ਗੁਰੂ ਦੀ ਬਾਣੀ ਸੁਣਾਉਣ ਆਏ ਨੇ, ਸਾਨੂੰ ਗੁਰੂ ਦਾ ਸ਼ਬਦ ਸੁਣਾਉਣ ਆਏ ਨੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦਾ ਸਤਿਕਾਰ ਕਰਨਾ ਹੈ। ਮੈਂ ਖਾਸ ਕਰਕੇ ਆਪਣੀਆਂ ਭੈਣਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਉੱਠੀਏ, $1 ਨਹੀਂ, ਘੱਟ ਤੋਂ ਘੱਟ $5 ਆਪਾਂ ਲੈ ਕੇ ਆਈਏ। ਇਹਨਾਂ ਜਥਿਆਂ ਦੇ ਲਈ ਆਪਾਂ ਮਾਣਤਾ ਜ਼ਰੂਰ ਕਰਨਾ ਹੈ, ਕਿਉਂਕਿ ਗੁਰਬਾਣੀ ਦਾ ਕੋਈ ਮੁੱਲ ਨਹੀਂ, ਪਰ ਆਪਾਂ ਇਸ ਪਾਸੋਂ ਬਹੁਤ ਪਿੱਛੇ ਰਹਿ ਗਏ ਹਾਂ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਅੱਗੇ ਤੋਂ ਆਉਣ ਵਾਲੇ ਸਮੇਂ 'ਚ ਧਿਆਨ ਰੱਖੀਏ, ਆਪਾਂ ਇਹਨਾਂ ਜਥਿਆਂ ਦਾ ਮਾਣਤਾ ਪੂਰਾ ਕਰੀਏ। ਸੋ ਆਓ ਅੱਜ ਦੇ ਦੀਵਾਨ ਨੂੰ ਅੱਗੇ ਤੋਰਦੇ ਹਾਂ। ਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ 8:20 ਤੱਕ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਧਰਾ ਵਾਲੇ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣਗੇ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਿਆਰ ਅਦਬ ਵਿੱਚ ਗੁਰੂ ਹਜ਼ੂਰੀ ਦਾ ਆਨੰਦ ਮਾਣ ਰਹੇ ਵਡਭਾਗੀ ਗੁਰਸਿੱਖ ਜਨੋ, ਸਨਮਾਨਯੋਗ ਕੀਰਤਨੀਆਂ ਪਾਸੋਂ ਗੁਰੂ ਜਸ ਬੜੇ ਪ੍ਰੇਮ ਇਕਾਗਰਤਾ ਵਿੱਚ ਆਪ ਜੀ ਸੁਣ ਰਹੇ ਸੀ ਔਰ ਤੁਹਾਡਾ ਜਜ਼ਬਾ, ਤੁਹਾਡਾ ਉਤਸ਼ਾਹ ਦਿਨ ਪ੍ਰਤੀ ਦਿਨ ਜਿਸ ਉਮਾਦ ਦੇ ਨਾਲ, ਜਿਸ ਹੁਲਾਸ ਵਿੱਚ ਆਪ ਨਿਤ ਜੁੜ ਰਹੇ ਹੋ, ਉਸ ਜਜ਼ਬੇ ਨੂੰ ਨਮਸਕਾਰ ਹੈ। ਅੱਜ ਬਾਹਰ ਪਾਰਕਿੰਗ ਔਖੀ ਹੋ ਗਈ ਔਰ ਮੈਂ ਇਹ ਸਮਝਦਾ ਵੀ ਇਹ ਵੀ ਇੱਕ ਪ੍ਰਾਪਤੀ ਹੈ ਗੁਰਸੰਗਤ ਦੀ ਕਿ ਇਹਨਾਂ ਗੁਰਸਿੱਖਾਂ ਦੇ ਕੀਤੇ ਪ੍ਰਬੰਧ ਛੋਟੇ ਪੈ ਜਾਣ। ਇਹ ਵੀ ਤੁਹਾਡਾ ਇੱਕ ਜਜ਼ਬਾ ਹੈ, ਤੁਹਾਡਾ ਇੱਕ ਜੋਸ਼ ਹੈ। ਤਾਂ ਬੜੇ ਪਵਿੱਤਰ ਜੇ ਜਜ਼ਬੇ ਨਾਲ, ਬੜੀ ਨਿਰਮਲ ਭਾਵਨਾ ਨਾਲ ਗੁਰਸਿੱਖ ਆਪਣੀ ਕਿਰਤ ਵਿੱਚੋਂ ਸਮਾਂ ਕੱਢ ਕੇ, ਤਨ ਕਰਕੇ, ਧਨ ਕਰਕੇ, ਮਨ ਕਰਕੇ ਤੁਸੀਂ ਸਮਰਪਿਤ ਹੋ। ਜਿੱਥੇ ਤੁਸੀਂ ਲਗਾਤਾਰ ਲਾਹੇ ਲੈ ਰਹੇ ਹੋ ਸਤਿਗੁਰਾਂ ਦੀ ਬਾਣੀ ਨਾਲ ਜੁੜਨ ਵਾਸਤੇ ਸਮਾਗਮ ਹੈ, ਉੱਥੇ ਅੱਜ ਉਚੇਚੇ ਤੌਰ 'ਤੇ ਸਾਡਾ ਇਤਿਹਾਸਕ ਦਿਹਾੜਾ ਹੈ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਜ ਦੇ ਦਿਨ 1708 ਈਸਵੀ ਵਿੱਚ ਸਰੀਰ ਦੀ ਖੇਡ ਨੂੰ ਸੰਕੋਚਦੇ ਆ। ਗੁਰੂ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੰਦਰ ਵਿਦਮਾਨ ਕਰਦੇ ਆ। ਪੰਜਾਂ ਨੂੰ ਤਾਬਿਆ ਖੜੇ ਕਰਕੇ ਜਿਹੜੀ ਸਾਡੀ ਪੰਥਕ ਰਵਾਇਤ ਹੈ, ਸੱਚੇ ਪਾਤਸ਼ਾਹ ਜੀ ਨੇ ਜੋ ਬਚਨ ਕਹੇ ਕਿ ਜੋਤ ਗ੍ਰੰਥ ਵਿੱਚ ਤੇ ਜੁਗਤ ਪੰਥ ਵਿੱਚ, ਇਸ ਪ੍ਰਕਾਸ਼ ਦੇ ਅੰਦਰ ਪੰਥ ਨੇ ਜੁਗਤ ਵਰਤਾਉਣੀ ਹੈ, ਪੰਥ ਨੇ ਪ੍ਰੈਕਟੀਕਲ ਕਰਨਾ ਤੇ ਰਾਹ ਦਸੇਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਬਹੁਤ ਮਹੱਤਵਪੂਰਨ ਦਿਨ ਹੈ, ਬਹੁਤ ਮਹੱਤਵਪੂਰਨ। ਜਿਨ੍ਹਾਂ ਦਿਨਾਂ ਨੂੰ ਸਮਰਪਿਤ ਇਹ ਸਾਰੇ ਸਮਾਗਮ ਨੇ ਨਾ, ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੀ ਅਗਵਾਈ। ਦੁਨੀਆ ਦੀ ਕਿਸੇ ਕੌਮ ਦੇ ਕੋਲ ਇਹ ਸਿਧਾਂਤ ਨਹੀਂ ਆਇਆ ਕਿ ਉਹ ਸ਼ਬਦ ਨੂੰ ਇਸ਼ਟ ਮੰਨ ਰਹੇ ਹੋਣ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੀ ਦਾਤ ਦਿੱਤੀ ਹੈ। ਉਹ ਥੋੜ੍ਹਾ ਜਿਹਾ ਜਿਹੜਾ ਇਤਿਹਾਸਕ ਪ੍ਰਸੰਗ ਹੈ ਕਲਗੀਧਰ ਪਾਤਸ਼ਾਹ ਜੀ ਦੇ ਤਨ ਨੂੰ ਸੰਕੋਚਣ ਦਾ, ਸਰੀਰ ਨੂੰ ਪੰਜਾਂ ਤੱਤਾਂ ਵਿੱਚ ਲੀਨ ਕਰਨ ਦਾ, ਸਿੱਖਾਂ ਤੋਂ ਸਰੀਰ ਕਰਕੇ ਅੱਖੋਂ ਪਰੋਖੇ ਹੋਣ ਦਾ, ਉਹ ਬਹੁਤ ਵਿਚਿੱਤਰ ਹੈ ਸਾਧ ਸੰਗਤ। ਉਹਦੇ ਪਿੱਛੇ ਬਹੁਤ ਸਾਰੇ ਸੁਨੇਹੇ ਛੁਪੇ ਹੋਏ ਆ। ਜਿਸ ਗੱਲ ਨੂੰ ਅਸੀਂ ਸਮਝਣ ਦਾ ਯਤਨ ਕਰੀਏ ਵੀ ਮਹਾਰਾਜ ਜੀ ਸਾਡੇ ਸਾਹਮਣੇ ਕੀ ਕਲਾ ਵਰਤਾ ਰਹੇ ਹਨ, ਕੀ ਖੇਡ ਵਰਤਾ ਰਹੇ ਨੇ ਮਹਾਰਾਜ, ਕੀ ਉਹਨਾਂ ਨੇ ਦਿੱਤਾ, ਉਹ ਤੇ ਗਿਣਿਆ ਹੀ ਨਹੀਂ ਨਾ ਜਾ ਸਕਦਾ ਜੀ। ਅੱਜ ਦੇ ਦਿਨ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹੜੀ ਸਰੀਰਕ ਆਰਮਲਾ ਸੀ, 41 ਸਾਲ 9 ਮਹੀਨੇ ਤੇ 15 ਦਿਨ ਬਣਦੀ ਹੈ। ਗੁਰੂ ਸਾਹਿਬ ਜੀ ਦੇ ਜੀਵਨ ਦਾ ਸਫ਼ਰ ਕਾਦਰ ਦੀ ਕੁਦਰਤ ਨਾਲ ਜੁੜ ਕੇ ਸਾਰਾ ਜੀਵਨ ਬਹੁਤ ਨੇੜੇ, ਕੁਦਰਤ ਦੀ ਛੋਹ ਦੇ ਬਹੁਤ ਨੇੜੇ ਗੁਜ਼ਰਦਾ ਜੀ। ਗੰਗਾ ਦੇ ਤੱਟ ਤੋਂ ਮਹਾਰਾਜ ਜੀ ਦੇ ਜੀਵਨ ਦਾ ਪੰਧ ਸ਼ੁਰੂ ਹੁੰਦਾ ਹੈ, ਸ਼੍ਰੀ ਪਟਨਾ ਸਾਹਿਬ। ਗੁਰੂ ਸਾਹਿਬ ਜੀ ਦੇ ਬਚਪਨ ਦੀਆਂ ਖੇਡਾਂ, ਜਵਾਨੀ ਦੀ ਦਹਲੀਜ਼, ਸਤਲੁਜ ਦਾ ਕਿਨਾਰਾ। ਗੁਰੂ ਸਾਹਿਬ ਜੀ ਦੇ ਜੰਗਾਂ ਦੀ ਆਰੰਭਤਾ, ਯਮਨਾ ਦਾ ਤੱਟ, ਪੌਂਟਾ ਸਾਹਿਬ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੀਆਂ ਕੁਰਬਾਨੀਆਂ, ਸਰਸਾ ਦੀ ਉਹ ਧਰਤੀ, ਪਾਣੀ ਦੇ ਵਹਾਅ, ਦੁਸ਼ਮਣ ਦਾ ਹੜ੍ਹ। ਤੇ ਇਹ ਸਾਰੇ ਸਫ਼ਰ ਨੂੰ ਜਦੋਂ ਅਸੀਂ ਵੇਖਦੇ ਹਾਂ, ਦਰਿਆਵਾਂ ਨਾਲ ਬੜੀ ਨੇੜਤਾ। ਤੇ ਫਿਰ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਦਾ ਅੱਜ ਦਾ ਦਿਨ, ਗੋਦਾਵਰੀ ਦਾ ਤੱਟ, ਨੰਦੇੜ ਦੀ ਧਰਤੀ। ਮਹਾਰਾਜ ਕਾਦਰ ਦੀ ਕੁਦਰਤ ਨੂੰ ਬਹੁਤ ਪਿਆਰ ਕਰਦੇ ਸੀ। ਅਸੀਂ ਨਾ ਕਲਗੀਧਰ ਪਾਤਸ਼ਾਹ ਜੀ ਦਾ ਬਹੁਤੀ ਵਾਰੀ ਇੱਕੋ ਹੀ ਰੂਪ ਚਿੱਤਰਦੇ ਹਾਂ
ਤਸਵੀਰਾਂ ਦੇ ਰੂਪ ਵਿੱਚ ਵੀ, ਇਤਿਹਾਸ ਦੇ ਰੂਪ ਵਿੱਚ ਵੀ, ਤੇ ਆਪਣੀ ਸੋਚ ਦੇ ਅੰਦਰ ਵੀ, ਕਿ ਮਹਾਰਾਜ ਦੇ ਹੱਥ ਵਿੱਚ ਤੇਗ ਹੈ, ਲਹੂ ਨਾਲ ਲਿਬੜੀ ਹੋਈ ਹੈ, ਜੰਗਜੂ, ਅੱਖਾਂ ਲਾਲ ਸੁਰਖ, ਚਿਹਰਾ ਤਮਤਮਾ, ਯੁੱਧ ਹੋ ਰਿਹਾ, ਤੀਰ ਚੱਲ ਰਹੇ ਨੇ, ਚਾਰੇ ਪਾਸੇ ਲਾਸ਼ਾਂ ਹੀ ਲਾਸ਼ਾਂ, ਦੁਸ਼ਮਣ ਹੀ ਦੁਸ਼ਮਣ ਹੈ, ਕਿਲੇ ਨੇ, ਘੇਰਾਬੰਦੀ ਹੈ। ਬਹੁਤੀ ਵਾਰੀ ਇਹੀ ਰੂਪ ਚਿੱਤਰਦੇ ਅਸੀਂ। ਤੇ ਇਹ ਵੀ ਹੁੰਦਾ ਸਾਧ ਸੰਗਤ ਕਿ ਜਦੋਂ ਸਿੱਖ ਗੁਰੂ ਨੂੰ ਆਪਣੇ ਚਿੱਤ ਵਿੱਚ ਚਿਤਵਦਾ ਹੈ ਤੇ ਫਿਰ ਗੁਰੂ ਵਰਗਾ ਬਣਨ ਦਾ ਯਤਨ ਕਰਨਾ। ਅਸਲ 'ਚ ਮਾਰਗ ਹੀ ਇਹੀ ਹੈ ਜੀ। ਤੇ ਸਿੱਖ ਕਿੱਦਾਂ ਗੁਰੂ ਵਰਗਾ ਬਣਦਾ ਜੀ? ਮੇਰੇ ਹੱਥ 'ਚ ਵੀ ਤੇਗ ਹੋਵੇ। ਗੁਰੂ ਸਾਹਿਬ ਨੇ 5 ਕਕਾਰ ਦਿੱਤੇ ਆ, ਮੇਰੇ ਕੋਲ 5 ਬਹੁਤ ਜ਼ਰੂਰੀ ਹੈ ਜੀ, ਵਾਜਬ ਹੈ। ਸਿੱਖ ਦੇ ਕੋਲ 5 ਕਕਾਰ ਹੋਣ, ਸਿੱਖ ਦੇ ਕੋਲ ਜੰਗਜੂ ਸੁਭਾਅ ਹੋਵੇ, ਚੜ੍ਹਦੀ ਕਲਾ ਹੋਵੇ, ਅੱਖਾਂ 'ਚ ਜੋਸ਼ ਜਜ਼ਬਾ ਹੋਵੇ, ਬਿਲਕੁਲ ਵਾਜਬ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਕੱਲੇ ਤੇਗ ਦੇ ਧਣੀ ਨਹੀਂ ਹਨ, ਉਹ ਕਲਮ ਦੇ ਧਣੀ ਨੇ, ਉਹ ਸੰਗੀਤ ਦੇ ਧਣੀ ਨੇ। ਹੱਥ ਵਿੱਚ ਸਰੰਦਾ ਲੈ ਕੇ ਜੋ ਕੀਰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਦੇ ਨੇ, ਉਹ ਦੁਨੀਆ ਦੀ ਕੋਈ ਤਾਕਤ ਅੱਜ ਤੱਕ ਨਹੀਂ ਕਰ ਸਕੀ। ਖਿਆਲ, ਰਾਗਾਂ ਨੂੰ ਸਮਝਣ ਵਾਲੇ ਗੁਰਮੁਖ ਬੈਠੇ ਮੇਰੇ ਸਾਹਮਣੇ। ਮੈਂ ਜਦੋਂ ਬਚਪਨ ਦੇ ਵਿੱਚ ਖਿਆਲ ਪਾਤਸ਼ਾਹੀ 10ਵੀਂ ਪੜ੍ਹਨਾ, ਤੇ ਮੈਨੂੰ ਲੱਗਦਾ ਸੀ ਖਿਆਲ ਦਾ ਮਤਲਬ ਫੁਰਨਾ, ਵਿਚਾਰ। ਪਰ ਜਦੋਂ ਕੌਮ ਦੇ ਦਾਨਸ਼ਵੰਦ ਰਾਗੀ ਸਿੰਘਾਂ ਦੀ ਸੰਗਤ ਕੀਤੀ, ਰਾਗ ਬਾਰੇ ਪੜ੍ਹਿਆ, ਜਾਣਨ ਦਾ ਯਤਨ ਕੀਤਾ, ਤੇ ਖਿਆਲ ਨੂੰ ਕੋਈ ਗਾ ਹੀ ਨਹੀਂ ਸਕਦਾ ਅੱਜ ਦਾ ਬੰਦਾ ਜੀ। ਗੁਰੂ ਸਾਹਿਬ ਜੀ ਦੇ ਹੱਥ ਵਿੱਚ ਸਰੰਦਾ ਹੈ, ਉਹਨਾਂ ਵਰਗਾ ਕੀਰਤਨੀਆਂ ਕੋਈ ਨਹੀਂ ਹੈ। ਗੁਰੂ ਸਾਹਿਬ ਦੇ ਹੱਥ ਵਿੱਚ ਕਲਮ ਹੈ, ਉਹਨਾਂ ਵਰਗਾ ਦੁਨੀਆ ਦੇ ਉੱਤੇ ਕਵੀ ਕੋਈ ਨਹੀਂ ਹੈ। ਸਾਧ ਸੰਗਤ, ਉਹਨਾਂ ਦੀ ਕਲਮ ਦੀ ਰਵਾਨਗੀ ਸੰਸਾਰ ਵਿੱਚੋਂ ਕਿਤੋਂ ਲੱਭਣੀ ਹੈ? ਇਕੱਲੇ ਉਹ ਦਰਿਆਵਾਂ ਦੇ ਸਪਰਸ਼ ਵਿੱਚ ਨਹੀਂ ਬੈਠੇ ਹੋਏ, ਉਹਨਾਂ ਦੀ ਕਲਮ ਦੀ ਰਵਾਨਗੀ ਦਰਿਆਵਾਂ ਨੂੰ ਮਾਤ ਪਾ ਰਹੀ ਹੈ। ਜਦੋਂ ਹਜ਼ੂਰ ਲਿਖਦੇ ਨੇ ਅਜ਼ੈ ਅਲੈ ਆਪ ਹੈ ਅਭ ਹੈ ਅਭੂ ਅਜੂ ਅਨਾਸ ਆਕਾਸ ਗੰਜ ਪੰਜ ਲਾਖਾ ਪਾਖਾ ਕਾਲ ਦਿਆਲ ਆਲੇਖ ਆਪੇ, ਕਿਸ ਰਵਾਨਗੀ ਨਾਲ ਕਰਤਾ ਪੁਰਖ ਵਾਹਿਗੁਰੂ ਜੀ ਦੇ ਨਾਮ ਉਚਾਰਦੇ ਨੇ। ਉਹ ਕਰੁਣਾਲੇ ਹੈ, ਰਕਾਲੇ ਹੈ, ਖਲਖੰਡਨ ਹੈ, ਮਹਿਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲਕਾਰਨ ਹੈ, ਸਰਬਬਾਰਨ ਹੈ। ਕਿਸ ਤਰ੍ਹਾਂ ਦਾ ਸੁਨੇਹਾ ਦਿੰਦੇ ਨੇ ਜਗਤ ਨੂੰ। ਉਹ ਗਿਆਨ ਦਾ ਸਮੁੰਦਰ ਨੇ। ਜਦੋਂ ਸਾਡੇ ਕਪਾਟ ਖੋਲ੍ਹਦੇ ਹੋਏ ਭਰਮ ਨੂੰ ਦੂਰ ਕਰਦੇ, ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਸਿੱਖੋ, ਗੁਰਮਤਿ ਦੇ ਮਾਰਗ ਨੂੰ ਅਪਣਾਇਓ, ਬੁਤਾਨ ਤੇ ਮਿਰਤਾਨ ਦੇ ਪੁਜਾਰੀ ਨਾ ਬਣਿਓ। ਕੋ ਬੁਤਾਨ ਕੋ ਪੂਜਤ ਹੈ ਆਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਤੇ ਇਹਨੂੰ ਮਹਾਰਾਜ ਕਿੱਡੇ ਕਮਾਲ ਦੀ ਚੇਤਨਤਾ ਹੈ। ਕਹਿੰਦੇ ਸਾਰਾ ਕੁਝ ਕੀ ਹੈ? ਕੂੜ ਕਰਮ ਹੈ, ਕੂੜ ਕਿਰਿਆ। ਉਰਜੋ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਔਰ ਡੰਕੇ ਦੀ ਚੋਟ ਤੇ ਕਲਗੀਧਰ ਪਿਤਾ ਸਾਨੂੰ ਕਹਿ ਰਹੇ ਨੇ ਕਿ ਆਓ ਮੈਂ ਇੱਕ ਜੋਤ ਪ੍ਰਕਾਸ਼ ਕਰ ਚੱਲਿਆ, ਤੇ ਜੇ ਜ਼ਿੰਦਗੀ ਰੁਸ਼ਨਾਉਣੀ ਹੈ ਤੇ ਗੁਰੂ ਕੇ ਸਿੱਖੋ, ਇਸ ਜੋਤ ਦੇ ਸਨਮੁਖ ਹੋਇਓ, ਤੁਹਾਡੀ ਜ਼ਿੰਦਗੀ ਅੰਦਰੋਂ ਨੂਰੋ ਨੂਰ ਹੋ ਜਾਏਗੀ। ਕਿਆ ਮਹਾਰਾਜ ਨੇ ਸਾਨੂੰ ਅੱਜ ਦੀ ਖੇਡ ਵਰਤਾਉਂਦਿਆਂ ਇਹੀ ਹੁਕਮ ਤੇ ਕੀਤਾ ਸੀ, ਜਾਗਤ ਜੋਤ ਜਪੈ ਨਿਸਬਾਸਰ। ਨਿਸਬਾਸਰ ਸੰਧਿਆ ਵੇਲੇ ਨਹੀਂ ਕੱਲੀ, ਸਵੇਰ ਵੇਲੇ ਨਹੀਂ ਕੱਲੀ, ਜਿਹੜੀ ਜੋਤ ਨਾਲ ਸਾਨੂੰ ਜੋੜਿਆ ਮਹਾਰਾਜ ਨੇ। ਤੇ ਉਹ ਬੰਦੇ ਦੇ ਬਣਾਉਣ ਵਾਲੀ ਜੋਤ ਨਹੀਂ ਸਾਧ ਸੰਗਤ, ਜਿਹਦੀ ਪਹਿਚਾਣ ਮੇਰੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਆ ਕੇ ਪਹਿਲੇ ਸਰੂਪ 'ਚ ਕਰਵਾਈ ਸੀ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਨੂੰ ਜਗਮਗ ਪ੍ਰਗਟ ਕਰਕੇ ਨਾ ਅਬਚਲ ਨਗਰ ਮਝਾਰ ਤੇ ਸਾਨੂੰ ਸਾਰਿਆਂ ਨੂੰ ਹੁਕਮ ਕੀਤਾ ਵੀ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ। ਪ੍ਰਤੀਤ ਸਜੈ, ਬ੍ਰਤ ਗੌਰ ਮੜੀ ਮੱਠ। ਕੀ ਕਿਹਾ ਭੈਣੋ? ਜਿਨ੍ਹਾਂ ਨੂੰ ਆਂਦਾ ਬੋਲਿਓ। ਬ੍ਰਤ ਗੌਰ ਮੜੀ ਮੱਠ, ਗੱਜ ਕੇ ਕਹੋ ਮੜੀ ਮੱਠ। ਭੁੱਲ ਕੇ ਵੀ ਮੇਰੀਆਂ ਧੀਆਂ ਇਹਨਾਂ ਕਰਮ ਕਾਂਡਾਂ ਪਿੱਛੇ ਨਹੀਂ ਪੈਣਗੀਆਂ। ਗੱਲ ਕੱਲੀ ਇਹ ਨਹੀਂ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਦਿੱਤੀ ਹੈ। ਕੀ ਕੀਤਾ? 41 ਸਾਲ ਭਰ ਜਵਾਨੀ ਦਾ ਸਮਾਂ ਹੈ ਤੇ ਸਾਰਾ ਕੁਝ ਕੁਰਬਾਨ ਕਰਨ ਵਾਲੇ ਸੱਚੇ ਪਾਤਸ਼ਾਹ ਆਪਣੀ ਜਵਾਨੀ ਵੀ ਨਿਸ਼ਾਵਰ ਕਰਕੇ ਜਾ ਰਹੇ। ਸਿੱਖਾਂ ਨੇ ਪੁੱਛਿਆ ਸੀ ਮਹਾਰਾਜ ਨੂੰ ਅੱਜ ਦੇ ਦਿਨ ਕਿ ਠੀਕ ਹੈ ਸਤਿਗੁਰ ਜੀ, ਸੰਸਾਰ ਤੇ ਸਰੀਰ ਕਰਕੇ ਸਾਰੇ ਅੱਖਾਂ ਤੋਂ ਓਝਲ ਹੁੰਦੇ ਨੇ, 9 ਪਾਤਸ਼ਾਹੀਆਂ ਵੀ ਹੁੰਦੀਆਂ ਆਈਆਂ ਨੇ, ਰੱਬੀ ਵਿਧਾਨ ਹੈ,
ਪੰਚ ਤਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ ਜਹਨ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਰੱਬੀ ਵਿਧਾਨ ਹੈ, ਅਸੀਂ ਮੰਨਦੇ ਹਾਂ, ਪਰ ਸਾਡੀ ਮਾਨਸਿਕਤਾ ਜਦੋਂ ਕਿਸੇ ਨੇ ਜਾਣਾ ਹੁੰਦਾ, ਕਈ ਵਾਰੀ ਵੇਖੋ ਚਲੇ ਜਾਣ ਦਾ ਸਭ ਨੂੰ ਦੁੱਖੜਾ ਹੁੰਦਾ, ਸਾਡੇ ਮਾਪੇ ਜਾਨਾਂ ਤੋਂ ਪਿਆਰੇ, ਪਰ ਜਦੋਂ 80 90 ਵਰੇ ਦੀ ਉਮਰ ਭੋਗਦੇ ਅਸੀਂ ਮੈਂਟਲੀ ਪ੍ਰਪੇਅਰ ਹੁੰਦੇ ਹਾਂ ਵੀ ਹੁਣ ਜਾਣ ਦਾ ਵੇਲਾ। ਤੇ ਸਿੰਘਾਂ ਨੇ ਕਿਹਾ ਮਹਾਰਾਜ ਜੀ 41 ਸਾਲ 9 ਮਹੀਨੇ ਦੀ ਸਰੀਰ ਕਾਰਬਲਾ, ਮਤਲਬ ਭਰ ਜਵਾਨੀ ਦਾ ਸਮਾਂ ਸੱਚੇ ਪਾਤਸ਼ਾਹ ਜੀ। ਠੀਕ ਸਰੀਰ ਕਰਕੇ ਸਾਰਿਆਂ ਨੇ ਅੱਖੋਂ ਓਲੇ ਹੋਣਾ, ਪਰ ਮਹਾਰਾਜ ਜੀ ਅਸੀਂ ਅਜੇ ਅੰਦਰੋਂ ਤਿਆਰ ਨਹੀਂ ਹਾਂ, ਇਸ ਵਿਯੋਗ ਨੂੰ ਕਿਵੇਂ ਚੱਲਾਂਗੇ? ਭਰ ਜਵਾਨੀ ਵਿੱਚ ਕਿਉਂ ਸਾਥੋਂ ਜੁਦਾ ਹੋਣ ਲੱਗੇ ਸਰੀਰ ਕਰਕੇ ਮਹਾਰਾਜ? ਤੇ ਕਲਗੀਧਰ ਪਿਤਾ ਜੀ ਨੇ ਇੱਕ ਗੱਲ ਕਹੀ ਸੀ ਗੁਰਮੁਖੋ, ਅੱਜ ਦੇ ਦਿਨ ਮਹਾਰਾਜ ਕਹਿੰਦੇ ਸਿੱਖੋ, ਮੈਂ ਆਪਣਾ ਘਰ ਉਜਾੜਿਆ ਤਾਂ ਕਿ ਤੁਹਾਡਾ ਘਰ ਵਸਦਾ ਰਹੇ। ਮੈਂ ਆਪਣੀਆਂ ਖੁਸ਼ੀਆਂ, ਹਾਸੇ, ਰੌਣਕਾਂ ਨਿਸ਼ਾਵਰ ਕੀਤੀਆਂ, ਕੁਰਬਾਨ ਕੀਤੀਆਂ ਤਾਂ ਕਿ ਤੁਹਾਡੇ ਘਰਾਂ 'ਚ ਹਾਸੇ, ਖੁਸ਼ੀਆਂ, ਰੌਣਕਾਂ ਸਦਾ ਬਰਕਰਾਰ ਰਹਿਣ। ਮੈਂ ਆਪਣੇ ਜਿਗਰ ਦੇ ਟੁਕੜੇ ਕਰਵਾਏ ਤਾਂ ਕਿ ਤੁਹਾਡੇ ਵਿਹੜੇ ਦੀਆਂ ਰੌਣਕਾਂ ਸਲਾਮਤ ਰਹਿਣ। ਮੈਂ ਆਪਣੀ ਕਲਗੀ, ਮੈਂ ਆਪਣੀ ਸ਼ਾਨ, ਮੈਂ ਆਪਣਾ ਤੇਜ਼ ਪ੍ਰਤਾਪ ਸਾਰਾ ਕੁਝ ਪੰਥ ਦੀ ਝੋਲੀ 'ਚ ਪਾਇਆ। ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। ਮਹਾਰਾਜ ਕਹਿੰਦੇ ਮੈਂ ਸਾਰਾ ਤੇਜਸਵੀ ਜਲਾਲ ਖਾਲਸੇ ਦੀ ਝੋਲੀ 'ਚ ਪਾਇਆ। ਮੈਂ ਖੁਸ਼ੀਆਂ, ਹਾਸੇ, ਮੈਂ ਪੁੱਤਰਾਂ ਦੇ ਜੋੜੇ ਖਾਲਸਾ ਪੰਥ ਦੀ ਝੋਲੀ 'ਚ ਪਾਏ। ਮੈਂ ਆਪਣੇ ਘਰ ਦੀਆਂ ਰੌਣਕਾਂ, ਬਹਾਰ ਸਭ ਕੁਝ ਖਾਲਸਾ ਪੰਥ ਦੀ ਝੋਲੀ 'ਚ ਪਾਇਆ। ਤੇ ਮੈਂ ਆਪਣੀ ਜਵਾਨੀ ਵੀ ਖਾਲਸਾ ਪੰਥ ਦੀ ਝੋਲੀ 'ਚ ਪਾਉਣ ਲੱਗਾ ਤਾਂ ਕਿ ਮੇਰਾ ਪੰਥ ਸਦਾ ਚੜ੍ਹਦੀ ਕਲਾ 'ਚ ਜਵਾਨ ਰਹੇ। ਉਹਨਾਂ ਦੀਆਂ ਬਖਸ਼ਿਸ਼ਾਂ ਦਾ ਦਿਹਾੜਾ ਅੱਜ ਸਾਧ ਸੰਗਤ। ਕੀ ਨਹੀਂ ਕੁਰਬਾਨ ਕੀਤਾ ਮਹਾਰਾਜ ਨੇ ਸਾਡੇ ਤੋਂ। ਗੁਰੂ ਕੇ ਪਿਆਰੇ ਕੀਰਤਨੀਏ ਸ਼ਬਦ ਸੁਣਾ ਰਹੇ ਸੀ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਤੇ ਆਈ ਹੈ? ਦੂਜਾ ਕੌਣ ਤੇ ਆਈ ਹੈ? ਕੋਈ ਚਿਤਵ ਸਕਦੇ ਅਸੀਂ ਚਿੱਤ ਵਿੱਚ? ਕੋਈ ਕਲਪਨਾ ਕਰ ਸਕਦੇ ਅਸੀਂ ਚਿੱਤ ਵਿੱਚ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਸਿਰ ਦੇ ਉੱਤੇ ਸਰਦਾਰੀ ਰੱਖ ਦਿੱਤੀ। ਸਿਰ ਤੇ ਪਹਿਲਾਂ ਵੀ ਸੀ ਦੁਨੀਆ ਦੇ, ਪਰ ਉਹ ਸਿਰ ਮੁਥਾਜ ਸਨ, ਉਹ ਸਿਰ ਲਾਚਾਰ ਸਨ, ਉਹ ਸਿਰ ਬੇਵੱਸ ਸਨ, ਉਹ ਸਿਰ ਗੁਲਾਮ ਸਨ ਸੋਚ ਕਰਕੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਗੁਲਾਮੀ ਦੀ ਛੱਟ ਲਾ ਕੇ ਇਸ ਸਿਰ ਦੇ ਉੱਤੇ ਤਾਜ ਰੱਖਿਆ, ਆਪਣਾ ਸਰਦਾਰੀ ਦਾ ਤਾਜ। ਤੇ ਇਸ ਸਿਰ ਨੂੰ ਇਹ ਮਾਣ ਦਿੱਤਾ ਕਿ ਇਹ ਸਿਰ ਹੁਣ ਕਿਸੇ ਅੱਗੇ ਨਹੀਂ ਝੁਕੇਗਾ। ਇਹ ਸਰਦਾਰੀ ਦਾ ਤਾਜ ਰੱਖ ਕੇ ਕਿਹਾ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਉਹਨੇ ਪਾਤਸ਼ਾਹਤ ਦਾ ਰੁਤਬਾ ਦਿੱਤਾ ਸਾਨੂੰ ਸਾਧ ਸੰਗਤ। ਤੇ ਜਿਹਨੇ ਸਾਨੂੰ ਭਿਖਾਰੀਆਂ ਤੋਂ ਪਾਤਸ਼ਾਹ ਬਣਾਇਆ, ਉਸ ਸਾਹਿਬ ਦਾ ਦਰ ਛੱਡ ਕੇ, ਉਹ ਰਾਜ ਦੇਣ ਵਾਲਾ ਰਾਜਾ ਛੱਡ ਕੇ ਦੂਜੇ ਪਾਸੇ ਕਿੱਧਰ ਝਾਕ ਰੱਖਾਂ? ਕਿ ਦੁਨੀਆ ਤੇ ਦਾਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ, ਜਿਹੜਾ ਤੁਹਾਡੀਆਂ ਖੁਸ਼ੀਆਂ ਵਾਸਤੇ ਪੁੱਤਰ ਕੁਰਬਾਨ ਕਰਦੇ, ਜਿਹੜਾ ਤੁਹਾਡੇ ਘਰ ਵਸਾਉਣ ਵਾਸਤੇ ਆਪਣਾ ਘਰ ਉਜਾੜਦਾ, ਜਿਹੜਾ ਆਪਣੀ ਜਵਾਨੀ ਨਿਸ਼ਾਵਰ ਕਰਦਾ, ਆਪਣੇ ਹਾਸੇ, ਆਪਣੇ ਸਕੂਨ ਦੇ ਪਲ ਸਭ ਕੁਝ ਖਾਲਸਾ ਪੰਥ ਤੋਂ ਵਾਰ ਦਿੰਦਾ। ਤੇ ਫਿਰ ਕਹਿੰਦਾ ਵੀ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਇੱਥੇ ਬਸ ਨਹੀਂ, ਕਹਿੰਦੇ ਖਾਲਸਾ ਸ਼ਹਿਨਸ਼ਾਹ ਹੋਏਗਾ ਤੇ ਗੋਬਿੰਦ ਸਿੰਘ ਨੌਕਰ ਹੋਏਗਾ। ਮੰਗਦਾ ਕੀ ਹੈ ਗੁਰੂ ਗੋਬਿੰਦ ਸਿੰਘ ਇਸ ਦੇ ਬਦਲੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪ੍ਰੀਤ 'ਚ ਬੈਠੇ ਗੁਰਸਿੱਖੋ, ਅਸੀਂ ਭੇਟ ਕੀ ਕਰਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ? ਪੈਸੇ। ਠੀਕ ਹੈ, ਇਹ ਪੈਸਿਆਂ ਨਾਲ ਲੰਗਰ ਲੱਗਣਗੇ, ਲੋੜਵੰਦਾਂ ਦੀ ਮਦਦ ਹੋਏਗੀ, ਪਰਉਪਕਾਰ ਦੇ ਕੰਮ ਹੋਣਗੇ। ਗੁਰੂ ਨੂੰ ਪੈਸਿਆਂ ਦੀ ਲੋੜ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਦਾਤਾ ਜਿਹੜਾ ਸਾਰਾ ਕੁਝ ਸਾਥੋਂ ਨਿਸ਼ਾਵਰ ਕਰ ਰਿਹਾ, ਤੇ ਉਹਦੇ ਬਦਲੇ 'ਚ ਮੰਗ ਕੀ ਰਿਹਾ? ਉਹ ਕਹਿੰਦਾ ਤੁਸੀਂ ਰਹਿਤ ਵਿੱਚ ਆ ਜਾਓ। ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਆ? ਤੁਸੀਂ ਰਹਿਤ ਵਿੱਚ ਆ ਜਾਓ, ਮੈਂ ਇਹ ਤੁਹਾਡੇ ਕੋਲ ਮੰਗਦਾ, ਸਾਰਾ ਕੁਝ ਤੁਹਾਡੇ ਤੋਂ ਕੁਰਬਾਨ ਕਰਦਾ, ਮੈਂ ਤੁਹਾਡਾ ਨੌਕਰ ਰਖਵਾਵਾਂਗਾ ਤੇ ਤੁਹਾਨੂੰ ਮੈਂ ਆਪਣੇ ਸਾਹਿਬ ਮੰਨਾਂਗਾ। ਕਦੀ ਦੁਨੀਆ 'ਚ ਸੁਣਿਆ ਕਿਸੇ ਇਸਟ ਨੇ ਗੱਲ ਕਹੀ ਹੋਵੇ? ਦੁਨੀਆ 'ਚ ਸੁਣਿਆ ਕਿਸੇ ਮੁਰਸ਼ਿਦ ਨੇ ਗੱਲ ਕਹੀ ਹੋਵੇ? ਅੱਲਾ ਯਾਰ ਖਾਂ ਜੋਗੀ ਸ਼ਬਦ ਲਿਖਦੇ ਆ ਬੜੇ ਕਮਾਲ ਦੇ, ਕਿੱਦਾਂ ਸਿੱਖਾਂ ਨਾਲ ਪਿਆਰ ਕਰਦੇ ਨੇ ਕਲਗੀਧਰ ਪਿਤਾ। ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਸਨ, ਉਹਨਾਂ ਨੂੰ ਜੱਫੀ 'ਚ ਲੈ ਕੇ ਮੇਰਾ ਗੁਰੂ ਗੋਬਿੰਦ ਸਿੰਘ ਕਹਿੰਦਾ ਰੰਗਰੇਟਾ ਗੁਰੂ ਕਾ ਬੇਟਾ।
मेरा पुत्र है कहते खालसा, दुनिया नीज ऐसी लाल तुझ बिन कौन करे। गरीब निवाज की है, वो गरीब निवाज रुलदे होना सी असी साध संगत। जिनकी जात बरन कुल नाही, सरदारी ना भई किदाही, तिन्ही को सरदार बनाऊं, तबै गोबिंद सिंह नाम कहाऊं। जिन्होंने लोग नीच कह के दुरकारते सन, ये झीवर ने, ये शिंबे ने, ये नाई ने, ते चंडालां दी गिनती च जट्टां नूं गिणदे सी। एवें अभिमानी ना बणीए। उन्होंने चुक के धरती तो मेरे सतगुरु जी ने सिर दे ताज बना के कहा, खालसा मेरो सज्जन सूरा, खालसा मेरो सतगुर पूरा। किहड़ी वडियाई मेरे साहिब ने सानू नहीं दित्ती जी। ते उहदे बदले विच मंगदे की है कि सिखा तू रहत विच आ जा, फिर मैं तेरा ते तू मेरा। रहत प्यारी मुझको, बोलो ना सारे, रहत प्यारी मुझको, सिख प्यारा ना। ये गल्लां साडे वास्ते ने साध संगत। वन वे ट्रैफिक नहीं है कि मैं थोड़ा उच्ची थां ते बह गया तो मैं ज्ञानी हो गया। नहीं भाई, आपां मिल के गुरु दियां बख्शिशां साझियां करन आए हां। की फर्ज ने साडे गुरु प्रति, गुरु पंथ प्रति। किन्नी क जरूरी होएगी ये फुलवाड़ी, जिहड़ी फुलवाड़ी नूं ला के मेरे गुरु गोबिंद सिंह अपने पुत्तां दा खून पा के फुलवाड़ी सिंजदे आ। अपने जिगर दे टुकड़ियां दा खून पा के जिहड़ी फुलवाड़ी नूं सिंजदे आ, ते साडे उस फुलवाड़ी प्रति कोई फर्ज नहीं। मत सोचना कि तुहाडीਆਂ गोदियां 'ਚ खेलदे बाल तुहाडे ने जां इन्हां दी जिंदगी अपनी निजी है। इन्हां नूं एहसास कराओ कि तुहाडी जिंदगी निजी नहीं, तुहाडी जिंदगी गुरु गोबिंद सिंह दी अमानत है। ये पुत्र परिवार साडा निजी नहीं। इन्हां नूं पालदिआं चेता रखो, ये गुरु गोबिंद सिंह दी फुलवाड़ी दे फुੱਲ ने, ते इन्हां नूं खिड़ियां रखना साडा धर्म बन जांदा है। ਉਹ ਮੇਰੇ ਸਤਿਗੁਰੂ ਕੀ नहीं सिख ਨੂੰ दे रहे। जोगी जी सानू तस्वीर दिखाते चमकौर दी गढ़ी दी। जिन सिंगों ने कल मौत के साहिल था उतरना, जिन खालसों ने कल जंग में है मरना। गुरु साहब कहते तुसीं अज आराम करोगे तो गोबिंद सिंह तुहाडा नौकर बन के अज पहरा देवेगा। दुनिया विच ऐसा मुरशद नहीं मिलना गुरसिखो, ਜਿਹੜਾ ਸੇਵਕਾਂ ਨੂੰ ਦਾਤੇ ਬਣਾ ਦਿੰਦਾ ਤੇ ਆਪ ਝੋਲੀ ਅੱਡ ਕੇ ਖਾਲਸੇ ਦੇ ਸਾਹਮਣੇ ਖੜ ਕੇ ਕਹਿੰਦਾ ਕਿ ਮੈਨੂੰ ਖੰਡੇ ਦੀ ਪੌਹਲ ਬਖਸ਼ੋ, ਤੁਸੀਂ ਦਾਤੇ ਹੋ ਤੇ ਗੋਬਿੰਦ ਸਿੰਘ ਤੁਹਾਡਾ ਮੰਗਤਾ ਹੈ। ਦੁਨੀਆ ਤੇ ਹੈ ਕੋਈ ਐਸਾ ਜਿਹੜਾ ਮੰਗਤਾ? ਉਹ ਮੰਗਤਾ ਹੀ ਰਿਹਾ। ਮੇਰੇ ਸਤਿਗੁਰੂ ਜੀ ਨੇ ਮੰਗਤਿਆਂ ਨੂੰ ਦਾਤੇ ਬਣਾਇਆ। ਐਵੇਂ ਨਹੀਂ ਨਿਸ਼ਾਨ ਝੁੱਲ ਰਹੇ, ਐਵੇਂ ਨਹੀਂ ਲੱਖਾਂ ਲੋਕਾਂ ਵਾਸਤੇ ਲੰਗਰ ਤਿਆਰ ਹੋ ਜਾਂਦੇ। ਉਹਦੀ ਕਲਾ ਵਰਤਦੀ ਆ ਤਾਂ ਤਿਆਰ ਹੁੰਦੇ ਆ। ਕਹੋ ਕਿਸੇ ਅਮੀਰਜ਼ਾਦੇ ਨੂੰ, ਕਹੋ ਕਿਸੇ ਦੁਨੀਆ ਦੀ ਵੀਟੋ ਪਾਵਰ ਨੂੰ, ਝੰਡੇ ਤੇ ਬੜਿਆਂ ਦੇ ਝੁਲਦੇ ਆ। ਕੋਈ ਖਵਾ ਸਕਦਾ ਰੋਟੀ ਇੱਦਾਂ? ਇੱਕ ਕਲਾ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪੰਥ ਦੇ ਅੰਦਰ। ਤੇ ਜੇ ਇਹਦਾ ਅਹਿਸਾਸ ਹੋਏਗਾ, ਇਸ ਕਲਾ ਨੂੰ ਸਾਂਭ ਕੇ ਰੱਖਾਂਗੇ ਅਸੀਂ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾਂ ਉਤਰਨਾ, जिन खालसों ने कल जंग में है मरना, बाली से हुआ जब इन शहीदों के गुजरना। महाराज टहल रहे ने ते सिख विश्राम कर रहे हैं। वो गुरु गोबिंद सिंह ते अज भी पहरेदार बन के तेरी राखी वास्ते खड़ा है। सिखा कदी अखां खोल के ते वेख, वो गरीब नवाज है, ਉਹਦੇ वर्गा कोई नहीं है। और दूजा कौन ध्याई है? गुरु के कीर्तनीय सुना रहे सी ते मैनूं ऐ लग रहा जिवें सानूं पुछ रहे ने भी दसो किहदी झाक रखदे हो, किहदे पैरां 'ਚ सिर रखोगे? ਜਿਹੜੇ ਰੁਲਦੇ ਹੋਏ ਸਿਰ ਤੇ ਗੁਰੂ ਗੋਬਿੰਦ ਸਿੰਘ ਆਪਣਾ ਤਾਜ ਰੱਖ ਰਹੇ ਹੈ, ਆਪਣੀ ਸਰਦਾਰੀ ਰੱਖ ਰਹੇ ਹੈ। ਇਹ ਰੂਪ ਸਾਡਾ ਨਹੀਂ ਹੈ ਗੁਰਸਿੱਖੋ। ਇਹ ਰੂਪ ਕਿਹਦਾ? ਖਾਲਸਾ ਮੇਰੋ। ਮਹਾਰਾਜ ਕਹਿੰਦੇ ਮੇਰਾ ਰੂਪ ਹੈ। ਤੇ ਜਦੋਂ ਇਸ ਰੂਪ ਨੂੰ ਕਦੀ ਨਾਈ ਦੀ ਕੁਰਸੀ ਤੇ ਬੈਠ ਕੇ, ਮਾਫ ਕਰਨਾ, ਉਹਨੂੰ ਇੱਕ ਵਾਰੀ ਚੇਤਾ ਕਰ ਲਈਏ ਵੀ ਕਿਸ ਕੀਮਤ ਤੇ ਦਿੱਤਾ ਸੀ ਗੁਰੂ ਨੇ ਰੂਪ ਸਾਨੂੰ, किस कीमत ते दिता सी ये ताज सानू। ते ताज दे के नहीं कह के मैं एहसान कर रहा, कहते तुसी मेरे ते एहसान कर रहे हो। इन्हीं की कृपा के सजे हम हैं, नहीं मोसे गरीब करोड़ पर। एडी वडियाई दुनिया च कौन देगा भाई? ਉਹਦੀ ਸੁਰਤ ਨਾਲ ਜੋੜਿਓ ਜਰਾ, ਐਨ ਚਰਨਾਂ 'ਚ ਇੱਕ ਮਿਕ ਹੋ ਕੇ। ਮੇਰਾ ਜੀ ਕਰਦਾ ਤੁਹਾਡੇ ਅੰਦਰ ਉਹਦਾ ਰੂਪ ਵਸ ਜੇ ਜਦੋਂ ਤੁਸੀਂ ਪੜੋਗੇ। आपे आप गरीब निवाजा, आपे आप गरीब निवाजा, आप गरीब निवाजा, आपे आप गरीब निवाजा।
ਗੱਜ ਕੇ। सब राजन के राजा तुम हो, सब राजन के राजा, सब राजन के राजा तुम हो, सब राजन के राजा। गुंजा आपे आप गरीब नवाजा, आपे आप गरीब नवाजा। आपे आप गरीब नवाजा, आपे आप गरीब नवाजा। ਇੰਨੀ ਗਰੀਬ ਨਵਾਜੀ ਕਿ ਸਾਰਾ ਕੁਝ ਸਾਡੀ ਝੋਲੀ 'ਚ ਪਾ ਕੇ ਫਿਰ ਕਹਿ ਰਹੇ ਨੇ ਕਿ ਤੁਸੀਂ ਸਾਹਿਬ ਤੇ ਗੋਬਿੰਦ ਸਿੰਘ ਨੌਕਰ, ਤੇ ਉਹਦੇ ਬਦਲੇ 'ਚ ਮੰਗਦੇ ਕੀ? ਰਹਿਤ, ਰਹਿਣੀ ਰਹਿ। ਬੋਲੋ ਸਾਰੇ, ਰਹਿਣੀ ਰਹਿ ਸੋਈ ਸਿੱਖ। ਤੇ ਫਿਰ ਉਹ ਸਾਹਿਬ ਮੈਂ ਉਸਕਾ ਚਿਹਰਾ। ਮੈਨੂੰ ਖੁਸ਼ੀ ਹੁੰਦੀ ਨਿੱਕੇ ਨਿੱਕੇ ਬੱਚਿਆਂ ਦੇ ਅੰਦਰ ਮਾਪਿਆਂ ਨੇ ਜੋ ਜਜ਼ਬਾ ਸਿੰਚਿਆ, ਤੇ ਮੈਨੂੰ ਸਿੱਖਿਆ ਮਿਲ ਰਹੀ ਕਿ ਕਿਵੇਂ ਇਹਨਾਂ ਕੋਲੋਂ ਜਜ਼ਬਾ ਲੈਣਾ। ਤੁਸੀਂ ਵੀ ਸਿੱਖਿਓ ਥੋੜਾ ਜਿਹਾ। ਉਹ ਸਾਹਿਬ ਮੈਂ ਉਸਕਾ ਚੇਰਾ, ਚੇਰਾ ਦਾ ਮਤਲਬ ਹੈ ਸੇਵਕ, ਦਾਸ। ਕਹਿੰਦੇ ਤੁਸੀਂ ਰਹਿਤ ਕਮਾ ਲਿਓ ਤੇ ਮੈਂ ਨੌਕਰਾਂ ਵਾਂਗ ਤੁਹਾਡੀ ਚਾਕਰੀ ਕਰਨ ਵਾਸਤੇ ਖੜਾ ਹੋਵਾਂਗਾ। ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ। ਉਹ ਕਲਗੀਧਰ ਪਿਤਾ ਦੀਆਂ ਰਹਿਮਤਾਂ ਦਾ ਦਿਹਾੜਾ ਹੈ ਅੱਜ। ਮਤ ਸੋਚਣਾ ਵੀ ਗੁਰੂ ਗਿਆ ਕਿਤੇ। ਮੇਰਾ ਗੁਰੂ ਤੇ ਹਾਜ਼ਰ ਨਾਜ਼ਰ। ਜਿੱਦਣ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਇਆ, 5 ਸਿੰਘਾਂ ਨੂੰ ਤਾਬਿਆ ਖੜਿਆ ਕੀਤਾ। ਭਾਈ ਸੰਤੋਖ ਸਿੰਘ, ਭਾਈ ਹਰ ਸਿੰਘ, ਭਾਈ ਦੀਪ ਸਿੰਘ, ਭਾਈ ਮਨੀ ਸਿੰਘ, ਭਾਈ ਗੁਰਬਖਸ਼ ਸਿੰਘ। ਇੱਥੇ ਛੋਟੀ ਜਿਹੀ ਬੇਨਤੀ ਕਰ ਲਵਾਂ। ਮਹਾਰਾਜ ਨੇ ਕਿੱਦਾਂ ਖਾਲਸੇ ਨੂੰ ਅਧਿਕਾਰ ਦਿੱਤਾ। ਸਖਸ਼ੀ ਪੂਜਾ ਨਹੀਂ ਸ਼ੁਰੂ ਕੀਤੀ। ਜਿੱਦਣ ਖਾਲਸਾ ਸਾਜਿਆ, ਪੰਜਾਂ ਨੂੰ ਅਧਿਕਾਰ, ਆਪਣਾ ਗੁਰੂ ਵਾਲਾ ਰੁਤਬਾ ਜਿਹੜਾ ਸੀ, ਗੁਰੂ ਵਾਲਾ ਜਿਹੜਾ ਅਧਿਕਾਰ ਸੀ, ਉਹ ਵੀ ਖਾਲਸੇ ਨੂੰ ਦੇ ਦਿੱਤਾ। ਕੋਈ ਆਪਣੇ ਜੁੰਦੇ ਜੀ ਪਿਓ ਅਧਿਕਾਰ ਨਹੀਂ ਦਿੰਦਾ ਆਪਣਾ। ਉਹਨਾਂ ਨੇ ਸਿਗਨੇਚਰ ਦਾ ਰਾਈਟ ਖਾਲਸੇ ਨੂੰ ਦੇ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਇੱਕ ਵੀ ਸਿੱਖ ਨੂੰ ਆਪਣੇ ਹੱਥੀਂ ਦੀਕਸ਼ਤ ਨਹੀਂ ਕਰਾਂਗਾ। ਹੁਣ ਦੀਖਿਆ ਕੌਣ ਦੇਗਾ? ਦੀਖਿਆ ਦੇਣੀ ਖੰਡੇ ਦੀ ਪਹੁਲ ਬਖਸ਼ਣੀ। ਜੇ ਦੀਖਿਆ ਕੌਣ ਦੇਗਾ? ਤੁਹਾਡੇ ਵਿੱਚੋਂ 5 ਉੱਠਣਗੇ ਤਿਆਰ ਬਰ ਤਿਆਰ, ਉਹ 5 ਬਾਣੀਆਂ ਦਾ ਪਾਠ ਕਰਨਗੇ, ਬਾਟੇ 'ਚ ਖੰਡਾ ਫੇਰਨਗੇ, ਦ੍ਰਿਸ਼ਟੀ ਟਿਕੇਗੀ। ਤੇ ਜਦੋਂ ਉਹਦੇ ਅੰਦਰ ਦ੍ਰਿਸ਼ਟੀ ਟਿਕ ਕੇ ਬਾਣੀ ਦਾ ਪ੍ਰਵਾਹ ਚੱਲੇਗਾ, ਮੁਰਦਿਆਂ ਨੂੰ ਜਵਾਉਣ ਵਾਲਾ ਅੰਮ੍ਰਿਤ ਤਿਆਰ ਹੋਵੇਗਾ। ਉਹਦੇ 'ਚ ਗੁਰੂ ਦੀ ਕਲਾ ਵਰਤੇਗੀ। ਫਿਰ ਰਾਈਟ ਖਾਲਸੇ ਦੇ ਹੱਥ ਵਿੱਚ ਦੇ ਦਿੱਤਾ। ਐਡਾ ਵੱਡਾ ਰੁਤਬਾ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਈਅਤ ਬਿਰਦ, ਹਉ ਖਾਲਸੇ ਕਾ ਖਾਲਸਾ ਮੇਰੋ। ਕਿੱਦਾਂ? ਓਤ ਪੋਤ ਸਾਗਰ ਬੰਦੇਰੋ। ਜਿਵੇਂ ਸਮੁੰਦਰ ਦੇ ਵਿੱਚ ਬੂੰਦ ਪੈ ਕੇ ਸਮੁੰਦਰ ਬਣ ਜਾਂਦੀ ਹੈ, ਕਹਿੰਦੇ ਮੈਂ ਖਾਲਸੇ ਵਿੱਚ ਤੇ ਖਾਲਸਾ ਮੇਰੇ ਵਿੱਚ। ਆਪਣਾ ਅਧਿਕਾਰ ਖਾਲਸੇ ਨੂੰ ਦੇ ਦਿੱਤਾ ਤੇ ਆਪ ਮੰਗਤੇ ਬਣ ਕੇ ਖਾਲਸੇ ਨੂੰ ਕਿਹਾ ਮੈਨੂੰ ਖੰਡੇ ਦੀ ਪਹੁਲ ਬਖਸ਼ੋ। ਉਦਣ 5 ਪਿਆਰੇ ਸਾਹਿਬ ਕੌਣ ਨੇ? ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਜਿੱਦਣ 5 ਦਾ ਹੁਕਮ ਮੰਨ ਕੇ ਚਮਕੌਰ ਦੀ ਗੜੀ ਨੂੰ ਛੱਡਦੇ ਨੇ, ਉਦਣ 5 ਪਿਆਰੇ ਕੌਣ ਨੇ? ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਜਿੱਦਣ 5 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਖੜੇ ਕਰਕੇ ਮੱਥਾ ਟੇਕ ਕੇ ਗੁਰਤਾ ਦਿੰਦੇ ਨੇ, ਉਦਣ 5 ਪਿਆਰੇ ਕੌਣ ਨੇ? ਭਾਈ ਸੰਤੋਖ ਸਿੰਘ, ਭਾਈ ਹਰ ਸਿੰਘ, ਭਾਈ ਇਮਾਨ ਸਿੰਘ, ਭਾਈ ਸਾਹਿਬ, ਭਾਈ ਮਨੀ ਸਿੰਘ, ਖਿਮਾ ਕਰਨਾ, ਭਾਈ ਦੀਪ ਸਿੰਘ। ਬਾਬਾ ਦੀਪ ਸਿੰਘ ਜੀ ਨਹੀਂ, ਉੱਥੇ ਭਾਈ ਦੀਪ ਸਿੰਘ ਜੀ ਹੋਰ ਸਨ, ਤੇ ਭਾਈ ਗੁਰਬਖਸ਼ ਸਿੰਘ। ਮਤਲਬ ਪਤਾ ਕੀ ਸੀ ਕਿ ਇੱਥੇ ਵੀ ਸਖਸ਼ੀ ਪੂਜਾ ਨਹੀਂ ਪਈ, ਇਹਨਾਂ 5 ਨੂੰ ਰਾਈਟ ਦਿੱਤਾ। ਸਾਰੇ ਪੰਥ ਨੂੰ ਅਧਿਕਾਰ ਹੈ ਤੇ ਪੰਥ ਵਿੱਚੋਂ 5 ਜਿਹੜੇ ਉੱਠਣਗੇ ਸਾਰੇ ਪੰਥ ਦੀ ਪ੍ਰਵਾਨਗੀ ਨਾਲ, ਉਹ ਪੰਥ ਦੀ ਨੁਮਾਇੰਦਗੀ ਕਰ ਰਹੇ ਹੋਣਗੇ। ਕਿੱਡੇ ਕਮਾਲ ਦਾ ਪੰਚ ਪ੍ਰਧਾਨੀ ਸਿਸਟਮ ਦਿੱਤਾ। ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨਾਲ 5 ਤੋਰੇ, ਬਾਬਾ ਬਾਜ ਸਿੰਘ, ਵਿਨੋਦ ਸਿੰਘ, ਕਾਹਨ ਸਿੰਘ, ਰਣ ਸਿੰਘ ਤੇ ਦਇਆ ਸਿੰਘ। 5 ਦੀ ਅਗਵਾਈ 'ਚ ਚੱਲਣਾ। ਡਿਕਟੇਟਰਸ਼ਿਪ ਨਹੀਂ ਸੀ ਦਿੱਤੀ ਸਾਨੂੰ ਸਾਧ ਸੰਗਤ। ਸਾਡਾ ਨੁਕਸਾਨ ਕਿਉਂ ਹੋ ਰਿਹਾ? ਭਾਵੇਂ ਉਹ ਰਾਜਸੀ ਤੌਰ ਤੇ ਹੈ, ਭਾਵੇਂ ਧਾਰਮਿਕ ਤੌਰ ਤੇ ਹੈ।
ਕੱਲਾ ਰਾਜਸੀ ਤੌਰ ਤੇ ਬੰਦਿਆਂ ਦਾ ਪ੍ਰਭਾਵ ਨਹੀਂ ਪਿਆ, ਧਾਰਮਿਕ ਤੌਰ ਤੇ ਵੀ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਅਸੀਂ ਗਿੜਗੜਾਉਣ ਲੱਗ ਪਏ, ਮੁਥਾਜ ਹੋ ਗਏ। ਸਾਧ ਸੰਗਤ, ਸਾਨੂੰ ਗੁਰੂ ਨੇ ਮੁਥਾਜ ਕੀਤਾ ਹੀ ਨਹੀਂ ਸੀ, ਸਾਨੂੰ ਤੇ ਆਤਮ ਵਿਸ਼ਵਾਸ ਦਿੱਤਾ ਸੀ ਮਹਾਰਾਜ ਨੇ। ਦੁਸ਼ਮਣਾਂ ਦੇ ਵਿੱਚੋਂ, ਮੁਸੀਬਤਾਂ ਦੇ ਵਿੱਚੋਂ, ਹੜ੍ਹਾਂ ਦੇ ਵਿੱਚੋਂ, ਵੈਰੀਆਂ ਦੇ ਵੱਡੇ ਝੁੰਡਾਂ ਦੇ ਵਿੱਚੋਂ ਕਿੱਦਾਂ ਚੜ੍ਹਦੀ ਕਲਾ 'ਚ ਨਿੱਤਰ ਕੇ ਸਾਹਮਣੇ ਆਉਣਾ ਸੀ। ਉਹ ਬਖਸ਼ਿਸ਼ਾਂ ਸਾਂਭੋ, ਕਿਹੜੀਆਂ ਰਹਿਮਤਾਂ ਕਰ ਰਹੇ ਮਹਾਰਾਜ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਜਿਨ ਖਾਲਸੋਂ ਨੇ ਕੱਲ ਜੰਗ ਮੇ ਹੈ ਮਰਨਾ। ਉਹ ਸੁੱਤੇ ਨੇ ਤੇ ਸਤਿਗੁਰ ਟਹਿਲ ਰਹੇ ਨੇ, ਤੇ ਟਹਿਲਦੇ ਉਹਨਾਂ ਦੇ ਸਰਾਣੇ ਵੱਲ ਦੇ ਆਈ। ਬਾਲੀ ਸੇ ਹੁਆ ਜਬ ਇਨ ਸ਼ਹੀदों के गुजरना, मुश्किल हुआ इस जान से कदम आगे को धरना। ਉੱਥੇ ਰੁਕ ਗਏ ਮਹਾਰਾਜ। ਹਾਏ ਕਿੱਦਾਂ ਗਲਵੱਕੜੀ 'ਚ ਲੈਂਦੇ ਖਾਲਸੇ ਨੂੰ ਮੇਰੇ ਕਲਗੀਧਰ ਪਿਤਾ, ਆਪੇ ਆਪ ਗਰੀਬ ਨਿਵਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਇੱਕ ਨਿਸ਼ਚਾ ਕਰ ਲਓ ਗੁਰਸਿੱਖੋ ਆਪਣੇ ਹਿਰਦੇ 'ਚ ਅੱਜ ਦੇ ਦਿਨ। ਮੈਂ ਕਹਾਂਗਾ ਤੁਹਾਡੇ ਸਾਰੇ ਸਮਾਗਮਾਂ ਦੀ ਕੀਮਤ ਮੁੜ ਗਈ ਹੈ ਕਿ ਇਹ ਸੀਸ ਗੁਰੂ ਗੋਬਿੰਦ ਸਿੰਘ ਦੀ ਅਮਾਨਤ ਹੈ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇਰੀ ਜੋਤ ਤੋਂ ਇਲਾਵਾ ਕਿਸੇ ਅੱਗੇ ਨਹੀਂ ਚੁੱਕੇਗਾ। ਨਗਰ ਕੀਰਤਨ ਹੈ ਨਾ ਜੀ, ਤੇ ਮੈਂ ਬਾਰ-ਬਾਰ ਕਹਿ ਰਿਹਾ, ਨਗਰ ਕੀਰਤਨ ਦਾ ਅਰਥ ਕੀ ਹੈ? ਇੱਕ ਨਿਸ਼ਾਨ ਸਾਹਿਬ ਦੇ ਝੰਡੇ ਤਾਬਿਆਦਾਰੀ 'ਚ ਚੱਲਣਾ, ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ 'ਚ ਚੱਲਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ 'ਚ ਚੱਲਣਾ। ਤੇ ਇਹਦੇ ਤੋਂ ਵੱਡੀ ਕਮਿਟਮੈਂਟ ਕੀ ਹੋ ਸਕਦੀ ਹੈ? ਇਹਦੇ ਤੋਂ ਵੱਡਾ ਕੌਮ ਲਈ ਏਕਾ ਕੀ ਹੋ ਸਕਦਾ? ਕਿਸੇ ਬੰਦੇ ਦੀ ਹੈ ਹਿੰਮਤ ਕਿ ਉਹ ਨਗਰ ਕੀਰਤਨ ਦੀ ਅਗਵਾਈ ਕਰ ਲੇ? ਭਾਵੇਂ ਕਿੱਡੀ ਵੱਡੀ ਤੋਂ ਵੱਡੀ ਤਾਕਤ ਕੋਈ ਰੱਬ ਨੂੰ ਅੱਪੜ ਕੇ ਆ ਜਾਏ ਧਰਤੀ ਉੱਤੇ, ਅਗਵਾਈ ਕੌਣ ਕਰੇਗਾ? ਸ੍ਰੀ ਗੁਰੂ ਗ੍ਰੰਥ ਤੇ ਗੁਰੂ ਪੰਥ। ਸਾਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਲੜ ਲਾਇਆ, ਤੇ ਕੁਰਬਾਨ ਕਰਨ ਵਾਲਾ ਸਾਰਾ ਕੁਝ ਕਿੱਡੀ ਵੱਡੀ ਕੀਮਤ ਅਦਾ ਕਰ ਰਿਹਾ। ਕਿੱਦਾਂ ਗਲਵੱਕੜੀ 'ਚ ਲੈ ਰਿਹਾ ਸਾਨੂੰ ਉਹ। ਇੰਨਾ ਪਿਆਰ ਗੁਰਮੁਖੋ, ਇੰਨੀਆਂ ਰਹਿਮਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਹੇ ਨੇ। बाली से हुआ जब इन शहीदों के गुजरना, मुश्किल हुआ इस जान से कदम आगे को धरना। चूमा कभी हलकूम, उन्हां दियां गर्दनां नूं चुम्मिया जिन्हां गर्दनां ते कल फट चलने ने, तलवारां चलणियां ने, टुकड़े टुकड़े होने ने जिस्म, जिगर दे टुकड़े बाबा अजीत सिंह विच ने, बाबा जुझार सिंह विच ने, जानो प्यारे सिख ने। चूमा कभी हलकूम, दहन चूमने बैठे, मत्थे चुम्मे। वाह गुरु गोबिंद सिंह सच्चे पातशाह महाराज, तेरे वर्गा वाकई एवें नहीं क्या अल्लाह यारखां जोगी ने। इंसाफ करे जी में जमाना तो कह दे यकीन है कि गुरु गोबिंद सिंह जी का कोई सानी ही नहीं है। करतार की सुगंध वह नानक की कसम, जितनी भी हो दशमेश की तारीफ वह है कम। साड़ी जुबान की कहेगी भला? एक जी क्या बखाना है, ये की बयान कर लवेगी भला? ਮਹਾਰਾਜ ਕਮਾਲ ਹੋ ਗਈ ਜੀ। ਹਲਕ ਚੁੰਮਿਆ, ਮੱਥੇ ਚੁੰਮੇ। ਤੇ ਧਰਮ ਤੋਂ ਨਿਸ਼ਾਵਰ ਹੋਣ ਵਾਲਿਓ, ਧਰਮ ਕਮਾਉਣ ਤੇ ਨਿਭਾਉਣ ਵਾਲਿਓ, ਰਹਿਤ ਵਿੱਚ ਰਹਿ ਕੇ ਜ਼ਿੰਦਗੀ ਦੀਆਂ ਮੰਜ਼ਲਾਂ ਸਰ ਕਰਨ ਵਾਲਿਓ, ਭਾਵੇਂ ਘਟਨਾ ਇੱਕ ਨਾਲ ਵਾਪਰਦੀ ਹੈ ਪਰ ਉਹਦਾ ਸੁਨੇਹਾ ਸਾਰੇ ਪੰਥ ਵਾਸਤੇ ਹੈ। ਕਲਗੀ ਮਹਾਰਾਜ ਨੇ ਭਾਈ ਸੰਗਤ ਸਿੰਘ ਜੀ ਨੂੰ ਦਿੱਤੀ। ਉਹ ਕੇਵਲ ਇੱਕ ਪਾਤਰ ਨਹੀਂ, ਉਹ ਪੰਥ ਨੂੰ ਰਿਪਰੈਜ਼ੈਂਟ ਕਰ ਰਿਹਾ, ਤੇ ਪੰਥ ਨੂੰ ਕਲਗੀਆਂ ਦੇ ਕੇ ਸ਼ਹਿਨਸ਼ਾਹੀਆਂ ਦੇ ਚਿੰਨ੍ਹ ਬਖਸ਼ ਦਿੱਤੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨਗਾਰਾ, ਨਿਸ਼ਾਨ ਸਾਹਿਬ ਇੱਕ ਇੱਕ ਸਿੱਖ ਨੂੰ ਭਾਵੇਂ ਦੇ ਰਹੇ ਨੇ, ਅਸਲ 'ਚੋਂ ਬਖਸ਼ਿਸ਼ਾਂ ਪੰਥ ਤੇ ਨੇ। ਤੇ ਇੱਥੇ ਵੀ ਭਾਵੇਂ ਉਹਨਾਂ ਸਿੱਖਾਂ ਦੇ ਮਹਾਰਾਜ ਲਾਡ ਲੁਡਾ ਰਹੇ ਨੇ, ਅਸਲ 'ਚ ਲਾਡ ਸਾਰੇ ਪੰਥ ਵਾਸਤੇ ਨੇ। ਚੂਮਾ ਕਭੀ ਹਲਕੂਮ, ਦਹਨ ਚੂਮਨੇ ਬੈਠੇ। ਤੇ ਅਜ਼ਮਤ ਵੇਖੋ, ਕਮਾਲ ਵੇਖੋ ਦੁਨੀਆ ਦੇ ਅੰਦਰ, ਕਿ ਕਹਿੰਦੇ ਜਦੋਂ ਟਹਿਲਦੇ ਕਦਮਾਂ ਵੱਲ ਆਏ, ਜਬ 35 पे आए तो ਚਰਨ ਚੂਮਨੇ ਬੈਠੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਕਹਿਣਾ ਪਿਆ ਅੱਲਾ ਯਾਰਖਾਂ ਜੋਗੀ ਨੂੰ, ਸਾਫੇ ਕਭੀ ਸਿੰਘੋਂ ਕੇ ਉਠਾਤੇ हैं जमीन से, केस जो झाड़े तो ली खाक जबी से। ਮਿੱਟੀ ਵੀ ਚੁੱਕ ਕੇ ਮੱਥੇ ਨਾ ਲਾਈ ਕਿ ਮੇਰੇ ਸਿੱਖ ਰਹਿਤ ਨੂੰ ਪਰਨਾਏ ਹੋਏ ਜ਼ਿੰਦਗੀ ਦੀ ਮੰਜ਼ਲ ਨੂੰ ਸਰ ਕਰਨ ਜਾ ਰਹੇ ਆ। ਕਿੱਦਾਂ ਪਿਆਰ ਕਰਦੇ ਆ ਜਿਹੜੇ ਕਹਿੰਦੇ ਰਹਿਤ ਪਿਆਰੀ ਮੁਝ ਕੋ, ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਤੇ ਕਿਹੜੀ ਜੀ ਰਹਿਤ? ਪ੍ਰਥਮ ਰਹਿਤ ਜੇ ਜਾਣ, ਕੀ ਬੋਲਿਓ ਤੁਸੀਂ? ਪ੍ਰਥਮ ਰਹਿਤ ਜੇ ਜਾਣ, ਗੱਜ ਕੇ ਬੋਲੋ, ਪ੍ਰਥਮ ਰਹਿਤ ਜੇ ਜਾਣ। ਕਿਉਂਕਿ ਕਿਸੇ ਨੂੰ ਲੱਗੇ ਨਾ ਵੀ ਹਰਪਾਲ ਸਿੰਘ ਪਤਾ ਨਹੀਂ ਆਪਣੇ ਕੋਲੋਂ ਕਹਿ ਰਿਹਾ, ਇਹ ਗੁਰੂ ਪੰਥ ਬੋਲ ਰਿਹਾ। ਸਾਧ ਸੰਗਤ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਖੁਸ਼ੀ ਲੈਣੀ ਹੈ ਤੇ
ਕਿਉਂਕਿ ਇਹ ਗੱਲਾਂ ਦਾ ਮਾਰਗ ਨਹੀਂ ਹੈ। ਗੱਲੀ ਗਿਆਨ ਨਾ ਹੋਈ, ਗੱਲੀ ਪਿਸ਼ਤ ਨਾ ਜਾਈਏ। ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਪਿਆਰੇ ਸਿੰਘਾਂ ਦੀ ਮਿੱਟੀ ਵੀ ਚੁੱਕ ਕੇ ਮੱਥੇ ਨਾਲ ਲਾਉਂਦੇ ਆ। ਸਾਫੇ ਕਭੀ ਸਿੰਘੋਂ ਕੇ ਉਠਾਤੇ हैं जमी से, केस जो झाड़े तो ली खाक जबी से, खाक चुक के मत्थे ਨੂੰ ਲਾਈ। सर ठीक किए सरके हुए बालिशे जी से, घोड़े ਦੀਆਂ ਕਾਠੀਆਂ ਦੇ ਸਰਾਣੇ ਬਣਾ ਕੇ ਚਮਕੌਰ ਦੀ ਗੜੀ 'ਚ ਮੇਰੇ ਸਾਹਿਬ ਦੇ ਲਾਲ। ਵੇਖੋ ਬੇਪਰਵਾਹੀ ਕੀ ਹੁੰਦੀ ਹੈ ਜਦੋਂ ਗੁਰੂ ਪਿਓ ਰਾਖਾ ਸਿਰ ਦੇ ਉੱਤੇ ਪਹਿਰੇਦਾਰ ਬਣ ਕੇ ਖੜਾ ਤੇ ਫਿਰ ਮੌਤ ਦੇ ਸਾਏ ਥੱਲੇ ਵੀ ਬੇਪਰਵਾਹੀ ਦੀ ਨੀਂਦ ਆਉਂਦੀ ਆ। ਸਾਧ ਸੰਗਤ ਕਿਤੇ ਰਹਿਮਤਾਂ ਤੇ ਵੇਖੀਏ ਨਾ ਕਿੱਦਾਂ ਵਰਤਦੀਆਂ। केस जो झाड़े तो ली खाक जबी से, सर ठीक किए सरके हुए बालशे जी से, तरतीब दी हर शै को ला ला के कहीं से। सारी रात जड़ी सी ना, 7 ਪੋਹ ਦੀ ਰਾਤ ਰੀਝਾਂ ਨਾਲ ਗੁਜ਼ਾਰੀ, ਕਿਉਂਕਿ ਅੱਜ ਮੇਰੇ ਜਿਗਰ ਦੇ ਟੁਕੜੇ ਆਖਰੀ ਰਾਤ ਮੇਰੇ ਕੋਲ ਨੇ। ਚੌਂ ਚੋਂ ਜਿਹੜੀ 2 ਦੀ ਜੋੜੀ ਸੀ ਤੇ ਅੱਲਾ ਯਾਰ ਖਾਂ ਜੋਗੀ ਇਸ ਮੰਜ਼ਰ ਨੂੰ ਦੇਖ ਕੇ ਦੁਹਾਈ ਦੇ ਕੇ ਕਹਿ ਉੱਠਿਆ, तरतीब दी हर शै को ला ला के कहीं से। जो कहते हाशा किसी मुर्शद में इतना इसरार नहीं देखा, किसी पीर में मुरीदों के लिए इतना प्यार नहीं देखा। मैं दुनिया के धर्म आगुआं नूं वेख्या, पर मैं किसी मुर्शद के अंदर अपने प्यारिਆਂ ਲਈ इदा प्यार लटाउंदियां नहीं ਉਹਨੂੰ ਵੇਖਿਆ ਜਿਵੇਂ ਗੁਰੂ ਗੋਬਿੰਦ ਸਿੰਘ ਲਟਾ ਰਿਹਾ। प्यार वंडिया सतगुरां दोही पासी, थोड़ा किसे पासे थोड़ा किसे पासे, चारे लाल शहीद करवा दिते, जोड़ा किसे पासे जोड़ा किसे पासे। क्यों ना शुक्र विच साह साह गुजरे। महाराज अज दे दिन ना ਸਿੰਘਾਂ ਨੂੰ ਕਹਿੰਦੇ ਆ, भाई चिखा चिणो। ते लांगरी ਸਿੰਘਾਂ ਨੂੰ बुला के क्या पकवान तैयार करो। जे इतिहास में तस्वीर वेखो ना बहुत कमाल है। शुरा वज्जिया सी जदों कठोर धुनख की तंदी खिंची, जख्म दूजी वारी फटे, ज़्यादा शरीर घाव बहुत वड्डा गहरा है, तो महाराज ने हुण मना कर दिता, बस हुण समा आ गया, चिखा तैयार करो। सिंह चिखा तैयार करन लग पे। उधर महाराज ने कहा पकवान तैयार करो, संगत आएगी। सिख विराग विच किते हंजू ना वहाउण, लंगर छको। नाले सिंह चिखा तैयार करी जाते हैं, नाले पुछी जाते हैं सतगुरु जी की हुक्म है, की भाणा है। महाराज कहते चिखा तैयार करो, फिर दसते हैं। लांगरी सिंह हाजिर होए, लंगर तैयार है महाराज, पकवान तैयार ने। गुरु साहब कहते आओ सारे रल के छकीए। खालसे नूं सोग तो मुक्त किया, उदासी तो मुक्त किया, खालसे नूं निराशता के समुंदर च डुब्बण ही नहीं दिता। महाराज हर सवास भावें अपने पुत्तां नूं कुर्बान कर रहे हैं ते भावें अपने तन नूं त्याग रहे हैं, खालसे नूं चढ़दी कला बख्श रहे हो। तैयारी हो गई साध संगत, चिखा चिण दित्ती ते जो सानूं इतिहास चों दर्शन हुंदे, संगत ने प्रशादा छकिया, दीवान की समाप्ति हुई ते महाराज ने कहा हुण साडी आखिरी फतेह है। संगत ने कहा पातशाह असीं तुहाडे दर्शन करदे सी, तुहाडे नाल गल्लां करदे सी, हुण गल्लां किद्दां करांगे। महाराज कहंदे बहुत खूब पुछिया। श्री गुरु ग्रंथ साहिब प्रकाश करो, पंजां ਸਿੰਘਾਂ ਨੂੰ ताबिया खड़े करो। अरदास कीती, गुरता दे चिन्ह अर्पण करके मत्था टेकिया, परिक्रमा कीतियां। सिख बहुत विराग च ने, ਜਿਹੜੇ ਦੀਦ ਕਰਨ ਤੋਂ ਬਿਨਾ ਅੰਨ ਜਲ ਨਹੀਂ ਸੀ ਗ੍ਰਹਿਣ ਕਰਦੇ। ਹੁਣ ਕਿਹਦੇ ਨਾਲ ਆ ਕੇ ਗੱਲਾਂ ਕਰਾਂਗੇ ਮਹਾਰਾਜ? ਸਤਿਗੁਰੂ ਕਹਿੰਦੇ ਹੁਕਮ ਲਵੋ। ਬਾਣੀ ਦਾ ਹੁਕਮ ਲਿਆ ਸਾਧ ਸੰਗਤ। ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਹੁਕਮ ਆਏ, ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਵਿਕਾਰਾ, ਸਦ ਹਜ਼ੂਰ ਹਾਜ਼ਰ ਹੈ ਨਾਜ਼ਰ। ਇਹ ਪੰਕਤੀਆਂ ਸਨ ਬਾਣੀ ਦੇ ਸ਼ਬਦ ਦੀਆਂ। ਜਿਹੜਾ ਉਸ ਦਿਨ ਹੁਕਮ ਆਇਆ, ਸਿੱਖਾਂ ਨੇ ਸ਼ਬਦ ਸੁਣਿਆ, ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੁਰਾਈ। ਇਹ ਹੁਕਮ ਆਇਆ ਤੇ ਸਿੱਖਾਂ ਨੂੰ ਧੀਰਜ ਬੱਝਿਆ ਕਿ ਅਸੀਂ ਗੁਰੂ ਤੋਂ ਜੁਦਾ ਨਹੀਂ, ਗੁਰੂ ਸਾਡੇ ਤੋਂ ਜੁਦਾ ਨਹੀਂ, ਗੁਰ ਮੇਰਾ ਸੰਗ ਸਦਾ ਹੈ। ਸ਼ਬਦ ਬੋਲਿਆ ਸਾਧ ਸੰਗਤ, ਕਿਉਂਕਿ ਸਾਨੂੰ ਸ਼ਬਦ ਦੇ ਲੜ ਲਾਇਆ ਸੀ ਨਾ, ਤੇ ਸ਼ਬਦ ਦੇ ਲੜ ਲਾ ਕੇ ਕਿਹਾ ਸੀ ਵਿੱਚ ਕੋਈ ਦਰਮਿਆਨ ਖੜਾ ਨਹੀਂ ਹੋਏਗਾ।
ਤੁਹਾਡਾ ਆਪਣਾ ਸਰੀਰ ਵੀ ਵਿੱਚ ਦਰਮਿਆਨ ਖੜਾ ਨਹੀਂ ਹੋਏਗਾ ਤੇ ਸਿੱਖੀ ਕੀ ਹੋਏਗੀ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਹੁਕਮ ਆਇਆ ਸੀ, ਸਦ ਹਜ਼ੂਰ ਹਾਜ਼ਰ ਹੈ ਨਾਜ਼ਰ ਕਤਹਿ ਨਾ ਭਇਓ ਦੁਰਾਈ। ਤੇ ਉਹਨਾਂ ਨੂੰ ਭਰੋਸਾ ਵੱਜ ਗਿਆ ਗੁਰੂ ਸਾਡੇ ਤੋਂ ਦੂਰ ਨਹੀਂ ਹੈ, ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਦੁਕਾਲੰਗ ਪ੍ਰਨਾਸੀ ਦਇਆਲੰਗ ਸਰੂਪੇ ਸਦਾ। ਕਹੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਆਖੋ ਸਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਿੱਥੇ ਨੇ ਜੀ? ਸਦਾ ਅੰਗ ਸੰਗੇ ਅਭੰਗੰ ਬਪੂਤੇ। ਸਦਾ ਅੰਗ ਸੰਗੇ ਅਭੰਗੰ ਬਪੂਤੇ। ਇਤਿਹਾਸ ਕਹਿੰਦਾ ਉਸ ਦਿਨ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਇਸ਼ਨਾਨ ਕੀਤਾ, ਕੇਸੀ ਇਸ਼ਨਾਨ ਕੀਤਾ, ਜੋ ਪੂਰੇ ਦਰਸ਼ਨ ਭਾਈ ਸੰਤੋਖ ਸਿੰਘ ਕਰਾਉਂਦੇ ਆ। ਕੇਸਾਂ ਨੂੰ ਨਿਚੋੜਿਆ, ਪਾਣੀ ਸੁਕਾਇਆ, ਜਲ ਸੁਕਾਇਆ, ਦਾੜਾ ਮੁੱਛਾਂ ਸਵਾਰੀਆਂ, ਬਹੁਤ ਸੁੰਦਰ ਵਸਤਰ ਚੋਲਾ ਪਹਿਨਿਆ, ਕਮਰ ਕੱਸਾ ਕੀਤਾ, ਸਾਰੇ ਸ਼ਸਤਰ ਜਿਗਾ ਸਜਾਈ, ਸ਼ਸਤਰ ਧਾਰਨ ਕੀਤੇ। ਹੁਣ ਇਹ ਵੀ ਲੋਕਾਂ ਦੀ ਰਵਾਇਤ ਸੀ ਨਾ ਵੀ ਚਿਖਾ ਵੇਲੇ ਵਸਤਰ ਸੀਤੇ ਨਾ ਹੋਣ। 100 ਕਰਮਕਾਂਡ ਅੱਜ ਤੱਕ ਨਹੀਂ ਛੱਡ ਰਹੇ ਅਸੀਂ ਸਾਧ ਸੰਗਤ। ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਧੀਓ, ਉਦਣ ਸਿੱਖ ਹੋਣ ਦਾ ਸਰਟੀਫਿਕੇਟ ਮਿਲਣਾ ਜਿੱਦਣ ਸਾਡੇ ਘਰਾਂ 'ਚੋਂ ਇੱਕ ਗੰਦ ਨਿਕਲ ਗਿਆ। ਗੰਦ ਉਹ ਪਤਾ ਕੀ? ਭਰਮ। ਖਾਲਸਾ ਖਾਸ ਕਹਾਵੈ ਸੋਏ, ਜਾਂ ਕੈ ਹਿਰਦੈ। ਗੱਜ ਕੇ ਕਹੋ ਜਾਂ ਕੈ ਹਿਰਦੈ। ਭੈਣੋ ਤੁਸੀਂ ਵੀ ਆਖਿਓ ਜਾਂ ਕੈ ਹਿਰਦੈ। ਭਰਮ ਨਾ ਹੋਏ, ਭਰਮ ਭੇਖ ਤੇ ਰਹਿ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਸਾਰੇ ਭਰਮ ਮਿਟਾ ਕੇ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਉਦਾਸੀ ਚੋਂ, ਸਿੱਖਾਂ ਨੂੰ ਨਿਰਾਸ਼ਤਾ ਚੋਂ ਬਾਹਰ ਕੱਢਿਆ। ਪ੍ਰਸ਼ਾਦਾ ਵਰਤਿਆ, ਅਰਦਾਸ ਹੋਈ, ਸ਼ਬਦ ਦੇ ਲੜ ਲਾਇਆ, ਨਮਸਕਾਰ ਕੀਤੀ। ਤੇ ਉਹੀ ਜਿਹੜਾ ਹੁਕਮ ਕਦੀ ਵਰਤ ਰਿਹਾ ਸੀ ਧੁਰ ਮੁੱਢ ਕਦੀਮ ਤੋਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦਾ ਜਗ ਬੋਰਾ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜਿਹੜਾ ਕਦੀ ਪ੍ਰਕਾਸ਼ ਕਰਕੇ ਕਿਹਾ ਸੀ ਮਮ ਸਰੂਪ ਜਾਂ ਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਰੇ ਹੈ। ਜਿਹੜਾ ਕਦੀ ਆਦੇਸ਼ ਦਿੱਤਾ ਸੀ ਪੰਜਵੇਂ ਰੂਪ 'ਚ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹੜਾ ਬਾਣੀ ਦਾ ਅਦਬ ਨਹੀਂ ਕਰੇਗਾ ਸਾਡਾ ਸਿੱਖ ਨਹੀਂ ਹੋਏਗਾ। ਤੇ ਕਈ ਵਾਰੀ ਸਰੀਰਾਂ ਦੇ ਪਿੱਛੇ ਲੱਗੇ ਅਸੀਂ ਬਾਣੀ ਤੋਂ ਹੀ ਬੇਮੁਖ ਹੋ ਜਾਂਦੇ ਸਾਧ ਸੰਗਤ। ਉਸ ਬਾਣੀ ਦੇ ਲੜ ਲਾ ਕੇ ਆਦੇਸ਼ ਅੱਜ ਤੱਕ ਦੁਨੀਆ ਭਰ 'ਚ ਵਸਦਾ ਸਿੱਖ ਪੜ੍ਹ ਰਿਹਾ, ਜਿਹੜਾ ਦ੍ਰਿੜ ਕਰਵਾਇਆ ਸੀ ਆਦੇਸ਼। ਤਿਸੈ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਸਭ ਸਿੱਖਣ ਕੋ ਹੁਕਮ ਹੈ। ਇੱਕ ਹੈ ਕਿ ਦੋ ਨੇ? ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਐਸੋ ਰਾਜ ਛੋੜ। ਬੜਾ ਸੋਹਣਾ ਗਾ ਰਹੇ ਸੀ ਗੁਰੂ ਕੇ ਕੀਰਤਨੀਏ। ਦੂਜਾ ਔਰ ਕੌਣ ਧਿਆਈਐ? ਕੌਣ ਹੈ ਸਾਡਾ ਹੋਰ? ਇਸ ਲਈ ਕੀ ਦ੍ਰਿੜ ਕਰਨਾ ਅੰਦਰ? ਮੈਂ ਅੱਧਾ ਮਿੰਟ ਮੰਗ ਲਵਾਂ ਭਾਈ ਸਾਹਿਬ ਜੀ ਹੋਰਾਂ ਕੋਲੋਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ। ਦ੍ਰਿੜਤਾ ਨਾਲ ਇਹ ਅਮਾਨਤ ਮੇਰੇ ਗੁਰੂ ਦੀ ਹੈ। ਇਹ ਸਿਰ ਇਹ ਥਾਂ ਥਾਂ ਤੇ ਨਾ ਝੁਕੇ।
ਇਹ ਉਹਦਾ ਤਾਜ ਹੈ, ਉਹਦੀ ਪਾਤਸ਼ਾਹੀ ਹੈ। ਸਾਹਿਬਜ਼ਾਦਿਆਂ ਨੂੰ ਕਿਹਾ ਸੀ ਝੁਕਾ ਲਓਗੇ ਤੇ ਜ਼ਿੰਦਗੀਆਂ ਮਿਲਣਗੀਆਂ, ਨਹੀਂ ਤੇ ਕੱਟ ਦਿਆਂਗੇ, ਮੌਤ ਹੋ ਜਾਏਗੀ ਭਿਆਨਕ। ਕਹਿੰਦੇ ਮੌਤ ਪ੍ਰਵਾਨ ਹੈ, ਥਾਂ ਥਾਂ ਤੇ ਨਹੀਂ ਝੁਕੇਗਾ। ਦ੍ਰਿੜਤਾ ਲਿਆਓ ਭਾਈ, ਮੇਰੀਆਂ ਭੁੱਲਾਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਮਹਾਨ ਵਿਦਵਾਨ, ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਸੰਬੰਧ ਦੇ ਵਿੱਚ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਈ। ਅੱਜ ਸਵੇਰ ਦਾ ਅਤੇ ਸ਼ਾਮ ਦਾ ਦੀਵਾਨ ਧੰਨ ਧੰਨ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਸੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਓ ਦਾਸ ਬੇਨਤੀ ਕਰਦਾ, ਢਾਡੀ ਭਾਈ ਗੁਰਪ੍ਰੀਤ ਸਿੰਘ ਜੀ ਲਾਂਧਰਾਵਾਲੇ ਦਾ ਜਥਾ 9:15 ਤੱਕ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਕੱਲ੍ਹ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਹਨ। 9 ਅਖੰਡ ਪਾਠ ਸਾਹਿਬ ਜੋ ਕੱਲ੍ਹ ਸ਼ਨੀਚਰਵਾਰ ਆਰੰਭ ਹੋਏ ਸਨ, ਸੋਮਵਾਰ ਸਵੇਰੇ 9 ਵਜੇ ਉਹਨਾਂ ਦੇ ਭੋਗ ਪਾਏ ਜਾਣਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕੱਲ੍ਹ ਸਵੇਰੇ ਸਮੇਂ ਸਿਰ ਗੁਰੂ ਘਰ ਪਹੁੰਚ ਕੇ ਅਖੰਡ ਪਾਠ ਸਾਹਿਬਾਂ ਦੇ ਭੋਗਾਂ ਦੇ ਵਿੱਚ ਹਾਜ਼ਰੀਆਂ ਲਵਾਓ ਜੀ। ਸੋ ਜਥੇ ਪਾਸੋਂ ਢਾਡੀ ਦਾ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਵਾਹਿਗੁਰੂ। ਉਸ ਮਰਦ ਅਗਮੜੇ ਮਰਦ ਜਿਹਾ ਹੋ, ਉਸ ਮਰਦ ਅਗਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ। ਉਸ ਮਰਦ ਅਗਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ। ਲੋਕੀ ਧੀ ਤੋੜ ਕੇ ਰੋਂਦੇ ਨੇ, ਉਹ ਪੁੱਤ ਤੋੜ ਕੇ ਰੋਇਆ ਹੀ ਨਹੀਂ। ਕੁੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਹਾਂ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਹਰ ਵੇਲੇ ਇਹੋ ਆਖਦੇ ਸੀ ਹਾਂ ਹੋ, ਮੇਰੇ ਮਾਲਕਾ ਪੂਰੀ ਫਰਿਆਦ ਕਰਦੇ।
मेरा पिता ले ले, मेरे पुत ले ले, मेरा वसदा घर बर्बाद कर दे। हो चुगले नौहां दे नाल परिवार मेरा, ऐ पर खालसा पंथ आजाद कर दे, ऐ पर खालसा पंथ आजाद कर दे। हाँ हो हाँ। तेरी कुर्बानी है महान बाजा ਵਾਲਿਆ तेरी कुर्बानी है ਮਹਾਨ ਬਾਜਾਂ ਵਾਲਿਆ कीता सरबंस कुर्बान बाजा वालिया। तेरी कुर्बानी है ਮਹਾਨ ਬਾਜਾਂ ਵਾਲਿਆ तेरी कुर्बानी है महान बाजा वालिया। दुखी मजलूमां दा गया ना दुख चलिया, पिता जी नू दिल्ली कुर्बानी देन कलिया। ਦੁਖੀ ਮਜਲੂਮਾਂ ਦਾ ਗਿਆ ਨਾ ਦੁੱਖ ਚੱਲਿਆ, ਪਿਤਾ ਜੀ ਨੂੰ ਦਿੱਲੀ ਕੁਰਬਾਨੀ ਦੇਣ ਕੱਲਿਆ, ਪਿਤਾ ਜੀ ਨੂੰ ਦਿੱਲੀ ਕੁਰਬਾਨੀ ਦੇਣ ਕੱਲਿਆ। बालड़ी सी उम्र, बालड़ी सी उम्र, बालड़ी सी उम्र निधान बाजा वालिया। तेरी कुर्बानी है ਮਹਾਨ ਬਾਜਾਂ ਵਾਲਿਆ तेरी कुर्बानी है महान बाजा वालिया। वक्त को लेना जदों अखां मूरे घुमिया, हिंदुआं दी सुती होई गैरत नू टुमिया। ਵਕਤ ਕੁ ਲੈਣਾ ਜਦੋਂ ਅੱਖਾਂ ਮੂਰੇ ਘੁੰਮਿਆ, ਹਿੰਦੂਆਂ ਦੀ ਸੁੱਤੀ ਹੋਈ ਗੈਰਤ ਨੂੰ ਟੁੰਮਿਆ, ਹਿੰਦੂਆਂ ਦੀ ਸੁੱਤੀ ਹੋਈ ਗੈਰਤ ਨੂੰ ਟੁੰਮਿਆ। मुर्दे रूहां च जान पाई बाजा वालिया। तेरी कुर्बानी है महान बाजा ਵਾਲਿਆ तेरी कुर्बानी है महान बाजा वालिया। ਕੁਰਬਾਨੀਆਂ ਦੇ ਦੌਰ ਦੀ ਠੋਸ ਹੈ ਗਵਾਹੀ ਦਿੰਦੀ ਘੜੀ ਚਮਕੌਰ ਦੀ। ਭੁੱਲਣੀ ਨਾ ਗੱਲ ਕੁਰਬਾਨੀਆਂ ਦੇ ਦੌਰ ਦੀ, ਠੋਸ ਹੈ ਗਵਾਹੀ ਦਿੰਦੀ ਘੜੀ ਚਮਕੌਰ ਦੀ, ਠੋਸ ਹੈ ਗਵਾਹੀ ਦਿੰਦੀ ਘੜੀ ਚਮਕੌਰ ਦੀ। ਹੱਥੀ ਤੋਰੇ ਪੁੱਤਰ ਜਵਾਨ ਬਾਜਾਂ ਵਾਲਿਆ। ਤੇਰੀ ਕੁਰਬਾਨੀ ਹੈ ਮਹਾਨ ਬਾਜਾਂ ਵਾਲਿਆ तेरी कुर्बानी है महान बाजा वालिया।
ਆਪਣਾ ਉਜਾੜ ਕੇ ਉਹ ਮਾਛੀਵਾੜੇ ਵੱਲ ਆਇਆ ਦੋਵੇਂ ਹੱਥ ਝਾੜ ਕੇ ਵੰਡ ਦਾ ਮਹਿਕ ਬਾਗ ਆਪਣਾ ਉਜਾੜ ਕੇ ਮਾਛੀਵਾੜੇ ਵੱਲ ਆਇਆ ਦੋਵੇਂ ਹੱਥ ਝਾੜ ਕੇ ਵੰਡ ਦਾ ਮਹਿਕ ਬਾਗ ਆਪਣਾ ਉਜਾੜ ਕੇ ਮਾਛੀਵਾੜੇ ਵੱਲ ਆਇਆ ਦੋਵੇਂ ਹੱਥ ਝਾੜ ਕੇ ਮਾਛੀਵਾੜੇ ਵੱਲ ਆਇਆ ਦੋਵੇਂ ਹੱਥ ਝਾੜ ਕੇ ਆਪ ਮੱਲੇ ਰੋਹੀ ਬਿਆਬਾਨ ਬਾਜਾਂ ਵਾਲਿਆ ਤੇਰੀ ਕੁਰਬਾਨੀ ਹੈ ਮਹਾਨ ਬਾਜਾਂ ਵਾਲਿਆ ਤੇਰੀ ਕੁਰਬਾਨੀ ਹੈ ਮਹਾਨ ਬਾਜਾਂ ਵਾਲਿਆ ਬਾਦਸ਼ਾਹ ਜਹਾਨ ਦਾ ਏ ਗੁਰੂ ਦਸ਼ਮੇਸ਼ ਜੀ ਨੀਲੇ ਬਾਣੇ ਵਿੱਚ ਦਿਸੇ ਪੀਰ ਦਰਵੇਸ਼ ਜੀ ਬਾਦਸ਼ਾਹ ਜਹਾਨ ਦਾ ਏ ਗੁਰੂ ਦਸ਼ਮੇਸ਼ ਜੀ ਨੀਲੇ ਬਾਣੇ ਵਿੱਚ ਦਿਸੇ ਪੀਰ ਦਰਵੇਸ਼ ਜੀ ਨੀਲੇ ਬਾਣੇ ਵਿੱਚ ਦਿਸੇ ਪੀਰ ਦਰਵੇਸ਼ ਜੀ ਦੇਖ ਤੇਰੀ ਲੀਲਾ ਹਾਂ ਜੀ ਦੇਖ ਤੇਰੀ ਲੀਲਾ ਦੇਖ ਤੇਰੀ ਲੀਲਾ ਮੈਂ ਹੈਰਾਨ ਬਾਜਾਂ ਵਾਲਿਆ ਹੋ ਤੇਰੀ ਕੁਰਬਾਨੀ ਹੈ ਮਹਾਨ ਬਾਜਾਂ ਵਾਲਿਆ ਤੇਰੀ ਕੁਰਬਾਨੀ ਹੈ ਮਹਾਨ ਬਾਜਾਂ ਵਾਲਿਆ ਜਿਗਰਾ ਤੂੰ ਕਰਿਆ ਸਬਰ ਸੀ ਜਦੋਂ ਆ ਸੁਣਾਈ ਦਾਤਾ ਨੂਰੇ ਨੇ ਖਬਰ ਸੀ ਧਨ ਤੇਰਾ ਜਿਗਰਾ ਤੂੰ ਕਰਿਆ ਸਬਰ ਸੀ ਜਦੋਂ ਆ ਸੁਣਾਈ ਦਾਤਾ ਨੂਰੇ ਨੇ ਖਬਰ ਸੀ ਜਦੋਂ ਆ ਸੁਣਾਈ ਦਾਤਾ ਨੂਰੇ ਨੇ ਖਬਰ ਸੀ ਗੋਦ ਚ ਸਮੋਲਿਆ ਤੂਫਾਨ ਬਾਜਾਂ ਵਾਲਿਆ ਤੇਰੀ ਕੁਰਬਾਨੀ ਹੈ ਮਹਾਨ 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 ਬਾਜਾਂ ਵਾਲਿਆ ਹੋ कुर्बानी बा इसार के रोशन अहराम एक दाम सजायत के दिल अफजा पैगाम चिड़ियों को भी शाहबाज बनाने वाले ए दशमेश पिता साहिब आपको लाखों प्रणाम कर्जे से हिंद तेरे सुबक दोष ना होगा तेरा ये एहसान हमसे फरामोश ना होगा हजारों साल नरगिस अपनी बेनूरी पे रोती है बड़ी मुश्किल से होता है चमन में दीदावर पैदा धन गुरु गोबिंद सिंह साहब सच्चे पातशाह जी लाला दौलत राय कहंदा परमेश्वर दी सियाणप एक थां दे उत्ते एकत्र होई कहंदा परमेश्वर दी कला एक थां दे उत्ते एकत्र होई
ਪਰਮੇਸ਼ਰ ਦਾ ਰਸ ਇੱਕ ਥਾਂ ਦੇ ਉੱਤੇ ਇਕੱਤਰ ਹੋਇਆ, ਪਰਮੇਸ਼ਰ ਦਾ ਸੁਹੱਪਣ ਸੋਹਣਾਪਣ ਇੱਕ ਥਾਂ ਦੇ ਉੱਤੇ ਇਕੱਤਰ ਹੋਇਆ। ਤੇ ਪੰਜਵੀਂ ਚੀਜ਼ ਉਹ ਲਿਖਦਾ ਹੈ, ਕਹਿੰਦਾ ਜਦੋਂ ਪਰਮੇਸ਼ਰ ਦੀ ਸ਼ਕਤੀ ਇੱਕ ਥਾਂ ਦੇ ਉੱਤੇ ਇਕੱਤਰ ਹੋਈ, ਇਹਨਾਂ ਪੰਜਾਂ ਨੂੰ ਮਿਲਾ ਕੇ ਇੱਕ ਮੁਜੱਸਮਾ ਬਣਾਇਆ ਗਿਆ। ਤੇ ਸੰਗਤ ਜੀ ਉਸ ਮੁਜੱਸਮੇ ਦਾ ਨਾਮ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ। ਉਹ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਦੇ ਬਾਬਤ ਅੰਗਰੇਜ਼ੀ ਲਿਖਾਰੀ S.N. ਲਤੀਫ ਕਹਿੰਦਾ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਭਗਤ ਨਹੀਂ, ਕੋਈ ਦਾਨੀ ਨਹੀਂ, ਕੋਈ ਸੂਰਮਾ ਨਹੀਂ। ਗੁਰੂ ਗੋਬਿੰਦ ਸਿੰਘ ਇੱਕ ਐਸਾ ਰਹਿਬਰ ਹੋਇਆ ਜਿਹੜਾ ਦੇਸ਼ ਕੌਮ ਤੋਂ ਆਪਣਾ ਸਭ ਕੁਝ ਕੁਰਬਾਨ ਕਰ ਗਿਆ। ਸੱਚ ਆ ਬਈ। ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਨਰਿੰਦਰ ਸਿੰਘ ਕਪੂਰ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕਿ ਗੁਰੂ ਗੋਬਿੰਦ ਸਿੰਘ ਵਰਗਾ ਦੂਜਾ ਕੋਈ ਵੀ ਨਹੀਂ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਗੁਰੂ ਗੋਬਿੰਦ ਸਿੰਘ ਆਪਣਾ ਸਭ ਕੁਝ ਕੁਰਬਾਨ ਕਰ ਗਿਆ। ਸੁਣਿਓ ਧਿਆਨ ਦੇ ਨਾਲ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਇੱਕ ਚੀਜ਼ ਲੁਕੋ ਕੇ ਲੈ ਗਿਆ। ਉਹ ਚੀਜ਼ ਕਿਹੜੀ ਆ? ਸ਼ਾਇਰ ਕਹਿੰਦਾ ਬੱਦਲਾਂ ਚੋਂ ਬਿਜਲੀ ਚਮਕੇ ਪਈ ਸੀ ਮਾਰਦੀ, ਹੋਈ ਰੁਸ਼ਨਾਈ ਜਾ ਸੁਨਹਿਰੀ ਜਹੀ ਤਾਰ ਦੀ, ਦਇਆ ਸਿੰਘ ਵੱਲ ਨਿਗਾਹ ਪਈ ਜਦ ਤਾਰ ਦੀ। ਤੇ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਕੱਲ ਆਪ ਜੀ ਨੇ ਚਮਕੌਰ ਗੜ੍ਹੀ ਦਾ ਇਤਿਹਾਸ ਸੋਲ ਸਾਹਿਬ ਤੋਂ ਸੁਣਿਆ ਨਾ। ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ, ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਕਹਿੰਦਾ ਮਹਾਰਾਜ ਅਗਰ ਆਪ ਜੀ ਦਾ ਹੁਕਮ ਹੋਵੇ ਮੈਂ ਸਿਰ ਦੀ ਦਸਤਾਰ ਲਾ ਕੇ ਇਹਦੇ 2 ਟੁਕੜੇ ਬਣਾ ਕੇ ਤੇਰੇ ਪੁੱਤਾਂ ਦੀਆਂ ਲਾਸ਼ਾਂ ਉੱਤੇ ਪਾ ਦਿਆਂ। ਕਿਸੇ ਦੇ ਪੁੱਤ ਕਫਨਾਂ ਤੋਂ ਬਗੈਰ ਨਹੀਂ ਗਏ। ਤੇ ਮਹਾਰਾਜ ਕਹਿੰਦੇ ਦਇਆ ਸਿੰਘਾ ਚਮਕੌਰ ਗੜੀ ਦੀ ਹਿੱਕ ਦੇ ਉੱਤੇ ਮੇਰਾ ਖਾਲਸਾ ਵੀ ਸੁੱਤਾ, ਤੇ ਮੇਰਾ ਖਾਲਸਾ ਮੈਨੂੰ ਮੇਰੇ ਪੁੱਤਰਾਂ ਨਾਲੋਂ ਵੱਧ ਕੇ ਪਿਆਰਾ। ਵਾਹ ਬਈ। ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਕਲਗੀਧਰ ਜੀ ਏਦਾਂ ਲੰਘ ਗਏ ਜਿੱਦਾਂ ਪੁੱਤਰਾਂ ਨੂੰ ਜਾਣਦੇ ਹੀ ਨਾ ਹੋਵਣ। ਸ਼ਾਇਰ ਕਹਿੰਦਾ ਨਾ ਅੱਖ ਮੇਰੀ ਨੂੰ ਰਾਜਾ ਲੱਭਦਾ, ਸ਼ਹਿਨਸ਼ਾਹ ਉਸ ਸ਼ਾਹੀ ਵਰਗਾ ਦਾਨੀ ਨਹੀਂ ਕੋਈ ਦੁਨੀਆ ਤੇ, ਮੇਰੇ ਬਾਜਾਂ ਵਾਲੇ ਮਾਹੀ ਵਰਗਾ। ਤੇ ਜਦੋਂ ਫਿਰ ਨੂਰਾ ਮਾਹੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਲੈ ਕੇ ਆਇਆ ਨਾ, ਤੇ ਨੂਰਾ ਰੋ ਰਿਹਾ ਸੀ, ਮਹਾਰਾਜ ਤੇਰੀਆਂ ਨਿੱਕੀਆਂ ਨਿੱਕੀਆਂ ਲਾਲਾਂ ਨੂੰ ਜ਼ਾਲਮਾਂ ਨੇ ਜਿਉਂਦਿਆਂ ਨੀਹਾਂ 'ਚ ਚਿਣਤਾ। ਮਹਾਰਾਜ ਕਹਿੰਦੇ ਨੂਰਿਆ ਰੋ ਨਾ, ਉਹਨਾਂ ਨਿੱਕੀਆਂ ਢੋਲ ਸਿਪਾਹੀਆਂ ਨੇ ਮੇਰੀ ਰੱਖ ਲਈ ਸਰਦਾਰੀ ਏ। ਇਹਨਾਂ ਬੱਚਿਆਂ ਨਾਲੋਂ ਵੱਧ ਕੇ ਆ ਸਿੱਖੀ ਮੈਨੂੰ ਪਿਆਰੀ ਏ। ਵਿਦਵਾਨਾਂ ਨੇ ਲਿਖਿਆ ਇਸ ਤਖਤੇ ਤੇ ਆ ਕੇ ਹਜ਼ਰਤ ਇਬਰਾਹਿਮ ਰੋਇਆ, ਇਸ ਤਖਤੇ ਤੇ ਆ ਕੇ ਈਸਾ ਮਸੀਹ ਰੋਇਆ, ਇਸ ਤਖਤੇ ਤੇ ਆ ਕੇ ਹਜ਼ਰਤ ਮੁਹੰਮਦ ਸਾਹਿਬ ਰੋਇਆ। ਜਦੋਂ ਉਹਦੀ ਧੀ ਬੀਬੀ ਫਾਤਿਮਾ ਦੇ ਘਰ ਹਜ਼ਰਤ ਅਲੀ ਦੇ ਘਰ 2 ਪੁੱਤਰਾਂ ਨੇ ਹਸਨ ਤੇ ਹੁਸੈਨ ਨੇ ਜਨਮ ਲਿਆ ਨਾ, ਉਹਨੇ ਕੁਰਾਨ ਖਾਨੀ ਕਰਵਾਈ ਤੇ ਮੁਹੰਮਦ ਸਾਹਿਬ ਨੂੰ ਸੱਦਿਆ। ਮੁਹੰਮਦ ਸਾਹਿਬ ਗਏ, ਦੋਵੇਂ ਦੋਹਤਰਿਆਂ ਨੂੰ ਉਹਨਾਂ ਦੀ ਗੋਦ ਦੇ ਵਿੱਚ ਬਿਠਾਇਆ। ਜਦੋਂ ਗੋਦ 'ਚ ਲਈ ਬੈਠੇ ਨਾ, ਆਪਣੇ ਦੋਹਤਰਿਆਂ ਨੂੰ ਬੜੇ ਪਿਆਰ ਦੇ ਨਾਲ ਤੱਕਿਆ, ਮੁਸਕਰਾਏ। 2 ਮਿੰਟ ਨਹੀਂ ਲੰਘੇ ਉੱਚੀ ਉੱਚੀ ਰੋਣ ਲੱਗ ਪਈ। ਬੀਬੀ ਫਾਤਿਮਾ ਭੱਜੀ ਆਈ, ਕਹਿੰਦੀ ਅਬੂ ਜਾਨ ਕੀ ਗੱਲ ਹੋ ਗਈ? ਮੇਰੇ ਬੱਚਿਆਂ ਕੋਲੋਂ ਕੋਈ ਗਲਤੀ ਹੋ ਗਈ ਹੈ, ਤੁਸੀਂ ਰੋ ਰਹੇ ਹੋ? ਪਹਿਲਾਂ ਮੁਸਕਰਾਏ ਫਿਰ ਰੋਏ, ਕਾਰਨ ਦੱਸ ਸਕਦੇ ਹੋ? ਉਹਨੇ ਜਵਾਬ ਦਿੱਤਾ, ਮੁਸਕਰਾਇਆ ਤਾਂ ਇਹਨਾਂ ਨੇ ਇਸਲਾਮ ਦਾ ਝੰਡਾ ਉੱਚਾ ਕਰਨਾ, ਝੰਡਾ ਬੁਲੰਦ ਕਰਨਾ, ਫਿਰ ਰੋਏ ਕਿਉਂ? ਕਹਿੰਦਾ ਰੋਇਆ ਤਾਂ ਆਉਣ ਵਾਲੇ ਸਮੇਂ ਅੰਦਰ ਇਹਨਾਂ ਨੇ ਕਰਬਲਾ ਦੇ ਮੈਦਾਨ 'ਚ ਆਪਣਿਆਂ ਦੇ ਹੱਥੀ ਮਾਰੇ ਜਾਣਗੇ। ਪੁੱਛਿਆ ਅੱਬੂ ਜਾਨ ਜਦੋਂ ਮੇਰੇ ਪੁੱਤ ਸ਼ਹੀਦ ਹੋਣਗੇ ਤੁਸੀਂ ਹੋਵੋਗੇ? ਕਹਿਣ ਲੱਗੇ ਨਹੀਂ। ਸਾਡੇ ਦੋਵਾਂ ਚੋਂ ਕੋਈ ਹੋਵੇਗਾ? ਕਹਿਣ ਲੱਗੇ ਨਹੀਂ। ਆਉਣ ਵਾਲੇ ਸਮੇਂ ਨੂੰ ਤੱਕ ਕੇ, ਦੋਹਤਰਿਆਂ ਨੂੰ ਸ਼ਹੀਦ ਹੁੰਦਿਆਂ ਤੱਕ ਕੇ ਇਸਲਾਮ ਦਾ ਪੈਗੰਬਰ ਮੁਹੰਮਦ ਸਾਹਿਬ ਵੀ ਰੋ ਪਿਆ। ਇੱਥੋਂ ਤੱਕ ਭਗਵਾਨ ਰਾਮਚੰਦਰ ਜੀ ਵੀ ਰੋ ਪਏ। ਕਦੋਂ? ਇਹ ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਆਂਦੀ ਆ, ਰੋਬੈ ਰਾਮ ਨਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਪਰ ਜਿਹਦੇ ਤੁਸੀਂ ਪੁੱਤ ਬੈਠੇ ਹੋ ਨਾ, ਵਾਹ ਬਾਈ, ਜਿਹਦੀਆਂ ਤੁਸੀਂ ਧੀਆਂ ਬੈਠੀਆਂ ਜੇ, ਇੱਕੋ ਐਸਾ ਰਹਿਬਰ ਹੈ ਜਿਹੜਾ ਆਪਣਾ ਸਭ ਕੁਝ ਕੁਰਬਾਨ ਕਰਕੇ ਆਪਣੇ ਪੁੱਤ, ਆਪਣੀ ਮਾਂ, ਆਪਣਾ ਬਾਪੂ ਕੁਰਬਾਨ ਕਰਕੇ
ਜਿਹਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਆਇਆ। ਜਿਹੜਾ ਆਪਣੇ ਹੰਝੂ ਲੁਕੋ ਕੇ ਲੈ ਗਿਆ ਉਹ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਹੈ। ਤੇ ਆਓ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬੁਲੰਦ ਆਵਾਜ਼ 'ਚ ਫਤਿਹ ਗਜਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਨੇ ਆਪ ਜੀ ਨੂੰ ਗੁਰਮਤਿ ਦੀ ਰੋਸ਼ਨੀ ਦੇ ਅੰਦਰ ਵਿਚਾਰਾਂ ਦੇ ਨਾਲ ਨਿਹਾਲ ਕੀਤਾ। ਹੁਣ ਸਮਾਂ ਢਾਟੀ ਵਾਰਾਂ ਦਾ, ਹੁਣ ਸਮਾਂ ਹੈ ਵੀਰ ਰਸ ਦਾ। ਅੱਜ ਦਿਨ ਦੇ ਦੀਵਾਨਾਂ ਦੇ ਅੰਦਰ ਜ਼ਿਕਰ ਕੀਤਾ ਸੀ ਕਿ ਜਦੋਂ ਮਹਾਰਾਜ ਦੇ ਕੋਲੇ ਮਸੰਦ ਚੱਲ ਕੇ ਆਏ ਨਾ, ਕਿ ਮਹਾਰਾਜ ਭੌਰੇ ਪੁੱਟ ਕੇ ਭੌਰਿਆਂ 'ਚ ਕੀਰਤਨ ਕਰੀ। ਵਾਹਿਗੁਰੂ ਮਹਾਰਾਜ ਨੇ ਰਣਜੀਤ ਨਗਾਰਾ ਬਣਵਾਇਆ। ਰਣਜੀਤ ਨਗਾਰੇ ਤੇ ਵੱਜੀਆਂ ਚੋਟਾਂ ਜਦੋਂ ਕੜਕੜ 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 ਕਰਤੀਆਂ ਸਾਧਿਆ ਜੀ ਪਈਆਂ ਰਣਜੀਤ ਨਗਾਰੇ ਤੇ ਚੋਟਾਂ, ਪਹਾੜੀ ਰਾਜੇ ਕੰਬੇ। ਉਸ ਵੇਲੇ ਮਸੰਦ ਗਏ ਪੰਡਤ ਕੇਸ਼ੋ ਦਾਸ ਦੇ ਕੋਲੇ। ਵਾਹ ਕਿ ਸਾਡੀ ਗੱਲ ਮਹਾਰਾਜ ਜੀ ਮੰਨਦੇ ਨਹੀਂ, ਤੁਸੀਂ ਸਮਝਾ ਕੇ ਵੇਖੋ। ਬਿਲਕੁਲ ਬਾਈ। ਪੰਡਤ ਕੇਸ਼ੋ ਦਾਸ ਲੈ ਕੇ 94 ਬ੍ਰਾਹਮਣਾਂ ਦਾ ਜਥਾ ਮਹਾਰਾਜ ਦੇ ਕੋਲ ਆ ਗਿਆ। ਕਹਿੰਦਾ ਮਹਾਰਾਜ ਮੈਨੂੰ ਪਤਾ ਤੁਸੀਂ ਤੇਗਾਂ ਚੁੱਕਣ ਲੱਗੇ ਹੋ, ਖੰਡੇ ਖੜਕਾਉਣ ਲੱਗੇ ਹੋ। ਮਹਾਰਾਜ ਕਹਿੰਦੇ ਹਾਂ ਜ਼ੁਲਮ ਦਾ ਮੁਕਾਬਲਾ ਕਰਨਾ, ਵਾਹ ਕਿਉਂਕਿ ਦੁਨੀਆ ਕਰੇ ਭੋਲੀਆਂ ਗੱਲਾਂ, ਉਹ ਮੈਂ ਤਾਂ ਚਾਲੇ ਆਪਣੀ ਚੱਲਾਂ। ਰੋਕੂ ਕੌਣ ਸਮੁੰਦਰੀ ਛੱਲਾ, ਜਿਸ ਕੁੱਜੀਆਂ ਵਿੱਚ ਪੈਣਾ ਨਾ। ਕਲਗੀਧਰ ਜੀ ਐਲਾਨ ਕਰਦੇ ਆ, ਕਹਿੰਦੇ ਜੱਗ ਤੇ ਰੜਕ ਮੜਕ ਨਾਲ ਜੀਣਾ, ਉਹ ਕਿਸੇ ਤੋਂ ਡਰ ਕੇ ਰਹਿਣਾ ਨਾ। ਦੁਨੀਆ ਕਰੇ ਭੋਲੀਆਂ ਗੱਲਾਂ, ਮੈਂ ਤਾਂ ਚਾਲ ਆਪਣੀ ਚੱਲਾਂ। ਦੁਨੀਆ ਕਰੇ ਭੋਲੀਆਂ ਗੱਲਾਂ, ਮੈਂ ਤਾਂ ਚਾਲ ਆਪਣੀ ਚੱਲਾਂ। ਰੋਕੂ ਕੌਣ ਸਮੁੰਦਰੀ ਛੱਲਾ, ਜਿਸ ਕੁੱਜੀਆਂ ਵਿੱਚ ਪੈਣਾ ਨਾ, ਜਿਸ ਕੁੱਜੀਆਂ ਵਿੱਚ ਪੈਣਾ ਨਾ। ਜੱਗ ਤੇ ਰੜਕ ਮੜਕ ਰੜਕ ਮੜਕ ਰੜਕ ਮੜਕ ਨਾਲ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਉਹ ਜੱਗ ਤੇ ਰੜਕ ਮੜਕ ਨਾ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਬੜਿਆਂ ਬੜੇ ਫੇਰਲੇ ਮਣ ਕੇ ਹੁਣ ਨਹੀਂ ਰਹਿਣਾ ਬੁਝਦਿਲ ਬਣ ਕੇ। ਉਹ ਵੱਡਿਆਂ ਬੜੇ ਫੇਰਲੇ ਮਣ ਕੇ ਹੁਣ ਨਹੀਂ ਰਹਿਣਾ ਬੁਝਦਿਲ ਬਣ ਕੇ। ਨਾ ਧੋਣੀ ਆਪਣੀ ਧੜ ਕੇ ਖੁੱਡ ਵਿੱਚ ਵੜ ਕੇ ਰਹਿਣਾ ਨਾ, ਖੁੱਡ ਵਿੱਚ ਵੜ ਕੇ ਰਹਿਣਾ ਨਾ। ਜੱਗ ਤੇ ਰੜਕ ਮੜਕ ਰੜਕ ਮੜਕ ਰੜਕ ਮੜਕ ਨਾਲ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਉਹ ਜੱਗ ਤੇ ਰੜਕ ਮੜਕ ਨਾਲ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਜ਼ੁਲਮ ਦਾ ਬੂਝਾ ਹੋ ਕਰਨੀ ਹਥਿਆਰਾਂ ਦੀ ਪੂਜਾ ਹੋ। ਪੜਨਾ ਜ਼ਬਰ ਜ਼ੁਲਮ ਦਾ ਬੂਝਾ ਕਰਨੀ ਹਥਿਆਰਾਂ ਦੀ ਪੂਜਾ। ਹੋ ਪੜਨਾ ਜ਼ਬਰ ਜ਼ੁਲਮ ਦਾ ਬੂਝਾ ਕਰਨੀ ਹਥਿਆਰਾਂ ਦੀ ਪੂਜਾ। ਸਾਡਾ ਇਹੋ ਹੈ ਰੱਬ ਦੂਜਾ, ਹੋਰ ਦਾ ਨਾ ਵੀ ਲੈਣਾ ਨਾ, ਹੋਰ ਦਾ ਨਾ ਵੀ ਲੈਣਾ ਨਾ। ਜੱਗ ਤੇ ਰੜਕ ਮੜਕ ਨਾ ਰੜਕ ਮੜਕ ਨਾ ਰੜਕ ਮੜਕ ਨਾ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਉਹ ਜੱਗ ਤੇ ਰੜਕ ਮੜਕ ਨਾ ਜੀਣਾ, ਕਿਸੇ ਤੋਂ ਡਰ ਕੇ ਰਹਿਣਾ ਨਾ। ਹੋ
ਸ਼ਸਤਰਧਾਰੀ ਮੇਰੇ ਸ਼ਸਤਰਧਾਰੀ ਸੂਰੇ ਝੁਕਣੇ ਨਹੀਂ ਕਿਸੇ ਦੇ ਮੂਹਰੇ ਉਹ ਮੇਰੇ ਸ਼ਸਤਰਧਾਰੀ ਸੂਰੇ ਝੁਕਣੇ ਨਹੀਂ ਕਿਸੇ ਦੇ ਮੂਹਰੇ ਢੀਲਿਆ ਚੱਲਣੇ ਨਹੀਂ ਖੰਗੂਰੇ ਕਿਸੇ ਦਾ ਦਾਬਾ ਸੈਣਾ ਨਾ ਕਿਸੇ ਦਾ ਦਾਬਾ ਸੈਣਾ ਨਾ ਜੱਟੇ ਰੜਕ ਮੜਕਾ ਜਿਹੜਾ ਕਿਸੇ ਤੋਂ ਡਰ ਕੇ ਰਹਿਣਾ ਨਾ ਉਹ ਜੱਟੇ ਰੜਕ ਮੜਕ ਨਾ ਜਿਹੜਾ ਕਿਸੇ ਤੋਂ ਡਰ ਕੇ ਰਹਿਣਾ ਨਾ ਉਹ ਜੱਟੇ ਰੜਕ ਮੜਕ ਨਾ ਜਿਹੜਾ ਕਿਸੇ ਤੋਂ ਡਰ ਕੇ ਰਹਿਣਾ ਨਾ ਉਹ ਜੱਗ ਤੇ ਰੜਕ ਮੜਕ ਨਾਲ ਜੀਣਾ ਹਾਂ ਕਿਸੇ ਤੋਂ ਡਰ ਕੇ ਰਹਿਣਾ ਨਾ ਹੋ ਜੱਗ ਤੇ ਰੜਕ ਮੜਕ ਨਾਲ ਜੀਣਾ ਕਿਸੇ ਤੋਂ ਡਰ ਕੇ ਰਹਿਣਾ ਨਾ। ਢਾਡੀ ਕਲਾ ਦਾ ਸਤਿਕਾਰ ਕਰਦੇ ਹਾਂ। ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਖਜ਼ਾਨੇ ਢਾਡੀ ਜਥੇ ਲਈ ਭੇਜੇ ਜਾ ਰਹੇ। ਸਰਦਾਰ ਬਹਾਦਰ ਸਰਦਾਰ ਸਰਬਜੀਤ ਸਿੰਘ ਜੀ ਉਹਨਾਂ ਵੱਲੋਂ ਹਰ ਰੋਜ਼ ਦੀ ਤਰ੍ਹਾਂ ਅੱਜ $200 ਢਾਡੀ ਜਥੇ ਲਈ ਭੇਜੇ ਗਏ ਆ। ਇਸ ਕਦਰਦਾਨੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਸੇ ਤਰ੍ਹਾਂ ਸਮੁੱਚੇ ਹੀ ਪ੍ਰਬੰਧਕ ਜਨ ਜੁੜ ਕੇ ਬੈਠੇ ਨੇ, ਦੁਸਾਂਝ ਸਾਹਿਬ ਜੁੜ ਕੇ ਬੈਠੇ ਨੇ, ਇਸੇ ਤਰ੍ਹਾਂ ਮੱਲੀ ਸਾਹਿਬ ਜੋ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਸਮੁੱਚਾ ਹੀ ਪ੍ਰਬੰਧ ਜਿਨ੍ਹਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੰਗਤ ਜੀ ਮੈਂ ਜ਼ਿਕਰ ਕਰਨ ਲੱਗਾ ਪੰਡਤ ਕੇਸ਼ੋਦਾਸ ਕਹਿਣ ਲੱਗਾ ਮਹਾਰਾਜ ਤੁਸੀਂ ਜ਼ੁਲਮ ਦਾ ਅੰਤ ਕਰਨਾ ਤੇ ਸਾਡੇ ਕੋਲ ਇੱਕੋ ਉਪਾਅ ਹੈ। ਮਹਾਰਾਜ ਕਹਿੰਦੇ ਕਿਹੜਾ? ਕਹਿੰਦਾ ਜੀ ਅਸੀਂ ਕਰਾਂਗੇ ਦੇਵੀ ਦੀ ਪੂਜਾ, ਅਸੀਂ ਕਰਾਂਗੇ ਦੇਵੀ ਪ੍ਰਗਟ। ਜਦੋਂ ਦੇਵੀ ਪ੍ਰਗਟ ਹੋਗੀ ਉਹਨੇ ਆਪੇ ਹੀ ਜ਼ੁਲਮ ਦਾ ਨਾਸ਼ ਕਰ ਦੇਣਾ। ਤੇ ਮਹਾਰਾਜ ਮੁਸਕਰਾਏ ਕਹਿੰਦੇ ਪੰਡਤ ਜੀ ਜਦੋਂ ਤਿਲਕ ਜੰਝੂ ਦੇ ਖਤਰਾ ਬਣਿਆ ਸੀ ਉਦੋਂ ਦੇਵੀ ਸੱਦ ਲੈਂਦੇ ਤੇ ਲੱਖਾਂ ਦੇਵੀਆਂ ਗੁਰੂ ਨਾਨਕ ਦੇ ਦਰ ਤੇ ਝਾੜੂ ਦਿੰਦੀਆਂ ਨੇ। ਕਹਿੰਦੇ ਮਹਾਰਾਜ ਤੁਸੀਂ ਤੇ ਸਾਡੀ ਗੱਲ ਹੀ ਟਾਲੀ ਜਾਂਦੇ ਹੋ, ਇੱਕ ਵਾਰੀ ਮੌਕਾ ਤੇ ਦਿਓ, ਅਜ਼ਮਾ ਕੇ ਤੇ ਵੇਖੋ, ਅਸੀਂ ਦੇਵੀ ਪ੍ਰਗਟ ਕਰਕੇ ਜ਼ੁਲਮ ਦਾ ਨਾਸ਼ ਕਰ ਦਿਆਂਗੇ। ਤੇ ਮਹਾਰਾਜ ਨੇ ਸੋਚਿਆ ਅਸੀਂ ਸਾਜਣਾ ਹੈ ਖਾਲਸਾ ਪੰਥ ਜਿਹੜਾ ਵਹਿਮਾਂ ਤੋਂ ਭਰਮਾਂ ਤੋਂ ਪਖੰਡਾਂ ਤੋਂ ਮੁਕਤ ਹੋਵੇਗਾ, ਜਿਹੜਾ ਦੁਨੀਆ ਤੋਂ ਨਿਆਰਾ ਹੋਵੇਗਾ। ਤੇ ਮਹਾਰਾਜ ਇਹਨਾਂ ਦੇ ਪਖੰਡ ਦਾ ਭਾਂਡਾ ਭੰਡਣਾ ਚਾਹੁੰਦੇ ਸੀ। ਤੇ ਮਹਾਰਾਜ ਕਹਿੰਦੇ ਪੰਡਤ ਜੀ ਕੀ ਕਰਨਾ ਪਏਗਾ? ਕਹਿੰਦੇ ਜੀ 1.25 ਲੱਖ ਰੁਪਏ ਦੀ ਸਮੱਗਰੀ ਮੰਗਵਾਉਣੀ ਪਵੇਗੀ। ਨੈਣਾ ਦੇਵੀ ਦੇ ਟਿੱਲੇ ਤੇ ਹਵਨ ਸ਼ੁਰੂ ਹੋਵੇਗਾ। ਜਦੋਂ ਦੇਵੀ ਪ੍ਰਗਟ ਹੋ ਗਈ ਫਿਰ ਜ਼ੁਲਮ ਖਤਮ ਹੋ ਜਾਣਾ। ਮੁੱਕਦੀ ਗੱਲ 1.25 ਲੱਖ ਰੁਪਏ ਦੀ ਸਮੱਗਰੀ ਮੰਗਵਾਈ ਗਈ। ਨੈਣਾ ਦੇਵੀ ਦੇ ਟਿੱਲੇ ਤੇ ਹਵਨ ਸ਼ੁਰੂ ਹੋ ਗਿਆ। 1 ਮਹੀਨਾ 2 ਮਹੀਨੇ 4 ਮਹੀਨੇ 6 ਮਹੀਨੇ ਲੰਘ ਗਏ। ਮਹਾਰਾਜ ਹੋਏ ਨੀਲੇ ਘੋੜੇ ਤੇ ਸਵਾਰ, ਤਕੜ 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 ਕਰਦਾ ਘੋੜਾ ਪਹੁੰਚ ਗਿਆ ਨੈਣਾ ਦੇਵੀ ਦੇ ਟਿੱਲੇ ਤੇ। ਮਹਾਰਾਜ ਕਹਿੰਦੇ ਪੰਡਤ ਜੀ ਕੀ ਬਣਿਆ? ਕਹਿੰਦੇ ਮਹਾਰਾਜ ਆ ਕੀ ਕਰਤਾ? ਤੁਸੀਂ ਤੇ ਘੋੜੇ ਦੀ ਕਾਠੀ ਦੇ ਨਾਲ ਮੋਏ ਹੋਏ ਪੰਛੀ ਬੰਨੀ ਫਿਰਦੇ। ਵਾਹਿਗੁਰੂ। ਮਹਾਰਾਜ ਨੇ ਕਾਠੀ ਖੋਲਤੀ ਤੇ ਪੰਛੀ ਉੱਡ ਗਏ। ਮਹਾਰਾਜ ਕਹਿੰਦੇ ਹੁਣ, ਕਹਿੰਦੇ ਜੀ 2 ਮਹੀਨੇ ਦੀ ਮੋਹਲਤ ਹੋਰ ਦਿਓ, ਬਸ ਦੇਵੀ ਪ੍ਰਗਟ ਹੋਣ ਵਾਲੀ। ਵਾਹਿਗੁਰੂ। ਇਹ ਉਹ ਸਮਾਂ ਸੀ। ਇੱਕ ਪਾਸੇ ਮਹਾਰਾਜ ਨੇ ਭੰਗਾਣੀ ਦਾ ਜੰਗ ਜਿੱਤਿਆ। ਭੰਗਾਣੀ ਦਾ ਜੰਗ 21 ਵਰਿਆਂ ਦੀ ਉਮਰ ਦੇ ਅੰਦਰ ਜਿੱਤਿਆ। ਉਧਰ ਸਾਹਿਬਜ਼ਾਦੇ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਅਜੀਤ ਸਿੰਘ, ਜਿਹੜਾ ਕਿਸੇ ਤੋਂ ਜਿੱਤਿਆ ਨਹੀਂ ਜਾਵੇ। ਤੇ ਮਹਾਰਾਜ ਉਧਰ 2 ਮਹੀਨੇ ਬਾਅਦ ਫੇਰ ਨੈਣਾ ਦੇਵੀ ਦੇ ਟਿੱਲੇ ਤੇ ਗਏ। ਕਹਿੰਦੇ ਹਾਂਜੀ ਪੰਡਤ ਜੀ ਕੀ ਬਣਿਆ? ਕਹਿੰਦੇ ਮਹਾਰਾਜ ਦੇਵੀ ਪ੍ਰਗਟ ਹੋਣ ਵਾਲੀ ਆ, ਬਸ ਕਿਸੇ ਭਲੇ ਪੁਰਖ ਦੀ ਉਹ ਬਲੀ ਮੰਗਦੀ ਹੈ। ਵਾਹਿਗੁਰੂ। ਉਹ ਭਲਾ ਪੁਰਖ ਆਪ ਜੀਆਂ ਦਾ ਪਿਆਰਾ ਹੋਣਾ ਚਾਹੀਦਾ, ਉੱਚੀ ਕੁੱਲ ਦਾ ਹੋਣਾ ਚਾਹੀਦਾ, ਵਿਦਵਾਨ ਹੋਣਾ ਚਾਹੀਦਾ। ਇਹਨਾਂ ਦੇ ਦਿਲ ਵਿੱਚ ਖਿਆਲ ਸੀ ਕਿ ਮਹਾਰਾਜ ਜੀ ਪੁੱਛਣਗੇ ਵੀ ਕਿਹਦੀ ਬਲੀ ਦਈਏ, ਤੇ ਅਸੀਂ ਮਹਾਰਾਜ ਦੇ ਫਰਜ਼ੰਦ ਬਾਬੇ ਅਜੀਤ ਸਿੰਘ ਦਾ ਨਾਮ ਲੈ ਦਿਆਂਗੇ। ਮਹਾਰਾਜ ਨੇ ਆਪਣੇ ਫਰਜ਼ੰਦ ਦੀ ਬਲੀ ਦੇਣ ਤੋਂ ਨਾ ਕਰ ਦੇਣਾ। ਸਾਡੇ ਪਖੰਡ ਦਾ ਭਾਂਡਾ ਇੱਥੇ ਭੱਜੇਗਾ ਨਹੀਂ। ਤੇ ਉਧਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹਿੰਦੇ ਪੰਡਤ ਜੀ ਬੰਦੇ ਦਾ ਇੰਤਜ਼ਾਮ ਹੋ ਗਿਆ, ਤੁਸੀਂ ਤਿਆਰੀ ਕਰੋ। ਵਾਹ ਬਈ ਵਾਹ। ਕਹਿੰਦਾ ਜੀ ਇੰਨੀ ਜਲਦੀ? ਮਰਦ ਕਹਿੰਦੇ ਹਾਂ, ਤੁਸੀਂ ਕਿਹਾ ਕਿ ਬੰਦਾ ਉੱਚੀ ਕੁੱਲ ਦਾ ਚਾਹੀਦਾ, ਵਿਦਵਾਨ ਚਾਹੀਦਾ, ਸਾਡਾ ਪਿਆਰਾ ਚਾਹੀਦਾ। ਮਰਦ ਕਹਿੰਦੇ ਕੇਸ਼ੋਦਾਸ ਤੂੰ ਉੱਚੀ ਕੁੱਲ ਦਾ ਵੀ ਏ, ਤੂੰ ਵਿਦਵਾਨ ਵੀ ਏ, ਤੇ ਸਾਡਾ ਤੇ ਪਿਆਰ ਵੀ ਤੇਰੇ ਨਾਲ ਹੀ ਆ, ਅਸੀਂ ਬਲੀ ਤੇਰੀ ਦੇ ਦੇਣੀ। ਇਹ ਗੱਲ ਸੁਣੀ ਮੂੰਹ ਬਣ ਗਿਆ ਜਿਵੇਂ ਖੰਭੇ ਤੇ ਖਤਰਾ ਲਿਖਿਆ ਹੁੰਦਾ। ਕਹਿੰਦਾ ਮਹਾਰਾਜ ਜੇ ਮੇਰੀ ਬਲੀ ਦੇਤੀ ਫਿਰ ਮੰਤਰ ਕੌਣ ਪੜੂ? ਉਹ ਨਾਲ ਦਾ ਫਿਰ ਵਾਹ ਬਈ ਤਿਆਰ।
ਕਹਿੰਦਾ ਜੀ ਤੁਸੀਂ ਬਲੀ ਤੇ ਦਿਓ, ਮੰਤਰ ਤੇ ਮੈਂ ਪੜ੍ਹ ਦੂੰ। ਉਹਨੂੰ ਆਪਣਾ ਡਰ ਪੈ ਗਿਆ ਕਿਤੇ ਮੇਰਾ ਨਾਂ ਨਾ ਆ ਜਾਏ, ਤੇ ਉਹ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖੜ ਗਿਆ। ਕਹਿੰਦਾ ਮਹਾਰਾਜ ਇੱਕ ਵਾਰੀ ਘਰ ਜਾਣਾ ਚਾਹੁੰਦਾ। ਮਹਾਰਾਜ ਕਹਿੰਦੇ ਕਾਹਦੇ ਵਾਸਤੇ? ਕਹਿੰਦਾ ਸੋਚ ਇਸ਼ਨਾਨ ਕਰਕੇ ਆਉਣਾ। ਰਾਤੋਂ ਰਾਤ ਪੰਡਤ ਉੱਥੋਂ ਖਿਸਕ ਗਏ। ਅਗਲਾ ਦਿਨ ਚੜਿਆ, ਮਹਾਰਾਜ ਕਹਿੰਦੇ ਸਿੱਖੋ ਪੰਡਤ ਨਜ਼ਰ ਨਹੀਂ ਆਉਂਦੇ। ਕਹਿੰਦੇ ਮਹਾਰਾਜ ਉਹਦੇ ਰਾਤੋਂ ਰਾਤ ਦੌੜ ਗਏ। ਮਹਾਰਾਜ ਕਹਿੰਦੇ ਸਮੱਗਰੀ ਕੁਝ ਪਈ ਆ? ਕਹਿੰਦੇ ਬਹੁਤ ਪਈ ਆ। ਮਹਾਰਾਜ ਕਹਿੰਦੇ ਲੈ ਕੇ ਆਓ। ਮਹਾਰਾਜ ਨੇ ਸਮੱਗਰੀ ਮੰਗਵਾਈ, ਅੱਗ ਦੇ ਵਿੱਚ ਸੁੱਟੀ। 7 ਮੀਲ ਉੱਚੀ ਪਹਾੜੀ ਨੈਣਾ ਦੇਵੀ ਦੀ ਜਦੋਂ ਸਮੱਗਰੀ ਸੁੱਟੀ, ਉੱਚੀਆਂ ਉੱਚੀਆਂ ਲਾਟਾਂ ਉੱਠੀਆਂ, ਨੀਚੇ ਲੋਕਾਂ ਨੇ ਰੌਲਾ ਪਾਤਾ। ਕਹਿੰਦੇ ਦੇਵੀ ਪ੍ਰਗਟ ਹੋ ਗਈ। ਤੇ ਮਹਾਰਾਜ ਨੇ ਉਸ ਵੇਲੇ ਕਹਿੰਦੇ ਬਈ ਵਾਹ, ਧੂਈ ਮਿਆਨ ਚੋਂ ਤਲਵਾਰ, ਇਹੀ ਝਟਕਾ ਦੁਸ਼ਟ ਦਮਨੀ, ਵਿੱਚ ਰੰਗ ਦੇ ਦੇਵੀ ਹੈ, ਵਿੱਚ ਜੰਗ ਦੇ ਦੇਵੀ ਤਲਵਾਰ ਸਾਡੀ। ਹੋਰ ਦੇਵੀਆਂ ਇਸ ਦੇ ਹੈਨ ਤਾਬੇ, ਦੇਵੀ ਇਮਦਾਨੇ ਜੰਗ ਦੀ ਏ, ਚੜ ਕੇ ਸਿਰਾਂ ਤੇ ਖੇਡ ਕੇ ਮਾਣ ਮੱਤੀ, ਧਾਰਾ ਜਾਪੇ ਇਹ ਨਿਰਮਲ ਗੰਗ ਦੀ ਏ। ਹੋਰ ਦੇਵੀਆਂ ਲਾ ਕੇ ਸੰਧੂਰ ਬੈਠਣ, ਰਤ ਨਾਲ ਸਰੀਰ ਇਹ ਰੰਗ ਦੀ ਏ। ਉਹ ਲੋਕੋ ਇਹੋ ਦੇਵੀ ਹੈ ਤਲਵਾਰ ਮੇਰੀ, ਸੱਚ ਆ ਬਈ, ਸਿਰ ਕਿਸੇ ਸਰਲੱਥ ਦਾ ਮੰਗਦੀ ਮੰਗਦੀ ਹੈ। ਏ। ਮਰਦ ਉਤਰੇ ਨੈਣਾ ਦੇਵੀ ਦੇ ਟਿੱਲੇ ਤੋਂ ਥੱਲੇ, ਮੰਗਾ ਕੇ ਕਲਮ ਕਾਗਜ਼ ਦੋ ਹੱਥ, ਲਿਖ ਦਿੱਤੀਆਂ ਚਿੱਠੀਆਂ ਭਰ ਦਿੱਤੇ ਥੈਲੇ। ਮਾਝਾ ਮਾਲਵਾ ਦੁਆਬਾ ਕਾਬਲ ਕੰਧਾਰ ਯੂਪੀ ਸੀਪੀ ਫਰੰਟੀਅਰ ਤੱਕ ਮਹਾਰਾਜ ਜੀ ਜਿਵੇਂ ਪਰਵਾਨੇ ਭੇਜਦੇ ਆ। ਸੁਣਿਓ ਗੌਰ ਦੇ ਨਾਲ ਪਰਵਾਨਿਆਂ 'ਚ ਕੀ ਲਿਖਿਆ। ਅਸੀਂ ਪੰਥ ਖਾਲਸਾ ਸਾਜਣਾ ਮਿੱਥ ਨਵੇਂ ਨਿਸ਼ਾਨੇ, ਅਸੀਂ ਪੰਥ ਖਾਲਸਾ ਸਾਜਣਾ ਮਿੱਥ ਨਵੇਂ ਨਿਸ਼ਾਨੇ। ਹੋ ਜਿਵੇਂ ਸਾਜੀ ਕੱਢਦੇ ਸਾਜ ਚੋਂ, ਹੋ ਜਿਵੇਂ ਸਾਜੀ ਕੱਢਦੇ ਸਾਜ ਚੋਂ, ਹੋ ਨਿਤ ਨਵੇਂ ਤਰਾਨੇ, ਹੋ ਨਿਤ ਨਵੇਂ ਤਰਾਨੇ, ਹੋ ਸਾਜੀ ਕੱਢਦੇ ਸਾਜ ਚੋਂ। ਸਾਜੀ ਕਰਦੇ ਸਾਜ ਚੋਂ ਨਿਤ ਨਵੇਂ ਤਰਾਨੇ, ਹੋ ਸਾਜੀ ਕਰਦੇ ਸਾਜ ਚੋਂ ਨਿਤ ਨਵੇਂ ਤਰਾਨੇ। ਅਸੀਂ ਜਾਮ ਪਿਲਾਉਣੇ ਪਹਲ ਦੇ, ਅਸੀਂ ਜਾਮ ਪਿਲਾਉਣੇ ਪਹਲ ਦੇ, ਜੀ ਕਰਨੇ ਮਸਤਾਨੇ, ਹੋ ਕਰਨੇ ਮਸਤਾਨੇ।
ਦੀਵਾਨੇ ਜੋ ਨਾਮ ਖੁਮਾਰੀ ਚੜਦਿਆਂ ਹੋ ਉਹ ਜੋ ਨਾਮ ਖੁਮਾਰੀ ਚੜਦਿਆਂ ਹੋ ਜਾਣ ਦੀਵਾਨੇ ਜੋ ਨਾਮ ਖੁਮਾਰੀ ਚੜਦਿਆਂ ਹੋ ਜਾਣ ਦੀਵਾਨੇ ਹੋ ਸੜ ਜਾਵਣ ਨਿਰਦੋਸ਼ ਜੀ ਬਣ ਕੇ ਪਰਵਾਨੇ ਹਾਂ ਪਰਵਾਨੇ ਸੜ ਜਾਵਣ ਨਿਰਦੋਸ਼ ਜੀ ਬਣ ਕੇ ਪਰਵਾਨੇ ਹੋ ਸੜ ਜਾਵਣ ਨਿਰਦੋਸ਼ ਜੀ ਬਣ ਕੇ ਪਰਵਾਨੇ ਹਾਂ ਹੋ ਕਹਿੰਦੇ ਥਾਂ ਥਾਂ ਕੱਲੇ ਸਤਿਗੁਰਾਂ ਲਿਖ ਕੇ ਪਰਵਾਨੇ ਆਉਂਦੇ ਆ ਜੋ ਇੱਕ ਵਿਸਾਖ ਨੂੰ ਸਭ ਦੇਸ਼ ਦੀ ਬਣ ਗਾਉਂਦੇ ਆਵੋ ਭੋਰਿਓ ਮਦਮਸਤ ਤਰਾਨੇ ਲੈ ਫੁੱਲਾਂ ਦੀ ਬਾਸ਼ਨਾ ਹੋਵੋ ਮਸਤਾਨੇ ਬਖਸ਼ੇ ਨਾਨਕ ਗੁਰੂ ਨੇ ਬੇਅੰਤ ਖਜ਼ਾਨੇ ਕਹਿੰਦੇ ਕੋਮਲ ਲੁੱਟਾਂ ਲੁੱਟ ਲੋ ਰਲ ਇਸ ਬਹਾਨੇ ਇਸ ਬਹਾਨੇ ਗੁਰੂ ਨਾਨਕ ਦੇ ਪਿਆਰਿਓ ਅੰਮ੍ਰਿਤ ਦੇ ਬਣਜਾਰਿਓ ਬਹੀਰਾ ਘੱਟ ਕੇ ਆਓ ਆਉਂਦੀ ਵਿਸਾਖੀ ਦੁਨੀਆ ਤੋਂ ਨਿਰਾਲੀ ਮਨਾਵਾਂਗੇ ਮੈਂ ਤੁਹਾਨੂੰ ਅੰਮ੍ਰਿਤ ਵੰਡਾਂਗਾ ਅੰਮ੍ਰਿਤ ਉਹ ਸਰਦਾਰੀਆਂ ਬਖਸ਼ਾਂਗਾ ਜਿਹੜੀਆਂ ਸਰਦਾਰੀਆਂ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੀਆਂ ਸਾਚਿਆ ਉਹ ਅੰਮ੍ਰਿਤ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ ਤੇ ਪਾਇਆ ਹੁਣ ਜਿਹੜਾ ਵੀ ਉਸ ਪ੍ਰਵਾਨੇ ਨੂੰ ਪੜ੍ਹਦਾ ਨਾ ਜਿਵੇਂ ਇੱਥੇ ਦੂਰ ਦਰੇਡਿਆਂ ਤੋਂ ਵੱਖੋ ਵੱਖਰੀਆਂ ਕੰਟਰੀਆਂ ਤੋਂ ਯੂਬਾ ਸਿਟੀ ਨਗਰ ਕੀਰਤਨ ਚ ਹਾਜ਼ਰੀ ਭਰਨ ਵਾਸਤੇ ਸੰਗਤਾਂ ਤਿਆਰੀਆਂ ਕਰ ਰਹੀਆਂ ਨੇ ਕਿ ਮਹਾਰਾਜ ਦਾ ਦਿਹਾੜਾ ਗੁਰਤਾ ਗੱਦੀ ਦਿਵਸ ਮਨਾਇਆ ਜਾਣਾ ਦੂਰ ਦਰੇਡਿਆਂ ਚੱਲ ਕੇ ਇਦਾਂ ਮੈਨੂੰ ਦੱਸਦੇ ਆ ਭਰਾ ਵੀ ਇਦਾਂ ਮਹਿਸੂਸ ਹੁੰਦਾ ਜਿਵੇਂ ਆਨੰਦਪੁਰ ਸਾਹਿਬ ਹੋਲਾ ਮਹੱਲਾ ਹੋਵੇ ਵਾਹ ਬਈ ਵਾਹ ਇਦਾਂ ਦਾ ਮਾਹੌਲ ਸਿਰਜਿਆ ਜਾਣਾ ਤੇ ਸੰਗਤਾਂ ਨੇ ਦੂਰ ਦਰੇਡਿਓਂ ਚੱਲ ਕੇ ਆਉਣਾ ਇਸੇ ਤਰ੍ਹਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪ੍ਰਵਾਨੇ ਭੇਜੇ ਜਿਹੜਾ ਵੀ ਪ੍ਰਵਾਨੇ ਨੂੰ ਪੜ੍ਹਦਾ ਦਿਲ ਵਿੱਚ ਖਿਆਲ ਜਾਗਦਾ ਕਿ ਮੇਰੇ ਗੁਰੂ ਨੇ ਮੈਨੂੰ ਸੱਦਿਆ ਵਾਹਿਗੁਰੂ ਇਸ ਵਾਰ ਵਿਸਾਖੀ ਤੇ ਜਾਣਾ ਆਨੰਦਪੁਰ ਸਾਹਿਬ ਪਰ ਦੂਜੇ ਪਾਸੇ ਜ਼ਾਲਮਾਂ ਦੀਆਂ ਫੌਜਾਂ ਰੁਕਾਵਟਾਂ ਪਾ ਰਹੀਆਂ ਔਰੰਗਜ਼ੇਬ ਦੀਆਂ ਫੌਜਾਂ ਰੁਕਾਵਟਾਂ ਪਾ ਰਹੀਆਂ ਸੂਬੇਦਾਰ ਵਜ਼ੀਰ ਖਾਂ ਦੀਆਂ ਫੌਜਾਂ ਰੁਕਾਵਟਾਂ ਪਾ ਰਹੀਆਂ ਸੂਬਾ ਲਾਹੌਰ ਦੀਆਂ ਸੂਬਾ ਮੁਲਤਾਨ ਦੀਆਂ ਫੌਜਾਂ ਰੁਕਾਵਟਾਂ ਪਾ ਰਹੀਆਂ ਵਾਹ ਬਈ ਪਰ ਐਡੀਆਂ ਔਕੜਾਂ ਦੇ ਐਡੀਆਂ ਰੁਕਾਵਟਾਂ ਦੇ ਬਾਵਜੂਦ 30 ਮਾਰਚ 1699 ਨੂੰ ਆਨੰਦਾਂ ਦੀ ਪੁਰੀ ਤੇ 80,000 ਦਾ ਮਹਾਨ ਇਕੱਠ ਹੋਇਆ ਇਹ ਇਕੱਠ ਕੋਈ ਛੋਟਾ ਇਕੱਠ ਨਹੀਂ ਸੀ ਸਾਚਿਆ ਇਹ ਬਹੁਤ ਵੱਡਾ ਇਕੱਠ ਸੀ ਜਿਹੜੇ ਜ਼ਾਲਮਾਂ ਦੇ ਲੱਗੇ ਹੋਏ ਨਾਕੇ ਨੂੰ ਚੀਰ ਕੇ ਆ ਗਏ ਆਨੰਦਾਂ ਦੀ ਪੁਰੀ ਤੇ ਆ ਗਏ ਇੱਕ ਪਾਸੇ 2 ਲੱਖ ਦੀ ਲਾਗਤ ਦੇ ਨਾਲ ਔਰੰਗਜ਼ੇਬ ਦਾ ਤੰਬੂ ਤਿਆਰ ਹੋਇਆ ਸੀ ਸਿੱਖਾਂ ਨੇ ਉਹ ਤੋਂ ਵੱਧ ਕੇ 2.5 ਲੱਖ ਦੀ ਲਾਗਤ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਤੰਬੂ ਤਿਆਰ ਕੀਤਾ ਹੁਣ ਸੰਗਤਾਂ ਦੀਵਾਨ ਦੇ ਵਿੱਚ ਸੱਜ ਕੇ ਬੈਠੀਆਂ ਗੁਰੂ ਕੇ ਮਹਾਨ ਕੀਰਤਨੀਏ ਭਾਈ ਮੱਧੂ ਜੀ ਤੇ ਭਾਈ ਸੱਧੂ ਜੀ ਆ ਜਿਹੜੇ ਇੱਥੇ ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਆ ਨਾ ਉਹਨਾਂ ਦੇ ਵਾਰਸ ਆ ਜਦੋਂ ਭਾਈ ਮੱਧੂ ਜੀ ਤੇ ਸੱਧੂ ਜੀ ਉੱਥੇ ਕੀਰਤਨ ਕਰਦੇ ਨਾ ਆਨੰਦਪੁਰ ਸਾਹਿਬ ਤਿਲ ਸੁੱਟਣ ਜੋਗੀ ਜਗ੍ਹਾ ਨਾ ਬਚਦੀ ਤੇ ਮੂੰਹ ਚੋਂ ਨਿਕਲਦਾ ਕਿ ਮਹਾਰਾਜ ਆਨੰਦ ਹੀ ਆਨੰਦ ਆਨੰਦ ਬਈ ਉਹ ਜਿਹੜਾ ਮਾਖੋਵਾਲ ਚੱਕ ਨਾਨਕੀ ਫੇਰ ਆਨੰਦਾਂ ਦੀ ਪੁਰੀ ਦੇ ਨਾਂ ਦੇ ਨਾਲ ਪ੍ਰਸਿੱਧ ਹੋਇਆ ਤੇ ਸੰਗਤ ਜੀ ਉਹ ਆਨੰਦਾਂ ਦੀ ਪੁਰੀ 80,000 ਦਾ ਮਹਾਨ ਇਕੱਠ ਸਜਿਆ ਹੋਇਆ ਸੰਗਤਾਂ ਜੁੜ ਕੇ ਬੈਠੀਆਂ ਨੇ ਭਾਈ ਮੱਧੂ ਜੀ ਸੱਧੂ ਜੀ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਟੁੰਡੇ ਅਸਰਾਜੇ ਕੀ ਧੁਨੀ ਸ਼ਲੋਕ ਮਹੱਲਾ ਪਹਿਲਾ ਬਲਿਹਾਰੀ ਗੁਰੇ ਆਪਣੇ ਦਿਵਹਾੜੀ ਸਦਬਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲੱਗੀ ਬਾਰ ਮਹੱਲਾ ਦੂਜਾ ਜੇ ਸੋ ਚੰਦਾ ਉਗਵ ਹੈ ਸੂਰਜ ਚੜੇ ਹਜ਼ਾਰ ਇੱਥੇ ਚਾਨਣ ਹੁੰਦਿਆਂ ਗੁਰਬਿਨ ਕੋਰ ਅੰਧਾਰ ਕਹਿੰਦੇ ਉਧਰ ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਅੱਧਾ ਕੁ ਆਸਾ ਦੀ ਵਾਰ ਦਾ ਕੀਰਤਨ ਹੋਇਆ ਨਾ ਸੰਗਤਾਂ ਇੱਕ ਦੂਜੇ ਦੇ ਮੋਢੇ ਮਾਰਨ ਲੱਗ ਪਈਆਂ ਵਾਹਿਗੁਰੂ ਇੱਕ ਪੁੱਛਦਾ ਕਹਿੰਦਾ ਕਲਗੀਧਰ ਜੀ ਨਜ਼ਰ ਨਹੀਂ ਆਉਂਦੇ ਵਾਹਿਗੁਰੂ ਦੂਜਾ ਕਹਿੰਦਾ ਮਹਾਰਾਜ ਤਿਆਰੀਆਂ 'ਚ ਲੱਗੇ ਹੋਣੇ ਆ ਇਸ ਕਰਕੇ ਨਜ਼ਰ ਨਹੀਂ ਆ ਰਹੇ ਵਾਹਿਗੁਰੂ ਤੀਜਾ ਕਹਿੰਦਾ ਮਹਾਰਾਜ ਕਈ ਦਿਨ ਦੇ ਤਿਆਰੀਆਂ 'ਚ ਲੱਗੇ ਆ ਮੈਨੂੰ ਲੱਗਦਾ ਆਰਾਮ ਕਰਦੇ ਹੋਣੇ ਵਾਹਿਗੁਰੂ ਉਹਨੇ ਆਪਣੇ ਵਰਗਾ ਹੀ ਸਮਝ ਲਿਆ ਕਿ ਉੱਠਦੇ ਦਿਨ ਦੇ 9 ਵਜੇ ਦਸ਼ਮੇਸ਼ ਧਿਆ ਕੇ 5 ਇਸ਼ਨਾਨਾ ਸੋਧਿਆ ਕੀ ਲੈਣਾ ਨਾ ਕੇ ਕੀ ਲੈਣਾ ਨਾ ਕੇ ਵਾਹਿਗੁਰੂ ਵੀ ਨਹਾਉਣ ਦੀ ਕੀ ਲੋੜ ਆ
5 ਇਸ਼ਨਾਨਾ ਮਹਾਂਗਿਆਨਾ, ਨਿਤ ਨਹਾਉਣ ਦਲਿਦਰੀ। 6 ਮਹੀਨੇ ਪਿੱਛੋਂ ਕੋਈ ਵਿਰਲਾ ਨਾ ਆਵੇ ਤੇ ਸਾਲ ਪਿੱਛੋਂ ਉਦਮੀ। ਵੀ ਜਿਹੜਾ 6 ਮਹੀਨਿਆਂ ਪਿੱਛੋਂ ਨਹਾਉਂਦਾ ਨਾ ਉਹ ਵਿਰਲਾ, ਜਿਹੜਾ ਸਾਲ ਪਿੱਛੋਂ ਵਿਸਾਖੀ ਨੂੰ ਨਹਾ ਕੇ ਗਾਂ ਅਗਲੀ ਵਿਸਾਖੀ ਨੂੰ ਪਿੰਡੇ ਤੇ ਪਾਣੀ ਪਾਉਂਦਾ ਨਾ, ਕਹਿੰਦਾ ਉਦਮੀਆਂ ਚ ਆਉਂਦਾ। ਤੇ ਮਹਾਰਾਜ ਕਹਿੰਦੇ ਇਦਾਂ ਦੇ ਉਦਮੀ ਨਹੀਂ ਚਾਹੀਦੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉੱਠ ਹਰ ਨਾਮ ਤੇ ਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰਨ ਆਵੇ। ਕਿਉਂਕਿ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿੱਚ ਅੰਮ੍ਰਿਤ ਵੇਲਾ ਮਹਾਰਾਜ ਨੇ ਬਖਸ਼ਿਆ, ਕਿਉਂਕਿ ਟਿਕਾ ਬਣਿਆ ਹੁੰਦਾ। ਚੌਂਕੜੇ ਲੱਗ ਜਾਂਦੇ ਆ ਜਿਹੜੇ ਪੜ੍ਹਦੇ ਆ ਬਾਣੀ, ਮਨ ਜੀਤੈ ਜਗ ਜੀਤ। ਮਨ ਟਿਕਾ ਦੇ ਵਿੱਚ ਆਉਂਦਾ। ਤੇ ਹੁਣ ਉਸ ਵੇਲੇ ਇੱਕ ਵਿੱਚ ਸਾਡੇ ਵਰਗਾ ਬੈਠਿਆ, ਜਿਵੇਂ ਟੋਬੇ 'ਚ ਡਲਾ ਮਾਰਨਾ ਨਾ, ਉਹ ਪਤਾ ਕੀ ਬੋਲਿਆ? ਕਹਿੰਦਾ ਜਦੋਂ ਤੋਂ ਮਹਾਰਾਜ ਨੈਣਾ ਦੇਵੀ ਦੇ ਟਿੱਲੇ ਤੋਂ ਉਤਰਿਆ ਨਾ, ਕਹਿੰਦਾ ਚੁੱਪ ਚੁੱਪ ਰਹਿੰਦੇ। ਮੈਨੂੰ ਲੱਗਦਾ ਕਹਿੰਦਾ ਮਹਾਰਾਜ ਨੂੰ ਦੇਵੀ ਪੁੱਠੀ ਪੈ ਗਈ। ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਉਧਰ ਤੇ ਉਹ ਗੱਲਾਂ ਕਰੀ ਜਾਂਦੇ ਆ, ਗੁਰੂ ਕੇ ਕੀਰਤਨੀਏ ਆਸਾ ਦੀ ਵਾਰ ਦਾ ਕੀਰਤਨ ਕਰੀ ਜਾਂਦੇ ਆ। ਪੜ੍ਹਦੇ ਆ ਉਹਨਾਂ ਪੜ੍ਹੀ ਆਸਾ ਦੀ ਵਾਰ ਦੀ ਆਖਰੀ ਪੌੜੀ, ਵੱਡੇ ਕੀਆਂ ਬੜਿਆਈਆਂ ਕਿਛ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਭਾਹੇ, ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੇ ਪਾਏ, ਨਾਨਕ ਏਕੀ ਵਾਰੀ ਹੋਰ ਦੂਜੀ ਨਹੀਂ ਜਾਏ, ਸੋ ਕਰੇ ਜੇ ਤਿਸਰ ਜਾਏ ਸ਼ਬਦ। ਉਧਰ ਪਿਆ ਆਸਾ ਦੀ ਵਾਰ ਦਾ ਭੋਗ। ਤੰਬੂ ਦੇ ਵਿੱਚੋਂ ਮਰਦ ਆ ਕੇ ਸਟੇਜ ਦੇ ਉੱਤੇ, ਉਹਨਾਂ ਦੇ ਚਿਹਰੇ ਤੇ ਜਲਾਲ, ਅੱਖੀਆਂ 'ਚ ਵੀਰ ਰਸ, ਲਿਸ਼ਕਦੀ ਹੋਈ ਚੰਡੀ ਜਦੋਂ ਜ਼ਰ ਕਰਦੀ ਧੂਈ ਚੰਡੀ ਮਿਆਨ 'ਚੋਂ ਕੀ ਆਖਿਆ? ਕਹਿੰਦੇ ਔਰਾ ਥਾਂ ਥਾਂ ਤੇ ਗਰਦਨਾਂ 'ਚ ਘੁਣ ਵਾਲੇ, ਅੱਜ ਤੇਰੀ ਅਣਖ ਮਗਰੂਰ ਹੁੰਦਾ ਵੇਖਣਾ, ਤੇਰੇ ਨਿਰਬਲ ਡੋਲਿਆਂ 'ਚ ਪਾ ਕੇ ਹਿੰਮਤ ਦੀ ਕਣੀ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ, ਬਾਲ ਕੇ ਜੋਤੀ ਹਨੇਰੇ 'ਚ ਦਇਆ ਤੇ ਧਰਮ ਦੀ, ਤੇਰੇ ਮਨ ਮੰਦਰ ਨੂਰੋ ਨੂਰ ਹੁੰਦਾ ਵੇਖਣਾ। ਸੱਜਣਾ ਜੇਕਰ ਆਪਣੀ ਧੌਣ ਨੂੰ ਰੱਖ ਦੇਂਗਾ ਮੇਰੀ ਤੇਗ ਤੇ, ਉਹ ਮੈਨੂੰ ਤੇਗ ਦੀ ਸੌਂ ਸਾਹਿਬਾ ਮੁਖਤਿਆਰ ਬਣ ਜਾਏਗਾ ਤੂੰ। ਚਾਹਨਾ ਨਹੀਂ ਤੈਨੂੰ ਮਨਸੂਰ ਦੀ ਸੂਲੀ ਤੇ ਚੱਕ ਕੇ ਮੇਰੀ ਦਾਤ ਸਰਦਾਰ ਬਣ ਜਾਏਗਾ ਤੂੰ। ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਰਤਰ ਤਲੀ ਗਲੀ ਮੇਰੀ ਆਓ, ਹੱਥ ਮਾਰਗ ਪੈਰ ਧਰੀ ਜੈ, ਸਿਰ ਦੂਜੇ ਕਾਣ ਨਾ ਕੀਜੈ। 80,000 ਦੇ ਇਕੱਠ ਨੂੰ ਲਲਕਾਰ ਕੇ ਬੰਕਾਰ ਕੇ ਇੱਕ ਸੀਸ ਦੀ ਮੰਗ ਹੈ, ਇਉਂ ਕਰਦੇ ਆ ਜੀ। ਦਸ਼ਮੇਸ਼ ਜੀ ਹੋ ਦਾਦ ਹੋ ਨੇਤਰ ਲਾਲ ਸੀ, ਬਖਰਾਜ ਲਾਲ ਸੀ, ਜੋਸ਼ ਦੇ ਨਾਲ ਸੀ, ਹੋ ਬੋਲੇ ਗੱਜ ਕੇ। ਤੰਬੂ ਚੋਂ ਬਹਾਰ ਦਸ਼ਮੇਸ਼ ਜੀ ਆਏ, ਤੰਬੂ ਚੋਂ ਬਹਾਰ ਦਸ਼ਮੇਸ਼ ਜੀ, ਹੱਥ ਵਿੱਚ ਹੈ ਨੰਗੀ ਤਲਵਾਰ, ਉਹ ਗਰਜੇ ਬੰਗਰ ਸ਼ੇਰ ਦੇ। ਗਰਜੇ ਵਾਂਗਰ ਸ਼ੇਰ ਦੇ, ਹੋ ਬੋਲੇ ਨੇ ਲਲਕਾਰ, ਹੋ ਕੋਈ ਹੈ ਜੋ ਆਵੇ ਸਾਹਮਣੇ, ਕੋਈ ਹੈ ਜੋ ਆਵੇ ਸਾਹਮਣੇ, ਹੋ ਜਿਹਨੂੰ ਸਿੱਖੀ ਨਾਲ ਉਹ ਪਰਖੇ ਆਪਣੀ ਧੌਣ ਤੇ, ਉਹ ਪਰਖੇ ਆਪਣੀ ਧੌਣ ਤੇ, ਇਸ ਤੇਗ ਦੀ ਤਿੱਖੀ ਜੋ ਇਹਦੀ ਪਿਆਸ ਬੁਝਾਉਣੀ ਅੱਜ ਮੈਂ। ਪਿਆਸ ਬੁਝਾਉਣੀ ਅੱਜ ਮੈਂ ਹੋ ਕਰਕੇ
ਜਗਾਉਣੀ ਕੌਮ ਦੀ ਅੱਜ ਅਣਖ ਜਗਾਉਣੀ ਕੌਮ ਦੀ ਉਹ ਸੁੱਤੀ ਪਈ ਜੋ ਕਰਾੜੇ ਫੁੱਲ ਜੋ ਦਿਸਦਾ ਏ ਸਭ ਨੂੰ ਹੋ ਮੇਰੀ ਦਾਦ ਓਏ ਫੁੱਲ ਜੋ ਦਿਸਦਾ ਏ ਸਭ ਨੂੰ ਹੋ ਉਹਦਾ ਰੂਪ ਬਣੂ ਅੰਗਿਆਰ ਉਹਨੂੰ ਅੱਜ ਤੋਂ ਲੋਕੀ ਵੀ ਲਿਆ ਉਹਨੂੰ ਅੱਜ ਤੋਂ ਲੋਕੀ ਵੀ ਲਿਆ ਹੋ ਸਭ ਆਖਣਗੇ ਸਰਦਾਰ ਯਾਦ ਰੱਬਾ ਰਹਿੰਦੀਆਂ ਮਰਦਾ ਤੇਰੀਆਂ ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ ਹਾਂ ਜੀ ਹਾਂ ਬਰਤਰੀਆਂ ਜਾ ਹਾਂ करे जो फूल की रक्षा उसी को खार कहते, बदल डाले जो इंसान को उसी को प्यार कहते। सुनो ऐ दुनिया वालों, मैं तुझे बेताक कहता हूं, जो सिर को दार पे रख दे उसे सरदार सरदार कहते हैं। जबर जुल्म दी ਜਦੋਂ ਇੰਤਹਾ ਹੋ ਜੇ ਮਰਦ ਅਗੰਮੜਾ ਉਦੋਂ ਫਿਰ ਆਉਂਦਾ ਏ ਕੰਬੜੀ ਛੱਡਦੀ ਏ ਪੌਣਾ ਦੇ ਪਿੰਡਿਆਂ ਨੂੰ ਕੱਟ ਕੇ ਤੇਗ ਜਦੋਂ ਲਹਿਰਾਉਂਦਾ ਏ ਜਿਹੜੀ ਜ਼ੁਲਮ ਦੀਆਂ ਜੜਾਂ ਦੇ ਮੁੱਢ ਪੱਟੂ ਸਾਜਿਆ ਬਈ ਐਸੀ ਵੱਖਰੀ ਕੌਮ ਸਜਾਉਂਦਾ ਏ ਜਿੰਦ ਸਵਾੜਿਆ ਲਾਂਡਰਾ ਵਾਲਿਆ ਉਸ ਕੌਮ ਨੂੰ ਕੌਣ ਮਾਰੂ ਜਿਹਦਾ ਬਾਜਾਂ ਬਾਲੜਾ ਪਿਓ ਖਵਾਉਂਦਾ ਏ ਜਿਹਦਾ ਬਾਪੂ ਕਲਗੀਆਂ ਵਾਲਾ ਉਸ ਪੰਥ ਦਾ ਕੋਈ ਬਾਲ ਬਿੰਗਾ ਵੀ ਨਹੀਂ ਕਰ ਸਕਦਾ। ਸਾਚਿਆ ਬੜੇ ਆਏ ਚੱਕ ਕੇ ਪਰ ਖਾਲਸਾ ਜੀ ਟਰੱਕਾਂ ਦੇ ਟਰੱਕ ਭਰ ਭਰ ਕੇ ਲਾਸ਼ਾਂ ਦੇ ਤੋਰੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਵੀ ਨਗਮੇ ਆਪ ਜੀ ਨੂੰ ਆਉਣ ਵਾਲੇ ਦਿਨਾਂ 'ਚ ਸਰਵਣ ਕਰਵਾਵਾਂਗੇ। ਆਓ ਆਪਣੇ ਸਮੇਂ 'ਚ ਇੱਕ ਛੰਦ ਕਹਿ ਕੇ ਸਮਾਪਤੀ ਕਰਾਂਗਾ। ਮਹਾਰਾਜ ਨੇ ਜਦੋਂ ਸੀਸ ਮੰਗਿਆ ਨਾ ਕਿ ਉੱਠੇ ਕੋਈ ਗੁਰੂ ਕਾ ਪਿਆਰਾ ਜਲਦ ਜਲਦ ਆਈਏ ਮੈਨੂੰ ਬਹੁਤ ਸੀਸ ਚਾਹੀਏ, ਪਹਿਲਾ ਲਲਕਾਰਾ ਸੁਣ ਕੇ ਕੋਈ ਨਾ ਉੱਠਿਆ। ਮਹਾਰਾਜ ਨੇ ਦੂਜੀ ਆਵਾਜ਼ ਦਿੱਤੀ, ਫੇਰ ਨਹੀਂ ਕੋਈ ਉੱਠਿਆ ਤੇ ਤੀਜੀ ਆਵਾਜ਼ ਦਿੱਤੀ, ਇੱਥੇ ਆ ਕੇ ਦੁੱਧ ਪੁੱਤ ਦੀਆਂ ਦਾਤਾਂ ਮੰਗਦੀ। ਅੱਜ ਗੁਰੂ ਨੂੰ ਸਿਰਾਂ ਦੀ ਲੋੜ ਪੈ ਗਈ, ਪਿੱਠਾਂ ਵਿਖਾਈ ਜਾਂਦੇ ਹੋ। ਮਹਾਰਾਜ ਕਹਿੰਦੇ ਯੂ ਗਿਵ ਮੀ ਬਲੱਡ ਐਂਡ ਆਈ ਗਿਵ ਯੂ ਫਰੀडम। ਇਹ ਨਾਰਾ ਪਹਿਲਾਂ ਗੁਰੂ ਗੋਬਿੰਦ ਸਿੰਘ ਨੇ ਲਾਇਆ, ਸੁਭਾਸ਼ ਚੰਦਰ ਬੋਸ ਨੇ ਫਿਰ ਅਡਾਪਟ ਕੀਤਾ। ਮਹਾਰਾਜ ਕਹਿੰਦੇ ਤੁਸੀਂ ਮੈਨੂੰ ਸੀਸ ਦਿਓ, ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ, ਸਰਦਾਰੀਆਂ ਬਖਸ਼ਾਂਗਾ। ਤੇ ਸੁਣ ਕੇ ਤੀਜੀ ਲਲਕਾਰ ਭਰੇ ਦੀਵਾਨ ਚੋਂ ਇੱਕ ਵਿਅਕਤੀ ਉੱਠਿਆ। ਕੌਣ ਆ? ਹੌਲੇ ਹੌਲੇ ਪੋਲੇ ਪੋਲੇ ਪੱਬ ਧਰਦਾ ਬੜੀ ਅਧੀਨਗੀ ਦੇ ਨਾਲ, ਨਿਮਰਤਾ ਦੇ ਨਾਲ ਕਲਗੀਧਰ ਦੇ ਅੱਗੇ ਹੱਥ ਜੋੜ ਕੇ ਖੜ ਗਿਆ। ਮਹਾਰਾਜ ਕਹਿੰਦੇ ਸੱਜਣਾ ਕੀ ਨਾਂ ਆ ਤੇਰਾ? ਕਹਿੰਦਾ ਦਇਆ ਰਾਮ। ਮਹਾਰਾਜ ਕਹਿੰਦੇ ਕਿੱਥੋਂ ਆਇਆ? ਕਹਿੰਦਾ ਜੀ ਲਾਹੌਰ ਤੋਂ। ਮਹਾਰਾਜ ਕਹਿੰਦੇ ਲਾਹੌਰ 'ਚ ਦਇਆ ਕਿੱਥੋਂ ਆ ਗਈ? ਉੱਥੇ ਤੇ ਅੰਮ੍ਰਿਤ ਵੇਲੇ ਵੀ ਜ਼ੁਲਮ ਹੁੰਦਾ ਸੀ। ਗੁਰੂ ਨਾਨਕ ਸਾਹਿਬ ਨੇ ਤੱਕਿਆ ਤੇ ਆਖਿਆ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪਹਿਰ। ਸਵਾ ਪਹਿਰ ਉਹ ਲਾਹੌਰ ਦੀ ਧਰਤੀ ਜਿੱਥੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਵਾਹ ਤੇ ਮਹਾਰਾਜ ਕਹਿੰਦੇ ਦਇਆ ਰਾਮਾ ਜ਼ੁਲਮ ਦਾ ਮੁਕਾਬਲਾ ਕਰਨਾ, ਵਾਹ ਤੇਗ ਚੁੱਕੇਗਾ, ਖੰਡਾ ਖੜਕਾਏਗਾ ਤੇ ਕਹਿੰਦਾ ਕਾਮ ਹਮਾਰਾ ਤੋਲੂ ਤਕੜੀ ਨੰਗੀ ਕਰਦ ਕਵੀ ਨਾ ਪਕੜੀ चिड़ी उड़े डर से मर जाए दुश्मन से कैसे लड़ पाए ते बोले काच दशमेश दया रामा ऊंच नीच दा भेद मिटा देंगे जेड़ी तलवार तो थर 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 कंबदा ओ तेनू तेग दे उत्ते नचा देंगे तेनू तेग दे उत्ते नचा देंगे। महाराज दी तेग चली सीस धड़ तो अलग हो गया। कई कहंदे ਉੱਥੇ ਤੰਬੂ ਦੇ ਵਿੱਚ ਕਹਿੰਦੇ ਬੱਕਰੇ ਬੰਨੇ ਹੋਏ ਸੀ। ਵਾਹਿਗੁਰੂ ਪੁੱਛਣ ਵਾਲਾ ਹੋਵੇ ਬੱਕਰੇ ਤੇਰਾ ਪਿਓ ਲੈ ਕੇ ਆਇਆ ਸੀ? ਵਾਹਿਗੁਰੂ ਜੇ ਬੱਕਰੇ ਬੰਨੇ ਸੀ ਇੱਕ ਝਟਕਾਤਾ ਤੇ ਦੂਜੇ ਰੌਲਾ ਨਾ ਪਾਉਂਦੇ। ਬਿਲਕੁਲ ਆਪਣੇ ਗੁਰੂ ਦੇ ਉੱਤੇ ਸ਼ੰਕਾ ਕਰਨਾ ਇਹ ਸਿੱਖਾਂ ਦੀ ਨਿਸ਼ਾਨੀ ਨਹੀਂ। ਸਤਿਗੁਰ ਮੇਰਾ ਮਾਰ ਜੀ ਵੱਲ, ਸਤਿਗੁਰ ਮੇਰਾ
ਸਦਾ ਪ੍ਰਤਪਾਲ ਹੈ ਪ੍ਰਤਪਾਲ ਹੈ। ਉਹ ਤਾਂ ਬਿਨਾ ਸਵਾਸਾਂ ਤੋਂ ਵੀ ਰੱਖ ਲੈਂਦਾ, ਉਹਦੀ ਰਜਾ ਤੋਂ ਬਿਨਾ ਇੱਕ ਪੱਤਾ ਵੀ ਨਹੀਂ ਹਿੱਲਦਾ। ਤੇ ਸੰਗਤ ਜੀ, ਮਹਾਰਾਜ ਦੀ ਤੇਗ ਚੱਲੀ, ਲਹੂ ਦੇ ਨਾਲ ਲੱਥ-ਪੱਥ ਹੋਈ ਕਿਰਪਾਨ ਲੈ ਕੇ ਫਿਰ ਸਟੇਜ ਤੇ ਆ ਗਏ। ਫਿਰ ਦੂਜਾ ਸੀਸ ਮੰਗਿਆ। ਸਮਾਂ ਥੋੜਾ ਹੈ, ਹੱਲੇ ਨਾਲ ਹੱਲਾ ਕਰਾਂ। ਦੂਜੀ ਵਾਰੀ ਦਿੱਲੀ ਦੇ ਰਹਿਣ ਵਾਲੇ ਧਰਮਦਾਸ ਜੀ ਉੱਠੇ। ਤੀਜੇ ਨੰਬਰ ਤੇ ਜਗਨਨਾਥਪੁਰੀ ਦੇ ਹਿੰਮਤ ਰਾਏ, ਚੌਥੇ ਨੰਬਰ ਤੇ ਦਵਾਰਕਾ ਗੁਜਰਾਤ ਦੇ ਮੋਹਕਮ ਚੰਦ, ਪੰਜਵੇਂ ਨੰਬਰ ਤੇ ਬਿਦਰ ਕਰਨਾਟਕਾ ਦੇ ਸਹਿਬਦਾਸ ਆਏ। ਜਦੋਂ ਦਇਆ ਰਾਮ ਜੀ ਆਏ ਨਾ, ਮਹਾਰਾਜ ਕਹਿੰਦੇ ਪਹਿਲੀ ਆਵਾਜ਼ ਤੇ ਕਿਉਂ ਨਹੀਂ ਉੱਠਿਆ? ਕਹਿੰਦਾ ਮਹਾਰਾਜ ਮੇਰਾ ਮਨ ਮੱਤ ਤੇ ਭਾਰੀ ਪੈ ਗਿਆ ਕਿ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰਿ ਕੀ ਸੇਵ। ਇਸ ਦੇਹੀ ਨੂੰ ਦੇਵਤੇ ਵੀ ਲੋਚਦੇ ਆ। ਤੇ ਮਹਾਰਾਜ ਕਹਿੰਦੇ ਦੂਜੀ ਵਾਰੀ ਕਿਉਂ ਨਹੀਂ ਉੱਠਿਆ? ਕਹਿੰਦਾ ਫੇਰ ਮਤ ਮਨ ਦੇ ਉੱਤੇ ਭਾਰੀ ਪੈ ਗਈ। ਸਤਿਗੁਰ ਕੈ ਜਨਮੈ ਗਵਨ ਮਠਾਇਆ। ਤੇ ਮਹਾਰਾਜ ਤੀਜੀ ਲਲਕਾਰ ਸੁਣ ਕੇ ਆਪ ਜੀ ਦੇ ਸਾਹਮਣੇ ਖੜਾ, ਹਾਜ਼ਰ ਹਜੂਰ, ਮੇਰਾ ਸੀਸ ਕੱਟ ਲੋ ਤਲਵਾਰ ਮਾਰ ਕੇ। ਪੰਜ ਪਿਆਰੇ ਨਿਤਰੇ ਪੰਜ, ਤੇ ਮਹਾਰਾਜ ਨੇ ਪੰਜਾਂ ਨੂੰ ਅੰਮ੍ਰਿਤ ਵੰਡਿਆ। ਜਿਹੜੇ ਸੀਸ ਧੜ ਤੋਂ ਅਲੱਗ ਹੋ ਗਏ ਸੀ, ਸੀਸ ਧੜ ਦੇ ਨਾਲ ਜੁੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਤਲੁਜ ਦਰਿਆ ਤੋਂ ਸਬੱਛ ਜਲ ਮੰਗਾਇਆ, ਸਰਬ ਲੋਹ ਦਾ ਬਾਟਾ ਵਿੱਚ ਪਾ ਕੇ ਪਤਾਸੇ, ਨਾਲੇ ਖੰਡਾ ਫੇਰਦੇ ਆ, ਨਾਲੇ ਪੰਜ ਬਾਣੀਆਂ ਦਾ ਜਾਪ ਕਰਦੇ ਆ। ਜਪ ਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਬਈਏ, ਚੌਪਈ ਸਾਹਿਬ, ਆਨੰਦ ਸਾਹਿਬ। ਅੱਜ ਦਸਮ ਬਾਣੀਆਂ ਤੋਂ ਵੀ ਅਲਰਜੀ ਹੋਈ ਜਾਂਦੀ ਹੈ। ਅੱਜ ਕਈਆਂ ਨੇ ਅੰਮ੍ਰਿਤ ਆ ਜਿਹੜੀਆਂ ਦਸਮ ਦੀਆਂ ਬਾਣੀਆਂ ਉਹ ਵਿੱਚੋਂ ਛੱਡ ਹੀ ਦਿੱਤੀਆਂ। ਦਸਮ ਦੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਜਿਹੜੀ ਮਰਦੇ ਸ਼ਰੀਰਾਂ ਵਿੱਚ ਵੀ ਜਾਨ ਪਾਉਂਦੀ ਹੈ। ਜਦੋਂ ਪੜ੍ਹਦੇ ਆ ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ ਅਪੰਗੰ ਵਿਭੂਤੇ। ਪੰਜ ਬਾਣੀਆਂ ਦਾ ਜਾਪ ਸੰਪੂਰਨ ਹੋਇਆ। ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ। ਪੰਜ ਛੱਟੇ ਅੱਖੀਆਂ 'ਚ, ਪੰਜ ਛੱਟੇ ਕੇਸਾਂ 'ਚ, ਪੰਜ ਪੰਜ ਚੂਲੇ ਹਰ ਇੱਕ ਸਿੰਘ ਨੂੰ ਛਕਾਏ। ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੂੰ ਸ਼ਸਤਰਧਾਰੀ ਬਣਾਇਆ, ਬਾਣੀ ਬਖਸ਼ੀ, ਬਾਣਾ ਬਖਸ਼ਿਆ, ਐਨ ਤਿਆਰ ਕਰਕੇ ਸਟੇਜ ਦੇ ਉੱਤੇ ਲਿਆਂਦਾ। ਇਤਿਹਾਸ ਬਹੁਤ ਲੰਮੇਰਾ, ਆਓ ਮੈਂ ਸੰਖੇਪ ਮਾਤਰ ਗੱਲ ਕਵਾਂ। ਮਹਾਰਾਜ ਜਦੋਂ ਪੰਜਾਂ ਨੂੰ ਅੰਮ੍ਰਿਤ ਛਕਾਇਆ ਨਾ, ਤੇ ਪੰਜਾਂ ਦੇ ਸਾਹਮਣੇ ਆਪ ਹੱਥ ਜੋੜ ਕੇ ਖੜ ਗਏ। ਦਇਆ ਰਾਮ ਜੀ ਦਇਆ ਸਿੰਘ ਬਣ ਗਏ, ਧਰਮਦਾਸ ਜੀ ਧਰਮ ਸਿੰਘ ਬਣ ਗਏ ਹੋ। ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਤੇ ਪਿਆਰੇ ਬਾਬਾ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਅਸੀਂ ਅੰਮ੍ਰਿਤ ਲਈ ਆਪਣੇ ਸੀਸ ਭੇਟਾ ਕੀਤੇ ਹੈ, ਤੁਸੀਂ ਸਾਡੇ ਗੁਰੂ ਹੋ, ਤੁਸੀਂ ਕਿਹਦੇ ਹੋਗੇ? ਕਿਹਾ ਦਇਆ ਸਿੰਘ ਸਿੰਘ ਬਣਨ ਬਹੁਤ ਔਖਾ, ਹਮ ਸਿੰਘ ਬਣੇ ਸੀਸ ਆਪਣੇ ਕਟਾਏ। ਸੀਸ ਕੀ ਹੈ ਫੀਸ ਹੋਏ ਸਿੰਘਣ ਕੀ ਰੀਸ ਪਾਛੇ, ਆਜੋ ਇਸ गली सीस तली पे टकाए के। जैसे तुम सीस लियो सी ना उच्चारी कशु, खुशी खुशी कटे खून अपना बहाए। पहले तुम सीस लियो पाछे तुम पोल दियो, देंगे हम अमृत तो क्या दियोगे गणाए। महाराज कहते दया सिंघा अमृत है अनमोल, ਇਹਦਾ ਮੁੱਲ नहीं दे सकदा, पर हाँ दाम तो ना दे सकूं, भेटा मंजूर करो। सुनो दया सिंह जो जो भेंट मैं चढ़ाऊंगा, पिता को कटा के जैसे खून की खिलाई होली, तैसी होली बेटों के मैं खून की खिलाऊंगा। सेहरे बांध कर कुर्बानियों के शीश पर मौत की घोड़ी पे बेटे अपने बैठाऊंगा। दो को चमकौर में कटाऊंगा कटारों संग, दो को सरहंद की दीवारों में चढ़ाऊंगा। शीश पे न ताज होगा, हाथ पे न बाज होगा, खुश गए अराज होगा, लवारस कहलाऊंगा। सुखों के समेत सरबंस सब दान किया, अब तो पिला दे पोहल मैं सेवक कहलाऊंगा। ਤੁਸੀਂ ਵੱਖੋ ਵੱਖਰੀਆਂ ਥਾਵਾਂ ਤੋਂ ਆ ਕੇ ਆਪਣੇ ਸੀਸ ਦਿੱਤੇ, ਪਰ ਮੈਂ ਅੱਜ ਪੰਥ ਦੇ ਨਾਲ ਇਹ ਬਚਨ ਕਰਦਾ ਕਿ ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਮੈਂ ਅੰਮ੍ਰਿਤ ਦੀ ਘੁੱਟ ਬਦਲੇ
ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਿਰ ਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਿਰ ਬੰਸ ਲੁਟਾਵਾਂਗਾ। ਬਦਲੇ ਸਰਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਉਹ ਹੱਸ ਕੇ ਚੱਲੂ ਦੁਖੜੇ ਛੋਟੇ ਦੋ ਫਰਜ਼ੰਦਾਂ ਦੇ, ਜਿਹੜੇ ਜਾਣਗੇ ਜਦੋਂ ਕਿਤੇ ਵਿੱਚ ਖੂਨੀ ਕੰਧਾਂ ਦੇ। ਹੱਸ ਕੇ ਚੱਲੂ ਦੁਖੜੇ ਛੋਟੇ ਦੋ ਫਰਜ਼ੰਦਾਂ ਦੇ, ਜਿਹੜੇ ਜਾਣਗੇ ਜਦੋਂ ਕਿਤੇ ਵਿੱਚ ਖੂਨੀ ਕੰਧਾਂ ਦੇ। ਹੋ ਜਿਹੜੇ ਜਾਣਗੇ ਜਦੋਂ ਕਿਤੇ ਵਿੱਚ ਖੂਨੀ ਕੰਧਾਂ ਦੇ। ਮਾਂ ਦਾ ਗਮ ਵੀ ਹੱਸ ਕੇ ਆਪਣੇ, ਮਾਂ ਦਾ ਗਮ ਵੀ ਹੱਸ ਕੇ ਆਪਣੇ ਸੀਨੇ ਲਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਸਭ ਕੁਝ ਵਾਰ ਸੁਰਖਰੂ ਇਥੋਂ ਜਦ ਹੋ ਜਾਵਾਂਗਾ। ਸੂਲਾਂ ਦੇ ਸੱਥਰ ਤੇ ਹਾਲ ਮੁਰੀਦਾਂ ਗਾਵਾਂਗਾ। ਸਭ ਕੁਝ ਵਾਰ ਸੁਰਖਰੂ ਇਥੋਂ ਜਦ ਹੋ ਜਾਵਾਂਗਾ। ਸੂਲਾਂ ਦੇ ਸੱਥਰ ਤੇ ਹਾਲ ਮੁਰੀਦਾਂ ਗਾਵਾਂਗਾ। ਉਹ ਸੂਲਾਂ ਦੇ ਸੱਥਰ ਤੇ ਹਾਲ ਮੁਰੀਦਾਂ ਗਾਵਾਂਗਾ। ਤਾਂ ਫਿਰ ਮੈਂ ਤੂਫਾਨ ਵੀ ਲਿਆ, ਤਾਂ ਫਿਰ ਮੈਂ ਤੂਫਾਨ ਵੀ ਲਿਆ ਸ਼ੁਕਰ ਮਨਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਮੈਂ ਅੰਮ੍ਰਿਤ ਦੀ ਘੁੱਟ ਬਦਲੇ ਸਰਬੰਸ ਲੁਟਾਵਾਂਗਾ। ਮੈਂ ਸਰਬੰਸ ਲੁਟਾਵਾਂ। ਮੈਂ ਸਰਬੰਸ ਲੁਟਾਵਾਂ। ਮੈਂ ਸਰਬੰਸ ਲੁਟਾਵਾਂ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਹੋ ਅੱਜ ਦੇ ਦੀਵਾਨਾਂ ਅੰਦਰ ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਪ੍ਰਬੰਧ ਕਰਿਓ। ਸਮੁੱਚੀਆਂ ਸਿੱਖ ਸੰਗਤਾਂ ਦਾ ਧੰਨਵਾਦ। ਸਮੁੱਚੀ ਮੈਨੇਜਮੈਂਟ ਦਾ, ਪ੍ਰਬੰਧਕ ਜਨਾਂ ਦਾ। ਲਾਈਵ ਟੈਲੀਕਾਸਟ ਹੋ ਰਿਹਾ, ਚੈਨਲਾਂ ਵਾਲੇ ਵੀਰਾਂ ਦਾ ਧੰਨਵਾਦ। ਗੁਰੂ ਕੇ ਵਜ਼ੀਰਾਂ ਦਾ, ਹੈੱਡ ਗ੍ਰੰਥੀ ਸਾਹਿਬਾਨ ਦਾ, ਗੁਰੂ ਕੇ ਕੀਰਤਨੀਆਂ ਦਾ ਧੰਨਵਾਦ। ਕੋਟਾਨ ਕੋਟਾਨ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਦਰੋ ਨਦਰ ਨਿਹਾਲ ਕਰ ਰਹੇ ਆ। ਲਾਗ ਤੇ ਦੀਵਾਨ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ। पंथ महाराज के देग तेग फतेह, पंथ खालसे की हर मैदान फतेह। वाहे गुरु जी का खालसा, वाहे गुरु जी की फतेह।
ਅੰਤ ਊਚੇ ਤੇ ਊਚਾ ਭਗਵੰਤ ਸਗਲ ਸਮਗਰੀ ਤੁਮਰੈ ਸੂਤਰ ਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਉ ਨਿਦ ਆਵੇ ਧਾਈ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਾਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀ ਵਾ ਮਤ ਉੱਚੀ। ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ। ਖੁੱਲੇ ਦਰਸ਼ਨ ਦਦਾਰਤ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਜੋਤੀ ਜੋਤ ਦਿਹਾੜਾ ਮਨਾਉਂਦਿਆਂ ਹੋਇਆ ਅੱਜ ਦੇ ਸ਼ਾਮਾਂ ਦੇ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਸੋਦਰ ਰਹਿਰਾ ਸਾਹਿਬ ਜੀ ਦੇ ਪਾਠ ਰੱਬੀ ਬਾਣੀ ਦੇ ਕੀਰਤਨ ਹੋਏ। ਕਥਾ ਵਿਚਾਰਾਂ ਹੋਈਆਂ। ਢਾਡੀ ਵਾਰਾਂ ਗਾਈਆਂ ਗਈਆਂ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ। ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਪਾਤਸ਼ਾਹ ਜੀ ਉਹ ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਸੇਵਾ ਦਰ ਤੇ ਪ੍ਰਵਾਨ ਕਰਨੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ।
ਇਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਹਾਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰੇ ਉਤਾਰਨ। ਖੰਡਾ ਜਾਂ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਾਰੀ ਰਸ਼ਿਆ ਕਰੇ ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ ਸਾਹੇ ਸਹਿਮ ਸਾਹਾ। ਗੁਰੂ ਗੋਬਿੰਦ ਸਿੰਘ ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝਾਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਟਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਗੁਰਪੂਰੈ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਗੁਰਪੂਰੈ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ। ਮਨ ਚਿੰਦੇ ਸਗਲੇ ਫਲ ਪਾਵੋ। ਜੀਅ ਕੈ ਸੰਗ ਸਹਾਈ ਰਹਾਉ। ਨਾਰਾਇਣ ਪ੍ਰਾਣ ਆਧਾਰਾ ਹਮ ਸੰਤ ਜਨਾਰੇ ਨਾਰਾ। ਪਤਿਤ ਪੁਨੀਤ ਕਰ ਲੀਨੇ ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ ਸਦ ਜੀਐ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ ਬਹੁੜ ਨਾ ਜੋ ਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨਾ ਆਇਆ ਸੁਖ ਨਾਨਕ ਸਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ
ਹਰ ਰਸ ਤਿਨਹੀ ਜਾਤਾ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀ ਰਤਾ ਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ, ਸਿਵਰੋ ਸਿਰਜਣਹਾਰੋ। ਤੁਮ ਗਾਓ ਹੋ ਮੇਰ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲਾ, ਸਦਾ ਸੁਖ ਹੋਇ ਰਹਾਉ। ਨਿਤ ਨਿਤ ਜੀਅੜੇ ਸੰਭਾਲਿਅਨ, ਦੇਖੇਗਾ ਦੇਵਨਹਾਰ, ਤੇਰੇ ਦਾਨਾ ਕੀਮਤ ਨਾ ਪਾਏ, ਤਿਸ ਦਾਤੇ ਕਰੁਣ ਸੰਵਾਰ। ਸੰਬਤ ਸਾਹਾ ਲਿਖਿਆ ਮਿਲ ਕਿਰਪਾਓ ਤੇਲ, ਦੇਹੁ ਸੱਜਣ ਅਸੀਂ ਸੜਿਆ, ਜੋ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਉਚਾ, ਸਦੜੇ ਨਿਤ ਪਵਨ, ਸੱਦਣਹਾਰਾ ਸਿਮਰਿਐ, ਨਾਨਕ ਸੇ ਦੇ ਆਵਨ। ਰਾਗਾਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਇ ਰਹਾਉ। ਵਿਸਵੇ ਚਸਿਆ ਕੜਿਆ ਪੈਰਾ, ਥਿਤੀ ਵਾਰੀ ਮਾਂ ਹੋਆ, ਸੂਰਜ ਕੋ ਰੁਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦੀ, ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚੌਰੋ, ਕਰੇ ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ, ਪਾਉਖੰਡ ਨਾ ਤੇਰੀ ਆਰਤੀ। ਅਨਹਤਾ ਸੋਧ ਵਾਜੰਤ ਭੇਰੀ ਰਹਾਉ, ਸਹਸ ਤਵ ਨੈਨ ਨਨ ਨੈਨ ਹੈ, ਤੋਇ ਕਾਉ ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਵਿਮਲ ਨਨ ਏਕ ਪਦ, ਗੰਧ ਬਿਨ ਸਹਸ ਤਵ ਗੰਧਿ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਹਿਤ, ਮਨੋ ਅੰਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕਉ, ਹੋਏ ਜਾਤੇ ਤੇਰੇ ਨਾਇ ਵਾਸਾ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਵੋ ਪਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰਲਿ ਮੰਡਲ ਮੰਡਾ ਹੈ। ਕਰ ਸਾਧੂ ਅੰਜੁਲੀ ਪੁਨ ਵੱਡਾ ਹੈ, ਕਰ ਡੰਡਾਉਤ ਪੁਨ ਵੱਡਾ ਹੈ ਰਹਾਉ। ਸਾਕਤ ਹਰ ਸਾਧਨਾ ਜਾਣਿਆ, ਤਿਨ ਅੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲਹਿ ਚੁਹੈ ਦੁਖ ਪਾਵਹਿ, ਜਮ ਕਾਲ ਸਹੈ ਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੈ, ਦੁਖ ਜਨਮ ਮਰਨ ਭਉ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰ ਮੀਤਾ, ਸੰਤ ਟਹਿਲ ਕੀ ਬੇਲਾ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਆਉਦ ਘਟੈ ਦਿਨ ਸੁਰੈਣਾ ਰੇ, ਮਨ ਗੁਰ ਮਿਲ ਕਾ ਸਵਾਰੇ ਰਹਾਉ। ਇਹੋ ਸੰਸਾਰ ਵਿਕਾਰ ਸੰਸੇ, ਮੈਂ ਧਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀ ਆਵੈ, ਇਹੋ ਰਸ ਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜਹੁ, ਹਰ ਗੁਰ ਤੇ ਮਨ ਹੈ ਵਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਆਪ ਜੀ ਦੇ ਹਜੂਰ ਸੋਲਾ ਸਾਹਿਬ ਦੀ ਬਾਣੀ ਦੇ ਪਾਠ ਕੀਤੇ ਗਏ। ਆਪ ਜੀ ਦੇ ਸਰੂਪ ਦੀ ਟਹਿਲ ਸੇਵਾ ਕੀਤੀ ਗਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਪ ਜੀ ਦੇ ਸੁਖ ਆਸਨ ਤਿਆਰ ਹਨ। ਸੁਖ ਆਸਨਾਂ 'ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫੇਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਧਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ, ਸੋ ਤਾਨ ਪਾਲਿਆ। ਲੈ ਧੁਰਮੁਖ ਲਾਵਾਂ, ਧੁਰਮੁਖ ਲਾਵਾਂ ਗੁਰ ਸਿੱਖਾਂ ਕੀ। ਕਾਲ ਥਾਏ ਪਈ ਜਿਨ ਹਰ ਨਾਮ ਤੇ ਆਵਾਂ। ਨਾਮ ਤੇ ਆਵਾਂ ਜਿਨ ਨਾਨਕ ਸਤਿਗੁਰ ਪੂਜਿਆ। ਤਿਨ ਹਰ ਪੂਜ ਕਰਾਵਾਂ, ਪੂਜ ਕਰਾਵਾਂ। ਵਿਸਰ ਨਾਹੀ ਦਾਤਾਰ ਵਿਸਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ। ਨਾਨਕ ਚਾਓ ਇਹੋ, ਨਾਨਕ ਚਾਓ ਇਹੋ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਅੰਮ੍ਰਿਤ ਗੁਰ ਦੀਆ ਹਰ ਚਰਨੀ ਲਿਵ ਲਾਗੇ। ਪ੍ਰਗਟੀ ਜੋਤ ਜੋਤ ਮੈਂ ਜਾਤਾ, ਮਨ ਮੁਖ ਪਰੋਂ ਭੁਲਾਣੀ। ਨਾਨਕ ਭੋਰ ਪਿਆ ਮਨ ਮਾਨਿਆ, ਜਾਗਤ ਰਹਿਣ ਵਿਹਾਣੀ। ਔਗਣ ਵਿਸਰਿਆ ਗੁਣੀ ਕਰ ਕੀਆ ਰਾਮ, ਏਕੋ ਰਵ ਰਿਹਾ ਅਵਰਨ ਬੀਆ ਰਾਮ। ਰਵ ਰਿਆ ਸੋਈ ਅਵਰ ਨ ਕੋਈ, ਮਨ ਹੀ ਤੇ ਮਨ ਮਾਨਿਆ। ਜਿਨ ਜਲ ਥਲ ਤਿਰ ਭਵਨ ਘਟ ਘਟ ਥਾਪਿਆ, ਸੋ ਗੁਰਮੁਖ ਪ੍ਰਭ ਗੁਰਮੁਖ ਜਾਣਿਆ। ਕਰਨ ਕਾਰਨ ਸਮਰਥਿ ਉਪਾਰਾ, ਤਿਰਵਦ ਮੇਟ ਸਮਾਈ। ਨਾਨਕ ਔਗਣ ਗੁਣ ਸਮਾਣੇ, ਐਸੀ ਗੁਰਮਤਿ ਪਾਈ।
ਆਵਣ ਜਾਣ ਰਹੇ ਚੁੱਕਾ ਭੁੱਲਾ ਰਾਮ, ਹੋ ਮੈਂ ਮਾਰ ਮਿਲੇ ਸਾਚਾ ਚੋਲਾ ਰਾਮ। ਹੋ ਮੈਂ ਗੁਰ ਕੋਈ ਪ੍ਰਗਟ ਹੋਈ, ਚੁਕੇ ਸੋ ਸੰਤਾਪੈ ਜੇਤੀ, ਅੰਦਰ ਜੋ ਸਮਾਣੀ ਆਪ ਛਾਤਾ ਆਪੈ। ਪਈੜੈ ਕਰ ਸ਼ਬਦ ਪਤੀਣੀ, ਸੋਹਰੜੈ ਪਿਰ ਭਾਣੀ, ਨਾਨਕ ਸਤਿਗੁਰ ਮੇਲ ਮਲਾਈ, ਚੂਕੀ ਕਾਂ ਲੁਕਾਣੀ ਤੁਖਾਰੀ। ਮਹੱਲਾ ਪਹਿਲਾ। ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ, ਫਿਰ ਛੋੜੀ ਸੁੱਤੀ ਫਿਰ ਕੀ ਸਾਰ ਨ ਜਾਣੀ, ਫਿਰ ਛੋਡੀ ਸੁੱਤੀ ਅਵਗੁਣ ਮੁੱਤੀ। ਤਿਸ ਧਨ ਵਿਦਨ ਰਾਤੇ, ਕਾਮ ਕਰੋ ਦੰਕਾਰ ਵਗੁੱਤੀ, ਹਉਮੈ ਲੱਗੀ ਤਾਤੇ, ਉਡਰ ਹੰਸ ਚਲਿਆ ਫਰਮਾਇਆ, ਭਸਮੈ ਭਸਮ ਸਮਾਣੀ, ਨਾਨਕ ਸੱਚੇ ਨਾਮ ਵਹੂਣੀ। ਭੁੱਲ ਭੁੱਲ ਪਛੋਤਾਣੀ। ਸੁਣਨਾ ਪਿਆਰ ਇੱਕ ਬੇਨਤੀ ਮੇਰੀ, ਤੂੰ ਨਿਜ ਕਰ ਵਸਿਆੜਾ, ਹੋਂ ਰੋਲ ਭਸਮੈ ਢੇਰੀ। ਬਿਨ ਆਪਣੇ ਨਾਹਿ ਕੋਈ ਨ ਚਾਹੈ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਵਿਨ ਨਾਵੇ ਕੋ ਸੰਗਨ ਸਾਥੀ, ਆਵੈ ਜਾਏ ਕਨੇਰੀ। ਨਾਨਕ ਲਾਹਾ ਲੈ ਕਰ ਜਾਈਐ, ਸਾਚੀ ਸੱਚ ਮਤ ਤੇਰੀ। ਸਾਜਣ ਦੇਸ ਵਿਦੇਸੀੜੇ, ਸਨੇਹੜੇ ਦੇਂਦੀ। ਸਾਰ ਸਮਾਲੇ ਤਨ ਸਜਣਾ, ਮੁਦਰੈਣ ਪਰਿੰਦੀ। ਮੁਦਰੈਣ ਪਰਿੰਦੀ ਗੁਣ ਸਰੇਂਦੀ, ਕਿਉ ਪ੍ਰਾ ਮਿਲਾ ਪਿਆਰੇ। ਮਾਰਗ ਪੰਥ ਨ ਜਾਣੋ ਵਿਖੜਾ, ਕਿਉ ਪਾਈਐ ਪਿਰ ਪਾਰੇ। ਸਤਿਗੁਰ ਸ਼ਬਦੀ ਮਿਲੈ ਵਿਸੁੰਨੀ, ਤਨ ਮਨ ਆਗੈ ਰਾਖੈ। ਨਾਨਕ ਅੰਮ੍ਰਿਤ ਬਿਰਖ ਮਹਾ ਰਸ ਫਲਿਆ, ਮਿਲ ਪ੍ਰੀਤਮ ਰਸ ਚਾਖੈ। ਮਹਿਲ ਬੁਲਾਈੜੀਏ ਬਿਮਲ ਨ ਕੀਜੈ, ਅੰਦਨ ਰਤੜੀਏ ਸਹਿਜ ਮਲੀਜੈ। ਸੁਖ ਸਹਿਜ ਮਲੀਜੈ ਰੋਸ ਨ ਕੀਜੈ, ਗਰਭ ਨਵਾਰ ਸਮਾਣੀ। ਸਾਚੈ ਰਾਤੀ ਮਿਲੈ ਮਲਾਈ, ਮਨ ਮੁਖਿਆ ਮਨ ਜਾਣੀ। ਜਬ ਨਾਚੀ ਤਮ ਕੁੰਗਟ ਕੈਸਾ, ਮਟਕੀ ਫੋੜ ਨਰਾਰੀ। ਨਾਨਕ ਆਪੈ ਆਪ ਪਛਾਣੈ, ਗੁਰਮੁਖ ਤਤ ਵਿਚਾਰੀ। ਤੁਖਾਰੀ। ਮਹੱਲਾ ਪਹਿਲਾ। ਮੇਰੇ ਲਾਲ ਰੰਗੀਲੀ, ਹਮ ਲਾਲਣ ਕੇ ਲਾਲੇ। ਗੁਰ ਲਖ ਲਖਾਇਆ, ਅਵਰ ਨ ਦੂਜਾ ਭਾਲੇ। ਗੁਰ ਲਖ ਲਖਾਇਆ, ਜਾਂ ਤਿਸ ਭਾਇਆ। ਜਾਂ ਪ੍ਰਮ ਕਿਰਪਾ ਧਾਰੀ। ਜਗ ਜੀਵਨ ਦਾਤਾ ਪੁਰਖ ਬਧਾਤਾ, ਸਹਿਜ ਮਿਲੇ ਬਨਵਾਰੀ। ਨਦਰ ਕਰੈ ਤੂੰ ਤਾਰੈ ਤਰੀਐ, ਸਚ ਦੇਵੋ ਦੀਨ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਤੂੰ ਸਰਬ ਜੀਆਂ ਪ੍ਰਤਪਾਲਾ। ਭਰਪੁਰ ਤਾਰ ਰਹੇ ਅਤ ਪਿਆਰੇ, ਸ਼ਬਦੇ ਰਵ ਰਿਹਾ ਗੁਰ ਰੂਪ ਮੁਰਾਰੇ। ਗੁਰ ਰੂਪ ਮੁਰਾਰੇ, ਤਿਰ ਭਵਨ ਧਾਰੇ। ਤਾਂ ਕਾ ਅੰਤ ਨ ਪਾਇਆ, ਰੰਗੀ ਜਿਨਸੀ ਜੰਤੁ ਪਾਏ। ਨਿਤ ਦੇਵੈ ਚੜ੍ਹੈ ਸਵਾਇਆ, ਅਪਰੰਪਰ ਆਪੇ ਥਾਪੋ ਥਾਪੇ। ਤਿਸ ਭਾਵੈ ਸੋ ਹੋਵੈ, ਨਾਨਕ ਹੀਰਾ ਹੀਰੈ ਬੇਦਿਆ। ਗੁਣ ਕੈ ਹਾਰ ਪਰੋਵੈ, ਗੁਣ ਗੁਣੈ ਸੁਮਾਣੇ। ਮਸਤਕ ਨਾਮ ਨਿਸ਼ਾਨੋ, ਸਚ ਸਾਚ ਸਮਾਇਆ। ਚੂਕਾ ਆਵਣ ਜਾਣੋ, ਸ ਸਾਚ ਪਛਾਤਾ। ਸਾਚੇ ਰਾਤਾ, ਸਾਚ ਮਿਲੈ ਮਨ ਭਾਵੈ। ਸਾਚੇ ਉਪਰ ਅਵਰਨ ਦੀਸੈ, ਸਾਚੇ ਸਾਚ ਸਮਾਵੈ। ਮੋਹਨ ਮੋਹ ਲਿਆ ਮਨ ਮੇਰਾ,
ਬੰਧਨ ਖੋਲ ਨਰਾਰੇ, ਨਾਨਕ ਜੋਤੀ ਜੋਤ ਸਮਾਣੀ, ਜਾ ਮਿਲਿਆ ਅਤ ਪਿਆਰੇ। ਸਚ ਕਰ ਖੋਜ ਲਹੇ ਸਾਚਾ ਗੁਰ ਥਾਨੋ, ਗੁਰਮੁਖ ਨੇ ਪਾਈਐ ਗੁਰਮੁਖ ਗਿਆਨੋ। ਦੇਵੈ ਸਚਦਾਨੋ ਸੋ ਪਰਵਾਨੋ, ਸਾਦਾ ਤਾ ਵਡਦਾਣਾ। ਅਮਰ ਅਜੋਨੀ ਅਸਤਰ ਜਾਪੈ, ਸਾਚਾ ਮਹਿਲ ਚਰਾਣਾ। ਦੋ ਤਿਉ ਚਾਪਤ ਲੇਖ ਨ ਲਿਖੀਐ, ਪ੍ਰਗਟੀ ਜੋਤ ਮੁਰਾਰੀ। ਨਾਨਕ ਸਾਚਾ ਸਾਚੈ ਰਾਚਾ, ਗੁਰਮੁਖ ਤਰੀਐ ਤਾਰੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝਿਆ ਚੇਤਿਆ ਆਣਿਆ ਰਾਮ। ਏ ਮਨ ਮੇਰਿਆ ਛੜਿਓ ਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲਬਾਣੇ ਕਿਰਤ ਕਮਾਣੇ, ਵਿਛੜਿਆ ਨੀ ਮੇਲਾ। ਕੁੰਦ ਉਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ, ਸਾਜ ਪ੍ਰਭਾਤਾ। ਅਵਕੜ ਰੋਧਾ ਕਿਆ ਕਰੇ, ਬੰਧਨ ਬਾਂਧਿਆ ਇਨ ਬਿਦ ਛੂਟੈ। ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ ਤੂੰ ਛੋੜਿਆ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵ ਪੁਰਖ ਨਰਾਲਾ ਰਾਮ। ਹਰ ਸਿਮਰੇ ਕੰਕਾਰ ਸਾਚਾ, ਸਭ ਜਗਤ ਅਜੀਨਿ ਉਪਾਇਆ। ਪੌਣ ਪਾਣੀ ਅਗਣ ਬਾਂਦੇ, ਗੁਰ ਖੇਲ ਜਗਤ ਦਿਖਾਇਆ। ਅਚਾਰ ਤੂੰ ਵਿਚਾਰ ਆਪੇ, ਹਰ ਨਾਮ ਸੰਜਮ ਜਪ ਤਪੋ। ਸਖਾ ਸੈਣ ਪਿਆਰ ਪ੍ਰੀਤਮ, ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ ਤੂੰ ਤਿਰਰੋ ਚੋਟ ਨਾ ਖਾਵਹੀ ਰਾਮ। ਏ ਮਨ ਮੇਰਿਆ ਗੁਣ ਗਾਵੈ ਸਹਿ ਸਮਾਵਹੀ ਰਾਮ। ਗੁਣ ਗਾਏ ਰਾਮ ਰਸਾਏ ਰਸੀਐ, ਗੁਰ ਗਿਆਨ ਅੰਜਨ ਸਾਰਹਿ। ਤ੍ਰੈ ਲੋਕ ਦੀਪਕ ਸ਼ਬਦ ਚਾਨਣ, ਪੰਚ ਦੂਤ ਸੰਘਾਰਹਿ। ਪੈ ਕਾਟ ਨਿਰਭਉ ਤਰੈ ਦੁਤਰ, ਗੁਰ ਮਿਲੀਐ ਕਾਰਜ ਸਾਰੇ। ਰੂਪ ਰੰਗ ਪਿਆਰ ਹਰਸਿਉ, ਹਰਿ ਆਪ ਕਿਰਪਾ ਧਾਰੇ। ਏ ਮਨ ਮੇਰਿਆ ਤੂੰ ਕਿਆ ਲੈ ਆਇਆ, ਕਿਆ ਲੈ ਜਾਸੀ ਰਾਮ। ਏ ਮਨ ਮੇਰਿਆ ਤਾਂ ਚੁੜਸੀ ਜਾਂ ਭਰਮ ਚੁਕਾਸੀ ਰਾਮ। ਧਨ ਸੰਤ ਹਰ ਹਰ ਨਾਮ ਵਖਰ, ਗੁਰ ਸ਼ਬਦ ਪਾਉ ਪਛਾਣਹਿ। ਮੈਲ ਪਰ ਹਰ ਸ਼ਬਦ ਨਿਰਮਲ, ਮਹਿਲ ਘਰ ਸਚ ਜਾਣਹਿ। ਪਤ ਨਾਮ ਪਾਵੈ ਘਰ ਸਿਧਾਵੈ, ਝੋਲ ਅੰਮ੍ਰਿਤ ਪੀਰਸੋ। ਹਰ ਨਾਮ ਧਿਆਈਐ ਸ਼ਬਦ ਰਸ ਪਾਈਐ, ਵਡਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆਂ, ਮੰਦਰ ਕਿਉ ਚੜੈ ਰਾਮ। ਏ ਮਨ ਮੇਰਿਆ ਬਿਨ ਬੇੜੀ, ਪਹਾੜਾ ਅੰਬਰੈ ਰਾਮ। ਪਾਰ ਸਾਧਨ ਅਪਾਰ ਪ੍ਰੀਤਮ, ਗੁਰ ਸ਼ਬਦ ਸੁਰਤ ਲੰਘਾਵੇ। ਮਿਲਸਾ ਸੰਗਤ ਕਰਹਿ ਰਲੀਆਂ, ਫਿਰ ਨਾ ਪਛੁਤਾਵੇਂ। ਕਰ ਦਿਆ ਦਾਨ ਦਿਆਲ ਸਾਚਾ, ਹਰ ਨਾਮ ਸੰਗਤ ਪਾਵਿਓ। ਨਾਨਕ ਪੇਯੰ ਪੈ ਸੁਣੋ ਪ੍ਰੀਤਮ, ਗੁਰ ਸ਼ਬਦ ਮਨ ਸਮਝਾਵਿਓ। ਦੁਆਰਾ ਸ਼ੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਲ ਮੇਲ ਮੇਰੇ ਪ੍ਰੀਤਮ ਪਿਆਰਿਆ ਰਹਾਉ। ਹੋ ਰਿਆ ਸਰਬਤ ਮੈਂ ਸੋ ਪੁਰਖ ਵਿਧਾਤਾ। ਮਾਰਗ ਪ੍ਰਭ ਕਾ ਹਰਿ ਕੀਆ, ਸੰਤਨ ਸੰਗ ਜਾਤਾ।
ਸੰਤਨ ਸੰਗ ਜਾਤਾ ਪੁਰਖ ਵਿਧਾਤਾ ਘਟ ਘਟ ਨਦਰ ਨਿਹਾਲਿਆ ਜੋ ਸਰਨੀ ਆਵੈ ਸਰਬ ਸੁਖ ਪਾਵੈ ਤਿਲ ਨੀ ਭੰਨੈ ਘਾਲਿਆ ਹਰ ਗੁਣ ਨਿਦ ਗਾਏ ਸਹਿ ਸੁਭਾਏ ਪ੍ਰੇਮ ਮਹਾਰਸ ਮਾਤਾ ਨਾਨਕ ਦਾਸ ਤੇਰੀ ਸਰਣਾਈ ਤੂੰ ਪੂਰਨ ਪੁਰਖ ਵਿਧਾਤਾ ਹਰ ਪ੍ਰੇਮ ਭਗਤ ਜਨ ਭੇਦਿਆ ਸੇ ਆਨ ਕਤ ਜਾਹੀ ਮਨ ਬਿਸ਼ੋਹਾ ਨਾ ਸਹੈ ਜਲ ਬਿਨ ਮਰਖ ਪਾਹੀ ਹਰ ਬਿਨ ਕਿਉ ਰਹੀਏ ਦੁਖ ਕਿਨ ਸਹੀਏ ਚਾਤ੍ਰਿਕ ਬੂੰਦ ਪਿਆਸਿਆ ਕਵ ਰਹਿਣ ਬਿਹਾਵੈ ਚੱਕ ਵੀ ਸੁਖ ਪਾਵੈ ਸੂਰਜ ਕਿਰਨ ਪ੍ਰਗਾਸਿਆ ਹਰ ਦਰਸ ਮਨ ਲਾਗਾ ਦਿਨ ਸੁਭਾਗਾ ਅੰਦਿਨ ਹਰ ਗੁਣ ਗਾਹੀ ਨਾਨਕ ਦਾਸ ਕਹੈ ਬੇਨੰਤੀ ਕਤ ਹਰ ਬਿਨ ਪ੍ਰਾਣ ਟਿਕਾਹੀ ਸਾਸ ਬਿਨਾ ਜੋ ਦੇਹਰੀ ਕਦ ਸੋਭਾ ਪਾਵੈ ਦਰਸ ਬਿਹੁ ਨਾ ਸਾਧ ਜਨ ਖੰਡ ਟਿਕਣ ਨ ਆਵੈ ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ ਚਰਨ ਕਮਲ ਮਨ ਬੇਦਿਆ ਹਰ ਰਸ ਬੈਰਾਗੀ ਨਾਮ ਲਿਵ ਲਾਗੀ ਕਤ ਹੋ ਨਾ ਜਾਏ ਨਿਖੇਦਿਆ ਹਰ ਸਿਉ ਜਾਏ ਮਿਰਣਾ ਸਾਧ ਸੰਗ ਰਹਿਣਾ ਸੋ ਸੁਖ ਅੰਕ ਨ ਮਾਵੈ ਹੋ ਕਿਰਪਾਲ ਨਾਨਕ ਕੇ ਸੁਆਮੀ ਹਰ ਚਰਨ ਹੈ ਸੰਗ ਸਮਾਵੈ ਖੋਜਤ ਖੋਜ ਪਰ ਮਿਲੇ ਹਰ ਕਰਣਾ ਤਾਰੇ ਨਿਰਗੁਣ ਨੀਚ ਅਨਾਥ ਮੈਂ ਨਹੀਂ ਦੋਖ ਵਿਚਾਰੇ ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ ਪਾਵਨ ਬਿਰਦ ਬਖੰਨਿਆ ਭਗਤ ਵਸ਼ਲ ਸੁਣ ਅੰਚਲੋ ਗਹਿਆ ਘਟ ਘਟ ਪੂਰ ਸਮਾਨਿਆ ਸੁਖ ਸਾਗਰੋਂ ਪਾਇਆ ਸਹਿ ਸੁਭਾਇਆ ਜਨਮ ਮਰਨ ਦੁਖ ਹਾਰੇ ਕਰ ਗਹਿ ਲੀਨੇ ਨਾਨਕ ਦਾਸ ਆਪਣੇ RAM ਨਾਮ ਉਰਨਹਾਰੇ ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੁਸਤਕ ਨਿੰਦਾ ਦੋ ਬਿਵਰਚਿਤ ਤਜੋ ਮਾਨ ਅਭਿਮਾਨਾ ਲੋਹਾ ਕੰਚਨ ਸਮ ਕਰ ਜਾਣਾ ਤੇ ਮੂਰਤ ਭਗਵਾਨਾ ਤੇਰਾ ਜਨ ਇੱਕ ਆਧਾਰ ਕੋਈ ਕਾਮ ਕ੍ਰੋਧ ਲੋਭ ਮੋਹ ਵਿਵਰਚਿਤ ਹਰ ਪਦ ਚੀਨੈ ਸੋਈ ਰਹਾਓ ਰਜ ਗੁਣ ਤਮ ਗੁਣ ਸਤ ਗੁਣ ਕਹੀਏ ਇਹ ਤੇਰੀ ਸਭ ਮਾਇਆ ਚੌਥੇ ਪਦ ਕੋ ਸੋ ਜਨ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ ਤੀਰਥ ਵਰਤ ਨੇਮ ਸੋ ਸੰਜਮ ਸਦਾ ਰਹਿ ਨਿਹਕਾਮਾ ਤ੍ਰਿਸ਼ਨਾ ਅਰ ਮਾਇਆ ਭਰਮ ਚੁਕੋ ਚਿਤਵਤ ਆਪ ਆਤਮ ਰਾਮਾ ਜੇ ਮੰਦਰ ਦੀਪਕ ਪ੍ਰਗਾਸਿਆ ਅੰਧਕਾਰ ਤਹਿ ਨਾਸਾ ਨਿਰਭਉ ਭੂ ਰਹੇ ਭ੍ਰਮ ਭਾਗਾ ਕਹਿ ਕਬੀਰ ਜਨ ਦਾਸਾ ਕਿਨਹੀ ਬੰਜਿਆ ਕਾਂਸੀ ਤਾਂਬਾ ਕਿਨਹੀ ਸੋ ਲੋਕ ਸੁਪਾਰੀ ਸੰਤੋ ਬੰਚਿਆ ਰਾਮ ਗੋਬਿੰਦ ਕੋ ਐਸੀ ਖੇਪ ਹਮਾਰੀ ਹਰ ਕੇ ਨਾਮ ਕੇ ਅਵਿਆਪਾਰੀ ਹੀਰਾ ਹੱਥ ਚੜਿਆ ਨਰਮੋਲਕ ਛੂਟ ਗਈ ਸੰਸਾਰੀ ਰਹਾਓ ਸਾਚੇ ਲਾਇ ਤੋ ਸਚ ਲਾਗੇ ਸਾਚੇ ਕੇ ਵਿਵਹਾਰੀ ਸਾਚੀ ਵਸਤੇ ਭਾਰ